जदों गुरु तेग बहादुर महाराज की शहादत हो गई ना, ते गुरु कलगीधर पातशाह बैठे आनंदपुर साहब की मुबारक धरती ते सिंह चल के आए, सिख चल के आए। कहते सच्चे पातशाह औरंगजेब कहता भी अज तो बाद ढोलकियां छैने नहीं वजने चाहिए, खड़ताला ना वजन, आरतियां ना होण, साज बंद कर दियो, नहीं तो मैं सारे मंदिर ढा देने, सारिਆਂ ਨੂੰ तलवार के जोर ਨਾਲ मुसलमान बना देना। महाराज मसंदा ਨੂੰ ਕਹਿੰਦੇ ਵੀ ਤੁਸੀਂ ਕੀ ਚਾਹੁੰਦੇ ਜੇ? ਉਹ ਮੇਰੇ ਵਰਗੇ ਹੀ ਥੋੜੇ ਜੇ, ਮੇਰੇ ਵਰਗੇ ਮਲਾ ਵੀ ਖਾਂਦੇ ਪੀਂਦੇ ਗੁਰੂ ਘਰ ਦਾ ਸੀ ਤੇ ਡਰਦੇ ਜ਼ਿਆਦੇ ਸੀ, ਡਰਾਕਲ ਜ਼ਿਆਦੇ ਸੀ, ਤੜਕੇ ਗੁਰੂ ਘਰ ਚੋਂ ਖਾਂਦੇ ਸੀ ਦੇਸੀ ਘਿਓ ਦੇ ਨਾਲ, ਹੁੰਦੇ ਹੀ ਤਾਂ ਦਾ ਮਹਿਕਮਾ, ਸਾਰੀ ਉਮਰ ਖਾਈ ਵੀ ਗੁਰੂ ਦਾ ਜਾਣਾ ਤੇ ਭੰਡੀ ਵੀ ਗੁਰੂ ਨੂੰ ਜਾਣਾ, ਡਰਾਕਲ ਸਭ ਤੋਂ ਜ਼ਿਆਦਾ। ਉਹ ਆ ਕੇ ਕਹਿੰਦੇ ਮਹਾਰਾਜ ਔਰੰਗਜ਼ੇਬ ਕਹਿੰਦਾ ਵੀ ਮੰਦਰਾਂ 'ਚ ਟੱਲੀਆਂ ਨਾ ਵੱਜਣ, ਮੰਦਰਾਂ 'ਚ ਖੜਤਾਲਾਂ ਨਾ ਵੱਜਣ, ਮੰਦਰਾਂ ਵਿੱਚ ਕੁਝ ਨਾ ਇਹੋ ਜਿਹਾ ਹੋਵੇ। ਮਹਾਰਾਜ ਆਪਣੇ ਰਾਗੀਆਂ ਨੂੰ ਕਹੋ ਵੀ 4 ਦਿਨ ਕੀਰਤਨ ਵੀ ਚੁੱਪ ਕਰਕੇ ਕਰ ਲਿਆ ਕਰਨ, ਕਾਹਨੂੰ ਆਪਾਂ ਸਰਕਾਰ ਨਾਲ ਮੱਥਾ ਲਾਉਣਾ। ਮਹਾਰਾਜ ਕਹਿੰਦੇ ਇਹ ਕਿੱਦਾਂ ਹੋਊ? ਲੱਤ ਥੱਲਿਓ ਲੰਘਣਾ ਤਾਂ ਅਸੀਂ ਸਿੱਖਿਆ ਨਹੀਂ। ਉਹ ਕਹਿੰਦਾ ਵਾ ਢੋਲਕੀਆਂ ਛੈਣੇ ਨਹੀਂ ਵੱਜਣਗੇ, ਅਸੀਂ ਰਣਜੀਤ ਨਗਾਰਾ ਵਜਾ ਕੇ ਵਿਖਾਵਾਂਗੇ। ਨੰਦ ਚੰਦ ਜੀ ਜਾਓ ਇੱਕ ਨਗਾਰਾ ਬਣਾ ਕੇ ਲਿਆਓ। ਭਾਈ ਨੰਦ ਚੰਦ ਨੇ ਨਗਾਰਾ ਬਣਾ ਕੇ ਲਿਆਂਦਾ, ਨਾਂ ਰੱਖਿਆ ਮਹਾਰਾਜ ਨੇ ਰਣਜੀਤ ਨਗਾਰਾ। ਔਰੰਗਜ਼ੇਬ ਦੀ ਸਲਤਨਤ ਨੂੰ ਆਨੰਦਪੁਰ ਦੀ ਧਰਤੀ ਤੇ ਬਹਿ ਕੇ ਹਰ ਪਾਸੇ ਤੋਂ ਵੰਗਾਰਿਆ ਗੁਰੂ ਗੋਬਿੰਦ ਸਿੰਘ ਨੇ। ਗੁਰੂ ਗੋਬਿੰਦ ਸਿੰਘ ਤੋਂ ਵੱਡਾ ਖਾੜਕੂ ਇਸ ਧਰਤੀ ਤੇ ਕੋਈ ਨਹੀਂ ਹੈਗਾ। ਖਾੜਕੂ ਉਹਨੂੰ ਕਿਹਾ ਜਾਂਦਾ ਜਿਹੜਾ ਗਲਤ ਸਿਸਟਮ ਦੀਆਂ ਧੱਜੀਆਂ ਡਾ ਕੇ ਰੱਖ ਦਵੇ, ਉਹ ਖਾੜਕੂ ਹੈ। ਜਿਹਦਾ ਸੁਭਾਅ ਬਾਗੀ ਹੈ, ਗਲਤ ਦੇ ਖਿਲਾਫ ਪੈਰ ਪੈਰ ਤੇ ਬੋਲਦਾ, ਉਹ ਬੰਦਾ ਖਾੜਕੂ ਹੈ। ਮਹਾਰਾਜ ਨੇ ਆਖਿਆ ਰਣਜੀਤ ਨਗਾਰਾ ਲਿਆਓ। ਰਣਜੀਤ ਨਗਾਰਾ ਆ ਗਿਆ ਤੇ ਰਣਜੀਤ ਨਗਾਰੇ ਤੇ ਸਭ ਤੋਂ ਪਹਿਲੀ ਵਾਰੀ ਚੋਟਾਂ ਮਾਰੀਆਂ ਭਾਈ ਜੈਤੇ ਨੇ, ਰੰਗ ਰੇਟੇ ਗੁਰੂ ਕੇ ਬੇਟੇ ਨੇ, ਜਿੰਨੇ ਕਦੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਾਵਨ ਪਵਿੱਤਰ ਤੇ ਮੁਬਾਰਕ ਸੀਸ ਲਿਆਂਦਾ ਸੀ। ਪਹਿਲੀਆਂ ਨਗਾਰੇ ਤੇ ਚੋਟਾਂ ਵੀ ਭਾਈ ਜੈਤੇ ਦੇ ਕੋਲੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਮਰਵਾਈਆਂ, ਪਹਿਲੀਆਂ ਚੋਟਾਂ। ਇਸ ਦੇਸ਼ ਦੇ ਅੰਦਰ ਕੱਲੀ ਨਗਾਰੇ ਦੀ ਗੱਲ ਨਹੀਂ ਆ, ਨਗਾਰਾ ਵਜਾਉਣਾ ਆਜ਼ਾਦ ਕੌਮਾਂ ਦੀ ਗੱਲ ਆ। ਚਿਹਰਿਆਂ ਤੇ ਦਾੜੇ ਰੱਖਣ ਦਾ ਵੀ ਇੱਥੇ ਹਰ ਬੰਦੇ ਨੂੰ ਅਧਿਕਾਰ ਨਹੀਂ ਸੀ ਹੈਗਾ। ਕੁਝ ਸਿਲੈਕਟਡ ਪਰਿਵਾਰ ਸੀ ਜਿਹੜੇ ਚਿਹਰਿਆਂ ਤੇ ਦਾੜੇ ਰੱਖ ਸਕਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਇੱਥੇ ਸਾਰੇ ਰੱਖਣਗੇ, ਚਾਹੇ ਜੱਟ, ਛੀਂਬਾ, ਨਾਈ, ਝੂਰ, ਮਜਬੀ, ਰੰਗਰੇਟਾ। ਜਿਹੜਾ ਗੁਰੂ ਨਾਨਕ ਦੇ ਦਰਬਾਰ 'ਚ ਆ ਗਿਆ ਦਾੜਾ ਵੀ ਛੱਡੂ ਤੇ ਮੁੱਛਾਂ ਨੂੰ ਵੀ ਤਾ ਦੇ ਕੇ ਰੱਖੂਗਾ। ਸਮੇਂ ਦੀ ਸਰਕਾਰ ਕਹਿੰਦੀ ਆ ਸਿਰ ਤੇ ਪੱਗ ਨਹੀਂ ਬੰਨਣ ਦੇਣੀ, ਇੱਥੇ ਪੱਗ ਬੰਨਣਾ ਹਰ ਬੰਦੇ ਦੇ ਅਲਾਉਡ ਨਹੀਂ ਸੀ ਹੈਗਾ। ਕੁਝ ਸਿਲੈਕਟਡ ਪਰਿਵਾਰ ਪੱਗਾਂ ਬੰਨ ਸਕਦੇ ਸੀ। ਮਹਾਰਾਜ ਨੇ ਆਖਿਆ ਸਿਲੈਕਟਡ ਇੱਥੇ ਹਰ ਇੱਕ ਬੰਦਾ ਪੱਗ ਬੰਨੂਗਾ, ਪੱਗ ਬੰਨੂਗਾ ਤੇ ਸਰਦਾਰ ਜੀ ਬਣੂਗਾ। ਆ ਨੌਜਵਾਨਾਂ ਵੱਲੋਂ ਮੰਗ ਸੀ ਇੱਕ, ਉਹ ਬੜੀ ਸਾਡੀ ਵਾਇਰਲ ਹੋਣ ਦੀ ਇੰਸਟਾਗ੍ਰਾਮ ਦੇ ਉੱਤੇ। ਕੋਈ ਇੱਧਰ ਨੂੰ ਟੇਢੀ ਬੰਨੀ ਫਿਰਦਾ, ਕੋਈ ਇੱਧਰ ਨੂੰ ਟੇਢੀ ਬੰਨੀ ਫਿਰਦਾ, ਪਰ ਜਦੋਂ ਪੱਗ ਬੰਨ ਕੇ ਤੁਰ ਪਿਆ ਲੋਕਾਂ ਨੇ ਕਹਿਣਾ ਪੁੱਤ ਸਰਦਾਰਾਂ ਦਾ। ਪੱਗ ਗੱਡੀ 'ਚ ਬੈਠੇ ਵਾਲੇ ਦੇ ਵੀ ਸਿਰ ਤੇ ਪੱਗ ਹੀ ਆ ਤੇ ਰਿਕਸ਼ਾ ਦਿਹਾੜੀ ਕਰਨ ਵਾਲੇ ਦੇ ਸਿਰ ਤੇ ਵੀ ਪੱਗ ਆ। ਪੱਗ ਨਾਲ ਦਾ ਕੱਪੜਾ ਦੁਨੀਆ ਤੇ ਕੋਈ ਨਹੀਂ ਹੈਗਾ। ਇੱਥੇ ਹਰ ਬ੍ਰਾਂਡ ਗਿਣਿਆ ਜਾਂਦਾ ਵਾ, ਪਰ ਪੱਗਾਂ ਦੇ ਬ੍ਰਾਂਡ ਨਹੀਂ ਹੁੰਦੇ। ਬਸ ਜਦੋਂ ਪੱਗ ਸਿਰ ਤੇ ਵੱਜ ਗਈ ਤੇ ਸਿਰ ਦਾ ਬ੍ਰਾਂਡ ਆਪੇ ਹੀ ਉੱਚਾ ਹੋ ਜਾਂਦਾ ਬੰਦੇ ਦਾ। ਇਸ ਕਰਕੇ ਪੱਗਾਂ ਤੇ ਮਾਣ ਕਰਿਆ ਕਰੋ। ਆ ਨੌਜਵਾਨ ਬੱਚੇ ਬੈਠੇ ਆ, ਬਹੁਤ ਖੂਬਸੂਰਤ ਲੱਗ ਰਹੇ ਆ, ਆਪਣੀਆਂ ਸਿਰਾਂ ਤੇ ਪੱਗਾਂ ਸਾਂਭ ਕੇ ਰੱਖੋ। ਸਰਦਾਰ ਹੈ ਤੋ ਅਸਰਦਾਰ ਹੈ, ਵਰਨਾ ਬਾਕੀ ਸਭ ਬੇਕਾਰ ਹੈ। ਗੁਰਦੇਵ ਪਾਤਸ਼ਾਹ ਭਾਈ ਜੈਤੇ ਨੂੰ ਲੈ ਕੇ ਸਿੱਖਾਂ ਨੂੰ ਨਾਲ ਲੈ ਕੇ ਤੇ ਸ਼ਿਕਾਰ ਖੇਡਣ ਵਾਸਤੇ ਗਏ। ਸ਼ਿਕਾਰ ਖੇਡਣਾ ਵੀ ਇੱਥੇ ਸਾਰਿਆਂ ਨੂੰ ਅਲਾਉਡ ਨਹੀਂ ਸੀ ਹੈਗਾ। ਮਹਾਰਾਜ ਨੇ ਆਖਿਆ ਖੇਡਾਂਗੇ, ਹਿਰਨ ਵੀ ਮਾਰਾਂਗੇ, ਕਾਂ ਘੁੱਗੀਆਂ ਵੀ ਮਾਰਾਂਗੇ, ਸ਼ੇਰ ਵੀ ਮਾਰਾਂਗੇ, ਜਿਹੜਾ ਸਾਡੇ ਤੀਰ ਦੀ ਨੋਕ ਥੱਲੇ ਆ ਗਿਆ ਵਿੰਨ ਕੇ ਰੱਖ ਦਿਆਂਗੇ। ਕਿਉਂਕਿ ਸ਼ਿਕਾਰ ਖੇਡਣਾ ਮਨ ਨੂੰ ਬਲ ਦਿੰਦਾ ਹੈ। ਸ਼ਿਕਾਰ ਖੇਡਣਾ ਨਕੰਮੇ ਬੰਦਿਆਂ ਦਾ ਕੰਮ ਨਹੀਂ, ਸ਼ਿਕਾਰ ਖੇਡਣਾ ਆਜ਼ਾਦ ਬੰਦਿਆਂ ਦਾ ਕੰਮ ਆ। ਮਹਾਰਾਜ ਨਗਾਰੇ ਤੇ ਚੋਟਾਂ ਮਾਰ ਕੇ ਆਨੰਦਪੁਰ ਦੀਆਂ ਖੂਬਸੂਰਤ ਪਹਾੜੀਆਂ 'ਚ ਸ਼ਿਕਾਰ ਖੇਡਦੇ ਆ। ਜਦੋਂ ਨਗਾਰੇ ਤੇ ਦੜਮ ਹੋਈ ਨਾ, ਮਹਾਰਾਜ ਦੇ ਆਨੰਦਪੁਰ ਦੇ ਬਿਲਕੁਲ ਲਾਗੇ ਇੱਕ ਰਾਜਾ ਰਹਿੰਦਾ ਵਾ, ਉਹਦਾ ਨਾਮ ਆ ਰਾਜਾ ਭੀਮ ਚੰਦ। ਤੇ ਨਗਾਰੇ ਦੀ ਚੋਟ ਉਹਦੇ ਕੰਨਾਂ 'ਚ ਪਈ। ਆਪਣੇ ਵਜ਼ੀਰ ਨੂੰ ਸੱਦ ਕੇ ਕਹਿੰਦਾ ਇਹਦੇ ਟੱਲੀਆਂ ਵਜਾਉਣ ਤੋਂ ਡਰਦੇ ਆ, ਨਗਾਰੇ ਕੌਣ ਮਾਰਦਾ ਓਏ, ਸਾਨੂੰ ਤੇ ਚੁੰਮਟੇ ਨਹੀਂ ਵਜਾਉਣ ਦਿੰਦੇ ਔਰੰਗਜ਼ੇਬ ਹੋਣੀ, ਆ ਨਗਾਰੇ ਕੌਣ ਮਾਰਦਾ? ਵਜ਼ੀਰ ਉਹਦਾ ਕਹਿੰਦਾ ਨਗਾਰੇ ਤੇ ਚੋਟ ਉਹ ਮਾਰਦਾ ਜਿਹਦੇ ਦਾਦੇ ਨੇ ਤੇਰਾ ਦਾਦਾ ਗਵਾਲੀਅਰ ਦੇ ਕਿਲੇ 'ਚੋਂ ਕੱਢਿਆ ਸੀ। ਆ ਨੋਟ ਕਰਿਓ। ਵਜ਼ੀਰ ਕਹਿੰਦਾ
ਜਿਹਦੇ ਦਾਦੇ ਨੇ, 10ਵੇਂ ਪਾਤਸ਼ਾਹ ਦਾ ਦਾਦਾ ਕੌਣ ਆ? ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ। ਗੁਰੂ ਹਰਗੋਬਿੰਦ ਮਹਾਰਾਜ ਕਿੱਥੇ ਕੈਦ ਸੀ? ਗਵਾਲੀਅਰ ਦੇ ਕਿਲੇ 'ਚ। ਗਵਾਲੀਅਰ ਦੇ ਕਿਲੇ 'ਚੋਂ ਜਿਹੜੇ 52 ਰਾਜੇ ਕੱਢੇ ਆ, ਉਹਨਾਂ ਵਿੱਚੋਂ ਇੱਕ ਰਾਜਾ ਸੀ ਰਾਜਾ ਤਾਰਾ ਚੰਦ। ਤਾਰੇ ਚੰਦ ਦਾ ਪੁੱਤਰ ਦੀਪ ਚੰਦ, ਦੀਪ ਚੰਦ ਦਾ ਪੁੱਤਰ ਰਾਜਾ ਭੀਮ ਚੰਦ। ਹੁਣ ਜਦੋਂ ਭੀਮ ਚੰਦ ਪੁੱਛਦਾ ਨਾ ਵੀ ਨਗਾਰੇ ਤੇ ਚੋਟ ਕੌਣ ਮਾਰਦਾ, ਤੇ ਵਜ਼ੀਰ ਕਹਿੰਦਾ ਜਿਹਦੇ ਦਾਦੇ ਨੇ ਤੇਰਾ ਦਾਦਾ ਗਵਾਲੀਅਰ ਦੇ ਕਿਲੇ 'ਚੋਂ ਕੱਢਿਆ ਸੀ। ਕੱਲੀ ਨਗਾਰੇ ਤੇ ਚੋਟ ਨਹੀਂ ਮਾਰਦਾ, ਨੀਲਾ ਘੋੜਾ ਵੀ ਰੱਖਿਆ ਹੀ ਉਹਨੇ, ਹਾਥੀ ਬੜਾ ਸੋਹਣਾ ਰੱਖਿਆ ਹੀ, ਮੱਥੇ ਤੇ ਕਲਗੀ ਵੀ ਲਾਉਂਦਾ ਹੀ, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ ਵੀ ਰੱਖਦਾ ਹੀ, ਇੱਕ ਮੋਢੇ ਤੇ ਕਮਾਨ। ਕਹਿੰਦਾ ਹੇ ਰਾਮ। ਉਹ ਡਰਦਾ ਨਹੀਂ ਕਿਸੇ ਕੋਲੋਂ। ਦੱਸਣ ਵਾਲੇ ਹੁੰਦੇ 17 ਸਾਲਾਂ ਦਾ ਮੁੰਡਾ ਹੀ। ਗੁਰੂ 10ਵੇਂ ਪਾਤਸ਼ਾਹ ਦੀ ਉਮਰ ਉਦੋਂ 17 ਸਾਲ ਸੀ। ਕਹਿੰਦਾ ਦਾੜਾ ਵੀ ਨਹੀਂ ਆਇਆ ਅਜੇ, ਮੁੱਛਾਂ ਤੇ ਕਾਲੋ ਵੀ ਨਹੀਂ ਫਰੀ। ਭੀਮ ਚੰਦ ਕਹਿੰਦਾ ਮਿਲਾਓ ਹਾਂ ਮੈਨੂੰ ਉਹਦੇ ਨਾਲ। ਵਜ਼ੀਰ ਨੇ ਆ ਕੇ 10ਵੇਂ ਪਾਤਸ਼ਾਹ ਨੂੰ ਦੱਸਿਆ ਮਹਾਰਾਜ ਰਾਜਾ ਭੀਮ ਚੰਦ ਮਿਲਣਾ ਚਾਹੁੰਦਾ। ਮਹਾਰਾਜ ਕਹਿੰਦੇ ਇਹਦੇ ਪਰਮਿਸ਼ਨ ਦੀ ਲੋੜ ਹੀ ਨਹੀਂ, ਦਿਨੇ ਆਓ ਰਾਤ ਆਓ, ਜੋਗੀ ਆਵੇ ਸੰਨਿਆਸੀ ਆਵੇ, ਸਿੱਖ ਆਵੇ, ਮੁਸਲਮਾਨ ਆਵੇ, ਹਿੰਦੂ ਆਵੇ, ਜਦੋਂ ਮਰਜ਼ੀ ਆਓ ਭਾਈ। ਵਜ਼ੀਰ ਨੇ ਜਾ ਕੇ ਭੀਮ ਚੰਦ ਨੂੰ ਦੱਸਿਆ। ਭੀਮ ਚੰਦ ਗੁਰੂ ਤੇ ਕਹਿੰਦਾ ਟਾਈਮ ਲੈਣ ਦੀ ਲੋੜ ਨਹੀਂ, ਜਦੋਂ ਮਰਜ਼ੀ ਆ। ਹੁਣ ਭੀਮ ਚੰਦ ਧੰਨਵਾਦ ਥੋੜਾ ਕਰਦਾ। ਭੀਮ ਚੰਦ ਮੁੱਛਾਂ ਦੇ ਹੱਥ ਫੇਰ ਕੇ ਕਹਿੰਦਾ ਭੀਮ ਚੰਦ ਆ ਗੁਰੂ ਟਾਈਮ ਦਵੇ ਕਿਉਂ ਨਾ, ਤੂੰ ਵੀ ਤੇ ਰਾਜਾ ਨਾ, ਡਰਦਾ ਅਗਲਾ ਤੇਰੇ ਤੋਂ। ਕਈ ਵਾਰੀ ਬੰਦੇ ਨੂੰ ਮਾਣ ਜਿਹਾ ਦਈਏ ਤੇ ਬੰਦਾ ਵਿੰਗਾ ਹੋ ਜਾਂਦਾ ਸੀ ਵੀ ਮੈਂ ਪਤਾ ਨਹੀਂ ਕਿੱਡਾ ਕੁ ਫੰਨੇ ਖਾਵਾਂ। ਮਾਣ ਤੇ ਦਈਦਾ ਪਿਆਰ ਨਾ ਵੀ ਤੂੰ ਯਾਰ ਸਾਡਾ ਯਾਰ ਹੈ, ਚੱਲ ਵਿਆਹ ਲੈ ਜਾਈਏ ਤੈਨੂੰ ਭਾਊ ਚਾਲ ਮੁੰਡੇ ਦਾ ਵਿਆਹ ਵਾ ਤੈਨੂੰ ਸਗੜ ਤੇ ਲੈ ਜਾਣੇ। ਤੋ ਸਾਰੇ ਪਿੰਡ 'ਚ ਰੌਲਾ ਪਾਉਂਦਾ ਕਿਉਂ ਨਹੀਂ ਖੜਨਾ, ਕਿਉਂ ਨਹੀਂ, ਸਾਡੇ ਬਿਨਾਂ ਕੰਮ ਨਹੀਂ ਚੱਲਦਾ ਉਹਨਾਂ ਦਾ। ਬੰਦਾ ਹਰ ਜਗ੍ਹਾ ਤੇ ਫਿੱਟ ਨਹੀਂ ਹੋਣਾ ਹੋ ਸਕਦਾ, ਫਿੱਟ ਹੋਣਾ ਪੈਂਦਾ, ਤੈਨੂੰ ਕਰਨਾ ਪੈਂਦਾ ਬਦੋ ਬਦੀ। ਅਗਲੇ ਦਿਨ ਰਾਜਾ ਭੀਮ ਚੰਦ ਚੱਲਿਆ ਗੁਰੂ 10ਵੇਂ ਨੂੰ ਮਿਲਣਾ। ਚਿੱਟੀ ਸ਼ੇਰਵਾਨੀ ਪਾਈ, ਗਲ 'ਚ ਮੋਤੀਆਂ ਦੀ ਮਾਲਾ, ਚਿੱਟੀ ਤੁਰਲੇ ਵਾਲੀ ਪੱਗ, ਮੁੱਛਾਂ ਨੂੰ ਦਿੱਤਾ ਤਾ, ਤੇ ਸ਼ੀਸ਼ੇ 'ਚ ਖਲੋ ਕੇ ਆਪਣੇ ਆਪ ਨੂੰ ਆਵਾਜ਼ ਮਾਰ ਕੇ ਕਹਿੰਦਾ ਭੀਮ ਚੰਦਾ। ਲੋਕੀ ਕਹਿੰਦੇ 10ਵਾਂ ਗੁਰੂ ਬੜਾ ਸੋਹਣਾ, ਪਰ ਕਮਲਿਆ ਸੋਹਣਾ ਤੇ ਤੂੰ ਹੀ ਬੜਾ। ਏਦਾਂ ਹੀ ਹੁੰਦਾ ਨਾ, ਆਪਾਂ ਤਿਆਰੀ ਕਰਦੇ ਖਲੋ ਕੇ ਘਰ ਵਾਲੀ ਨੂੰ ਪੁੱਛਦਾ ਵੇਖੀ ਦੱਸੀ ਮਾੜਾ ਜਿਹਾ ਕੋਟ ਸਹੀ ਲੱਗਦਾ ਮੇਰਾ। ਨਿਆਣਿਆਂ ਨੂੰ ਪੁੱਛੀਦਾ ਆ ਦੱਸਿਓ ਪਾਪਾ ਤੁਹਾਡਾ ਸਹੀ ਲੱਗਦਾ, ਤੇ ਜੇ ਨਾ ਕੋਈ ਧਿਆਨ ਦੇਵੇ ਤੇ ਫਿਰ ਸ਼ੀਸ਼ੇ 'ਚ ਆਪੇ ਕਰਦਾ ਨਹੀਂ ਤਾਂ ਸੈੱਟ ਆ ਕੰਮ। ਫਿਰ ਆਪੇ ਗੱਲ ਕਰਨੀ ਹੁੰਦੀ ਨਾ। ਹਰ ਬੰਦਾ ਕੰਪਲੀਮੈਂਟ ਭਾਲਣ ਡਿਆ ਇੱਥੇ ਵੀ ਮੈਨੂੰ ਚੰਗਾ ਕਹੋ, ਮੈਨੂੰ ਵਧੀਆ ਕਹੋ, ਨਹੀਂ ਕੋਈ ਕਹਿੰਦਾ ਆਪੇ ਕਹਿ ਲਓ ਭਾਈ ਬੜਾ ਸੋਹਣਾ ਲੱਗਣ ਡਿਆ। ਹੁਣ ਭੀਮ ਚੰਦ ਕਹਿੰਦਾ ਭੀਮ ਚੰਦਾ ਸੋਹਣਾ ਤੇ 10ਵਾਂ ਗੁਰੂ ਵੀ ਬੜਾ, ਪਰ ਕਮਲਿਆ ਸੋਹਣਾ ਤੂੰ ਹੀ ਬੜਾ। ਪਰ ਇੱਕ ਚੀਜ਼ ਦਾ ਚੇਤੇ ਰੱਖੀ, ਲੋਕੀ ਕਹਿੰਦੇ ਜਿਹੜਾ 10ਵੇਂ ਗੁਰੂ ਦੇ ਮੱਥੇ ਲੱਗ ਗਿਆ, ਗੁਰੂ 10ਵੇਂ ਦੀਆਂ ਅੱਖਾਂ 'ਚ ਖਿੱਚ ਇੰਨੀਆਂ ਵੀ ਮੱਥਾ ਟੇਕਿਆ ਜਾਂਦਾ। ਭੀਮ ਚੰਦਾ ਧਰਤੀ ਇੱਧਰ ਦੀ ਉੱਧਰ ਹੋ ਜਾ, ਮੱਥਾ ਨਹੀਂ ਟੇਕਣਾ ਜੋ ਮਰਜ਼ੀ ਹੋ ਜਾਏ। ਆ ਗਿਆ ਭੀਮ ਚੰਦ 10ਵੇਂ ਪਾਤਸ਼ਾਹ ਨੂੰ ਮਿਲਣ। ਜਿੱਦਾਂ ਤੁਸੀਂ ਬੈਠੇ ਇੱਦਾਂ ਸੰਗਤ ਬੈਠੀ ਤੇ ਭੀਮ ਚੰਦ ਰਵਾਂ ਰਵੀ ਤੁਰਿਆ ਆਵੇ, ਉੱਥੇ ਆ ਕੇ ਖਲੋ ਗਿਆ ਕਿਉਂਕਿ ਉੱਥੇ ਸੰਗਤ ਮੱਥਾ ਟੇਕਦੀ ਸੀ। ਤੇ ਭੀਮ ਚੰਦ ਮਗਰ ਹੋ ਗਏ ਤੇ ਮਹਾਰਾਜ ਵੱਲ ਵੇਖਣ ਲੱਗਦਾ, ਤੇ ਮਹਾਰਾਜ ਨੇ ਉਹਦੇ ਵੱਲ ਵੇਖਿਆ। ਜਦੋਂ ਅੱਖਾਂ ਨਾਲ ਅੱਖਾਂ ਮਿਲੀਆਂ ਤੇ ਨੈਣਾ ਨਾਲ ਨੈਣ ਟਕਰਾਈ। ਹੁਣ ਦੁਨੀਆ ਤੇ ਮਾਂ ਨੇ ਪੁੱਤ ਪੈਦਾ ਇਹੋ ਜਿਹਾ ਕੀਤਾ ਹੀ ਨਹੀਂ ਜਿਹੜਾ ਗੁਰੂ ਗੋਬਿੰਦ ਸਿੰਘ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖ ਜਾਵੇ। ਉਹਨੇ ਇੱਕ ਵਾਰੀ ਵੇਖਿਆ ਭੀਮ ਚੰਦ ਦੀਆਂ ਅੱਖਾਂ ਝੁਕ ਗਈਆਂ, ਉਹਨੇ ਦੂਜੀ ਵਾਰੀ ਵੇਖਿਆ ਭੀਮ ਚੰਦ ਦੀਆਂ ਅੱਖਾਂ ਝੁਕ ਗਈਆਂ, ਉਹਨੇ ਤੀਜੀ ਵਾਰ ਵੇਖਿਆ ਅੱਖਾਂ ਫੇਰ ਝੁਕੀਆਂ। ਜਿਹੜਾ ਤੁਹਾਡੇ ਸਾਹਮਣੇ ਬੈਠਾ ਜਾਂ ਸਾਹਮਣੇ ਖਲੋਤਾ ਵਾ, ਜੇ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਅੱਖਾਂ ਨੀਵੀਆਂ ਕਰ ਲੈਂਦਾ, ਸਮਝੋ ਸਰੈਂਡਰ ਕਰ ਚੁੱਕਾ ਹੈ। ਅੱਖਾਂ ਝੁਕੀਆਂ ਸਮਝੋ ਹਾਰ ਗਿਆ ਬੰਦਾ। ਅੱਖਾਂ ਦਾ ਝੁਕਣਾ ਦੱਸਦਾ ਵਾ ਵੀ ਅੰਦਰ ਨਿਕਲ ਗਈ ਗੱਲ ਸਾਰੀ। ਜਦੋਂ ਉਹਨੇ 3 ਵਾਰੀ ਮਹਾਰਾਜ ਦੀਆਂ ਅੱਖਾਂ 'ਚ ਅੱਖਾਂ ਪਾਈਆਂ ਤੇ ਸੱਚੇ ਪਾਤਸ਼ਾਹ ਨੇ 3 ਵਾਰੀ ਅੱਖਾਂ 'ਚ ਅੱਖਾਂ ਪਾਈਆਂ ਤੇ ਭੀਮ ਚੰਦ ਦੀਆਂ ਅੱਖਾਂ ਝੁਕੀਆਂ। ਭੀਮ ਚੰਦ ਨੂੰ ਪਤਾ ਹੀ ਨਾ ਲੱਗਾ ਨੇ ਮੱਥਾ ਕਿਹੜੇ ਵੇਲੇ ਟੇਕਦਾ ਮਹਾਰਾਜ। ਜਦੋਂ ਮੱਥਾ ਟੇਕਦਾ ਤੇ ਮਹਾਰਾਜ ਨੇ ਨਿੱਕਾ ਜਿਹਾ ਤੀਰ ਲੈ ਕੇ ਉਹਦੇ ਸਿਰ ਤੇ ਰੱਖ ਕੇ ਕਿਹਾ ਭੀਮ ਚੰਦਾ ਤਾਂ ਹੀ ਉੱਠ। ਤੇ ਭੀਮ ਚੰਦ ਨੂੰ ਸੋਝੀ ਆਈ ਵੀ ਮੱਥਾ ਟੇਕਦਾ, ਥੱਲੇ ਮੱਥੇ 'ਚ ਹੱਥ ਮਾਰ ਕੇ ਕਹਿੰਦਾ ਭੀਮ ਚੰਦਾ ਮੱਥਾ ਟੇਕਦਾ ਹੀ ਓਏ, ਉਦੋਂ ਤੇ ਮੱਥਾ ਨਹੀਂ ਟੇਕਣਾ। ਮਹਾਰਾਜ ਨੇ ਡੌਲੇ ਤੋਂ ਫੜਿਆ ਤੇ ਕਹਿੰਦੇ ਭੀਮ ਚੰਦਾ ਇੱਥੇ ਬਹਿ। ਕਈਆਂ ਨੂੰ ਇੱਜ਼ਤ ਵੀ ਨਹੀਂ ਬਚਦੀ। ਮਹਾਰਾਜ ਕਹਿੰਦੇ ਇੱਥੇ ਬਹਿ। ਹੁਣ ਭੀਮ ਚੰਦ ਮਹਾਰਾਜ ਦਾ ਧੰਨਵਾਦ ਨਹੀਂ ਕਰਦਾ ਵੀ ਲੋਕੀ ਲੈਣਾ ਲਾ ਕੇ ਖਲੋਤੇ ਆ ਤੇ ਮਹਾਰਾਜ ਲਾਗੇ ਬਿਠਾਉਂਦੇ। ਭੀਮ ਚੰਦ ਮਨ ਹੀ ਮਨ ਸੋਚਦਾ ਗੁਰੂ ਵੀ ਡਰਦਾ ਇੱਜ਼ਤ ਤੋਂ ਲਾ ਕੇ ਬਾਈ ਜਾਂਦਾ ਹੀ ਵੇਖਦਾ ਤੇ ਗੁਰੂ ਵੀ ਡਰਦਾ ਨਾ। ਭੀਮ ਚੰਦ ਆਇਆ ਵੇਖ ਲਾਗੇ ਭਾਇਆ ਤੈਨੂੰ ਉਹਨੇ। ਹੁਣ ਜਦੋਂ ਲਾਗੇ ਬਹਿ ਗਿਆ ਭੀਮ ਚੰਦ ਦੀ ਖਾਨਿਓ ਜਾਣ ਵਾਲੀ ਕਰੀ ਕੀ ਹੋਣਾ, ਧਿਆਨ ਨਾਲ ਸੁਣਿਓ। ਤੁਸੀਂ ਪਹਿਲੀ ਵਾਰੀ ਕਿਸੇ ਦੇ ਘਰ ਜਾਓ ਜਾਂ ਤੁਹਾਡੇ ਘਰ ਪਹਿਲੀ ਵਾਰੀ ਕੋਈ ਆਵੇ, ਆਹ ਚੀਜ਼ ਨੋਟ ਕਰਿਓ।
ਆਪਾਂ ਕਿਸੇ ਬੰਦੇ ਦੇ ਘਰ ਜਾ ਕੇ ਤਿੰਨ ਚੀਜ਼ਾਂ ਪਹਿਲੀ ਵਾਰੀ ਜ਼ਰੂਰ ਵੇਖਦੇ ਹਾਂ। ਪਹਿਲਾ ਫਰਸ਼ ਤੇ ਥੱਲੇ ਕੀ ਆ, ਫਿਰ ਕੰਧਾਂ, ਫਿਰ ਛੱਤ ਵੇਖੀ ਦੀ ਵੀ ਪੀਓਪੀ ਹੋਈ ਆ, ਲਾਈਟਾਂ ਕਿਹੜੀਆਂ ਲੱਗੀਆਂ ਵਾ, ਸੀਲਿੰਗ ਹੋਈ ਆ, ਡਾਊਨ ਸੀਲਿੰਗ ਹੋਈ ਆ, ਜਾਂ ਨਿਹਰਾ ਹੀ ਫਰਸ਼। ਬੰਦਾ ਬੈਠਾ ਸੋਚਦਾ ਹੀ ਆ ਨਾ ਵੀ ਮੈਂ ਕਿੱਥੋਂ ਜਾਂਦਾ, ਫਰਸ਼ ਵੇਖਿਆ। ਹੁਣ ਜਦੋਂ ਭੀਮ ਚੰਦ ਮਹਾਰਾਜ ਦੇ ਲਾਗੇ ਆ ਕੇ ਬਹਿ ਗਿਆ ਤੇ ਸਭ ਤੋਂ ਪਹਿਲਾਂ ਧਿਆਨ ਉਹਦਾ ਥੱਲੇ ਜਾਣਾ ਵਾ। ਨੈਚੁਰਲੀ ਗੱਲ ਆ, ਤੁਹਾਡਾ ਵੀ ਜਾਂਦਾ, ਤੁਹਾਡੇ ਘਰ ਆਏ ਬੰਦੇ ਦਾ ਵੀ ਜਾਂਦਾ ਵਾ। ਪਹਿਲਾਂ ਥੱਲੇ ਵੇਖੀਦਾ ਫਰਸ਼ ਕਿਹੜਾ ਪਿਆ। ਜਦੋਂ ਭੀਮ ਚੰਦ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵੱਲ ਵੇਖਿਆ ਤੇ ਦੰਦਾਂ ਥੱਲੇ ਜ਼ਬਾਨ ਦੇ ਕੇ ਕਹਿੰਦਾ ਤੁਹਾਡਾ ਭਲਾ ਹੋ ਜਾਏ। ਕਿਉਂ? ਜਿਹੜੀ ਚੌਂਕੀ ਤੇ ਜਿਹੜੀ ਫੱਟੀ ਦੇ ਮਹਾਰਾਜ ਨੇ ਚਰਨ ਰੱਖੇ ਆ, ਉਹਦੀ ਕੀਮਤ ਉਹਨਾਂ ਦਿਨਾਂ 'ਚ 1.5 ਲੱਖ ਰੁਪਈਆ ਚੰਦਨ ਦੀ ਚੌਂਕੀ ਜਿੱਤੇ ਮਹਾਰਾਜ ਨੇ ਚਰਨ ਰੱਖੇ ਆ। ਮਨ ਹੀ ਮਨ ਸੋਚਦਾ ਅਸੀਂ ਧੂਫਾਂ ਹੀ ਤਗਾ ਛੱਡੀਆਂ ਸਾਰੀ ਉਮਰ, ਕੋਈ ਇਹਦੇ 1.5 ਲੱਖ ਦੀ ਚੌਂਕੀ ਦੇ ਪੈਰ ਹੀ ਰੱਖ ਕੇ ਬੈਠਾ ਮੁੰਡਾ 17 ਸਾਲਾਂ ਦਾ। ਹੁਣ ਉਹਦਾ ਧਿਆਨ ਗਿਆ ਸਾਹਮਣੇ ਵਾਲੇ ਬੰਨੇ, ਕੀ ਵੇਖਿਆ? ਕਿਤੇ ਨੀਲਾ ਘੋੜਾ, ਕਿਤੇ ਪ੍ਰਸਾਦੀ ਹਾਥੀ। ਪ੍ਰਸਾਦੀ ਹਾਥੀ ਇੱਧਰ ਅਸਾਮ ਵਾਲੇ ਪਾਸੇ, ਥਾਈਲੈਂਡ ਵਾਲੇ ਪਾਸੇ ਮਿਲ ਜਾਂਦੇ। ਇਹਦਾ ਰੰਗ ਸਾਰਾ ਕਾਲਾ ਹੁੰਦਾ ਵਾ, ਸੁੰਡ ਤੋਂ ਲੈ ਕੇ ਤੇ ਪੂਛ ਤੱਕ ਇੱਕ ਚਿੱਟੀ ਧਾਰੀ ਜਾਂਦੀ ਆ। ਇਹ ਮਹਾਰਾਜ ਦਾ ਟ੍ਰੇਨਡ ਹਾਥੀ ਸੀ। ਇਹ ਮਹਾਰਾਜ ਨੂੰ ਚੌਰ ਵੀ ਕਰਦਾ ਹੁੰਦਾ ਸੀ, ਚਰਨ ਵੀ ਧਵਾਉਂਦਾ ਹੁੰਦਾ ਸੀ, ਤੇ ਮਹਾਰਾਜ ਤੀਰ ਚਲਾਉਣ ਤੇ ਇਹ ਚੋਕੇ ਵੀ ਲਿਆਉਂਦਾ ਹੁੰਦਾ ਸੀ, ਇੰਨਾ ਟ੍ਰੇਨਡ ਸੀ। ਹੁਣ ਉਹਨੇ ਮਹਾਰਾਜ ਦੇ ਚਰਨ ਵੇਖੇ, 1.5 ਲੱਖ ਚੰਦਨ ਦੀ ਚੌਂਕੀ ਵੇਖੀ, ਸਾਹਮਣੇ ਨੀਲਾ ਘੋੜਾ, ਪ੍ਰਸਾਦੀ ਹਾਥੀ, ਬੜੇ ਬੜੇ ਬਹਾਦਰ ਯੋਧੇ ਵੇਖੇ, 5 ਕਲਾ ਸ਼ਸਤਰ ਵੇਖਿਆ। ਡੇਲੇ ਇਹਦੇ ਬਾਹਰ ਅਜੇ ਆਉਣੇ ਬਾਕੀ ਹੈ, ਜਿਹਨੇ ਤਾਂ ਨੂੰ ਵੇਖਣਾ ਹੈ। ਭੀਮ ਚੰਦ ਨੇ ਥੱਲੇ ਵੀ ਵੇਖ ਲਿਆ, ਸਾਹਮਣੇ ਵੀ ਵੇਖ ਲਿਆ, ਤੇ ਹੁਣ ਉਹਨੇ ਵੇਖਿਆ ਤਾਂ ਉਹਨਾਂ ਦਿਨਾਂ 'ਚ 2.5 ਲੱਖ ਰੁਪਈਏ ਦੀ ਪਸ਼ਮੀਨੇ ਦੀ ਚਾਨਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸੋਭਾ ਪਾਵੇ। ਉਹਨਾਂ ਦਿਨਾਂ 'ਚ ਮਨ ਹੀ ਮਨ ਕਹਿੰਦਾ ਲੈ ਟੇਕ ਲੋ ਮੱਥਾ ਇੱਥੇ ਆ ਕੇ। ਆਹ ਚੀਜ਼ਾਂ ਤੇ ਅਸੀਂ ਸਾਰੀ ਉਮਰ ਜੱਦੀ ਪੁਸ਼ਤੀ ਨਹੀਂ ਵੇਖੀਆਂ, ਨਾ ਸਾਡੇ ਵੱਡਿਆਂ ਨੇ ਵੇਖੀਆਂ, ਨਾ ਸਾਡੇ ਗਾਂ ਨਿਆਣੇ ਵੇਖਣੇ। ਆਹ ਗੁਰੂ ਦੇ ਕੋਲ ਇੰਨੀਆਂ ਚੀਜ਼ਾਂ ਕਿੱਥੋਂ ਆਈਆਂ? ਮਹਾਰਾਜ ਕਹਿੰਦੇ ਭੀਮ ਚੰਦਾ ਕੁਝ ਸੁਣਾ ਗੱਲਬਾਤ। ਤੇ ਭੀਮ ਚੰਦ ਚੀਜ਼ਾਂ ਵੇਖ ਕੇ ਸਾੜੀ ਇੰਨਾ ਗਿਆ, ਕਹਿੰਦਾ ਮਹਾਰਾਜ ਫੇਰ ਕਿਤੇ ਆਵਾਂਗੇ, ਫੇਰ ਸੁਣਾਵਾਂਗੇ। ਹੁੰਦਾ ਹੀ ਹੈ ਨਾ, ਗੁੱਸਾ ਨਾ ਕਰਿਓ, ਸਾਡੇ ਨਾਲ ਵਾਪਰਦਾ। ਬਹੁਤੀ ਦੁਨੀਆ ਦੂਜਿਆਂ ਦੀ ਚੜ੍ਹਤ ਵੇਖ ਵੇਖ ਕੇ ਬਿਮਾਰ ਹੋਈ ਜਾਂਦੀ ਹੈ। ਇਹਨਾਂ ਗੱਡੀ ਕਿੱਥੋਂ ਲੈ ਆਉਂਦੀ? ਉਹ ਸਾਰਾ ਟੱਬਰ ਮਿਹਨਤ ਕਰਨ ਡਿਆ, ਉਹਦਾ ਗੰਢਿਆ ਕਿ ਅੱਛਾ ਇਹਨਾਂ ਦਾ ਨਿਆਣੇ ਪੜ੍ਹ ਕੇ ਆ। ਦੁਨੀਆ ਲੋਕਾਂ ਦੇ ਸੁੱਖ ਵੇਖ ਵੇਖ ਕੇ ਸਿਰ ਬੰਨੀ ਫਿਰਨ ਦੀ। ਬਹੁਤੀਆਂ ਮਾਈਆਂ ਬਹੁਤੇ ਬੰਦੇ ਜਿਹੜੇ ਸ਼ਾਮਾਂ ਨੂੰ 8 ਵਜੇ ਦਵਾਈ ਲੈਣ ਜਾਂਦੇ ਡਾਕਟਰ ਕੋਲ, ਉਹ ਸਾਰੇ ਦਿਨ ਦੀ ਫਰਸਟ੍ਰੇਸ਼ਨ ਹੀ ਕੱਢਣ ਜਾਣਦੇ ਹੁੰਦੇ ਆ। ਅੱਛਾ ਸਾਡੀ ਨਹੁੰ ਨਹੀਂ ਪਾਣੀ ਪੁੱਛਦੀ, ਸਾਹਮਣੇ ਵਾਲੇ ਦੀ ਨਹੁੰ ਪਾਣੀ ਬੜਾ ਪੁੱਛਦੀ ਸੱਸ ਸਹੁਰੇ ਨੂੰ, ਉਹਨੂੰ ਵੇਖ ਵੇਖ ਕੇ ਬੀਪੀ ਘਟੀ ਜਾਣ ਡਿਆ ਵਾ ਵੀ ਇਹਨਾਂ ਘਰ ਨਹੁੰ ਹੀ ਨਹੀਂ ਚੰਗੀ ਕਿੱਥੋਂ ਆ ਗਈ। ਸਾਹਮਣੇ ਵਾਲੇ ਦਾ ਮੁੰਡਾ ਬੜਾ ਕਮਾਊ, ਆਪਣਾ ਚਿੱਟਾ ਪੀਂਦਾ ਵਾ, ਤੇ ਸਾਹਮਣੇ ਵਾਲੇ ਦਾ ਪੁੱਤ ਵੇਖ ਵੇਖ ਕੇ ਬੰਦੇ ਮਰੀ ਜਾਣ ਦੇ ਵਿੱਚ ਇਹਨਾਂ ਦਾ ਮੁੰਡਾ ਇੰਨਾ ਚੰਗਾ ਕਿੱਥੋਂ ਨਿਕਲ ਆਇਆ। ਇੰਨੇ ਲੋਕਾਂ ਨੂੰ ਦੁੱਖ ਨਹੀਂ ਲੱਗੇ ਜਿੰਨੇ ਲੋਕਾਂ ਦੇ ਸੁੱਖ ਵੇਖ ਵੇਖ ਕੇ ਲੋਕੀ ਦੁਖੀ ਹੋਈ ਜਾਂਦੇ ਆ। ਇਦਾਂ ਹੀ ਆ ਨਾ, MRI ਡਾਕਟਰਾਂ ਕੋਲ ਲੈ ਜਾਓ, ਕਿਸੇ ਨੂੰ ਕੋਈ ਨੁਕਸ ਨਹੀਂ ਨਿਕਲਣਾ। ਲੋਕਾਂ ਦੀ ਚੜ੍ਹਤ ਵੇਖ ਵੇਖ ਕੇ ਦੁਨੀਆ ਬਿਮਾਰ ਹੋਈ ਜਾਂਦੀ। ਫਲਾਣਾ ਇਦਾਂ ਕਿੱਦਾਂ ਅੱਗੇ ਲੰਘ ਗਿਆ, ਫਲਾਣਾ ਇਦਾਂ ਕਿੱਦਾਂ ਅੱਗੇ ਲੰਘ ਗਿਆ। ਤੁਹਾਡੇ ਘਰ ਕੋਈ ਬੰਦਾ ਮੁਹੱਬਤ ਵਾਲਾ ਆਵੇ ਨਾ, ਤੇ ਤੁਹਾਡੇ ਘਰ ਕੋਈ ਚੀਜ਼ ਵਧੀਆ ਵੇਖੇ ਤੇ ਤੁਹਾਨੂੰ ਉਸੇ ਵੇਲੇ ਪੁੱਛੂਗਾ ਅਸਰਦਾਰਾ ਬਾਜ਼ਾਰ ਕਿਹੜਾ ਸੀ ਭਲਾ, ਕਿੱਥੋਂ ਲਿਆਉਂਦੀ ਆ ਚੰਗਾ ਬੰਦਾ, ਕਿੰਨੇ ਪੈਸੇ ਲੱਗੇ, ਅਸੀਂ ਵੀ ਜੋੜ ਕੇ ਤੇ ਅਸੀਂ ਵੀ ਲਿਆਵਾਂਗੇ। ਤੇ ਜਿਹੜਾ ਮਿਹਰ ਕਰਨ ਕੰਮ ਆਇਆ ਉਹਨੇ ਆਖਣਾ ਲਈ ਤੇ ਸਾਡੇ ਕੋਲ ਨਹੀਂ ਜਾਣੀ, ਮਹਾਰਾਜ ਰਵੇ ਇਹਨਾਂ ਦੇ ਘਰ ਬਣਾ। ਲਈ ਤੇ ਸਾਡੇ ਕੋਲ ਨਹੀਂ ਜਾਣੀ, ਰਵੇ ਇਹਨਾਂ ਦੇ ਘਰ ਵੀ ਨਾ। ਇਦਾਂ ਦੀ ਬਿਰਤੀ ਵਾਲੇ ਬੰਦੇ ਵੀ ਘਰਾਂ 'ਚ ਕਈ ਵਾਰੀ ਆ ਜਾਂਦੇ। ਹੁਣ ਭੀਮ ਚੰਦ ਨੇ ਚੀਜ਼ਾਂ ਪਹਿਲੀ ਵਾਰੀ ਵੇਖੀਆਂ, ਨੀਲਾ ਘੋੜਾ, ਪ੍ਰਸਾਦੀ ਹਾਥੀ, 5 ਕਲਾ ਸ਼ਸਤਰ, ਚੰਦਨ ਦੀ ਚੌਂਕੀ, ਪਸ਼ਮੀਨੇ ਦੀ ਚਾਨਣੀ। ਦੌਰ ਭੌ ਰਾਜਾ ਹੋ ਗਿਆ ਤੇ ਘਰ ਆ ਕੇ ਤੇ ਸਿਰ ਬੰਨ ਕੇ ਬਹਿ ਗਿਆ। ਭੀਮ ਚੰਦ ਦਾ ਵਜ਼ੀਰ ਆ ਗਿਆ। ਵਜ਼ੀਰ ਆ ਕੇ ਕਹਿੰਦਾ ਕਿੱਦਾਂ ਮਹਾਰਾਜ ਨੂੰ ਮਿਲਾਇਆ, ਸਿਰ ਬੰਨੀ ਫਿਰਦਾ। ਕਹਿੰਦਾ ਸਿਰ ਬੰਨਾ ਨਾ ਤੇ ਕੀ ਬੰਨਾ, ਉਹ ਕੜਾਹ ਖਾਣਾ ਬਾਬਾ ਇੰਨਾ ਕੁਝ ਲਈ ਫਿਰਦਾ, ਉਹ ਦਾਲ ਪੀਣੇ ਸਾਧ ਇੰਨਾ ਕੁਝ ਚੁੱਕੀ ਫਿਰਦੇ। ਕਿੱਥੇ ਚੰਦਨ ਦੀਆਂ ਚੌਂਕੀਆਂ, ਕਿੱਥੇ ਪਸ਼ਮੀਨੇ ਦੀਆਂ ਚਾਨਣੀਆਂ। 17 ਸਾਲਾਂ ਦਾ ਮੁੰਡਾ ਗੁਰੂ ਬਣਿਆ। ਰਾਜਾ ਸਾਹਮਣੇ ਬੈਠਾ ਤੇ ਵਜ਼ੀਰ ਆਵਾਜ਼ ਮਾਰ ਕੇ ਕਹਿੰਦਾ ਚਾਹੀਦਾ ਕੀ ਆ? ਕਹਿੰਦਾ ਚੀਜ਼ਾਂ ਗੁਰੂ ਦੇ ਘਰ ਨਹੀਂ ਚਾਹੀਦੀਆਂ, ਇੱਥੇ ਚਾਹੀਦੀਆਂ ਸਾਡੇ ਘਰ, ਸਾਡੇ ਘਰ। ਸਾਹਮਣੇ ਬੈਠਾ ਵਜ਼ੀਰ ਕਹਿੰਦਾ ਇਹ ਕਿਹੜੀ ਗੱਲ ਆ, ਗੁਰੂ ਕੋਲੋਂ ਚੀਜ਼ਾਂ ਲੈਣ ਦਾ ਬਹਾਨਾ ਚਾਹੀਦਾ ਤੇ ਬਹਾਨਾ ਬਣਿਆ। ਕਹਿੰਦਾ ਕੀ? ਕਹਿੰਦਾ ਤੇਰੇ ਮੁੰਡੇ ਦਾ ਵਿਆਹ ਵਾ,
ਤੇ ਗੁਰੂ ਨੂੰ ਆਨਾ ਬਹਾਨਾ ਮਾਰ ਕੇ ਤੇ ਮਿੱਠੇ ਫਿੱਕੇ ਹੋ ਗਏ ਤੇ ਕਰੀ ਚੀਜ਼ਾਂ ਲੈ ਆਈਏ। ਤੇ ਰਾਜਾ ਕਹਿੰਦਾ ਲੈ ਦੇ ਆਵਾਂਗੇ, ਦੇਣੀਆਂ ਵੀ ਪੈਣੀਆਂ। ਵਜ਼ੀਰ ਕਹਿੰਦਾ ਤੂੰ ਮੁੱਕਰ ਜੀ, ਗੁਰੂ ਤੇਰੇ ਗੱਲ ਥੋੜਾ ਪੈ ਚੱਲਿਆ, ਮੁੱਕਰ ਜੀ। ਇਸ ਪੰਡਤ ਦਾ ਨਾਮ ਆ ਚਤਰਦਾਸ, ਪਰ ਸਾਡੀ ਕੌਮ ਇਹਨੂੰ ਚਤਰੂ ਕਹਿੰਦੀ ਆ। ਚਤਰੂ ਇਸ ਕਰਕੇ ਇਹਦੀਆਂ ਕਰਤੂਤਾਂ ਚਤਰੂਆਂ ਵਾਲੀਆਂ ਵਾ। ਕਈਆਂ ਬੰਦਿਆਂ ਦੇ ਨਾਂ ਤੇ ਮਾਂ ਪਿਓ ਨੇ ਬੜੇ ਸੋਹਣੇ ਰੱਖੇ ਹੁੰਦੇ ਆ, ਨਕੰਮੀਆਂ ਕਰਤੂਤਾਂ ਕਰਕੇ ਉਹਨਾਂ ਨਾਂ ਨਕੰਮੇ ਪਵਾਏ ਹੁੰਦੇ ਆ ਆਪਣੇ। ਅਸਲੀ ਨਾਂ ਉਹ ਨਹੀਂ ਹੁੰਦਾ ਜਿਹੜਾ ਮਾਂ ਪਿਓ ਨੇ ਰੱਖਿਆ ਹੁੰਦਾ, ਅਸਲੀ ਨਾਂ ਉਹ ਹੁੰਦਾ ਜਿਹੜਾ ਗਲੀ ਮਹੱਲੇ ਨੇ ਰੱਖਿਆ ਹੁੰਦਾ ਬੰਦੇ ਦਾ। ਉਹ ਬੰਦੇ ਦੀਆਂ ਕੰਮ ਵੇਖ ਵੇਖ ਕੇ ਰੱਖਿਆ ਹੁੰਦਾ, ਉਹ ਬੰਦੇ ਦੀਆਂ ਕਰਤੂਤਾਂ ਵੇਖ ਵੇਖ ਕੇ ਰੱਖਿਆ ਹੁੰਦਾ। ਹੁਣ ਨਾ ਹੋਵੇ ਪ੍ਰਕਾਸ਼ ਸੋਂ, ਮਾਈਂਡ ਨਾ ਕਰਿਓ ਕਿਸੇ ਦਾ ਨਾਂ ਨਾ ਰਲਦਾ ਹੋਵੇ, ਇਹਨੂੰ ਮੇਰੇ ਗੱਲ ਪੈ ਜਿਓ, ਮੈਂ ਉਦਾਹਰਨ ਦੇਣ ਲੱਗਾ। ਹੁਣ ਨਾ ਹੋਵੇ ਪ੍ਰਕਾਸ਼ ਸੋਂ ਤੇ ਸਾਰੀ ਦੁਨੀਆ ਦੀ ਜ਼ਿੰਦਗੀ 'ਚ ਹਨੇਰਾ ਹੀ ਕਰ ਛੱਡਿਆ ਹੋਵੇ ਤੇ ਪ੍ਰਕਾਸ਼ ਸੋਂ ਕਾਹਦਾ। ਨਾ ਹੋਵੇ ਗਿਆਨ ਸੋਂ ਤੇ ਗਿਆਨ ਉੜੇ ਆੜੇ ਦਾ ਬਣਾ ਹੋਵੇ, ਬਾਣੀ ਦਾ ਕੱਖ ਨਾ ਹੋਵੇ ਤੇ ਫਿਰ ਗਿਆਨ ਸੋਂ ਕਾਹਦਾ ਆ। ਨਾ ਉਹ ਹੋਣਾ ਚਾਹੀਦਾ ਜਿਹੜਾ ਬੰਦੇ ਦੇ ਉੱਤੇ ਢੁਕੇ। ਪੰਡਤ ਚਤਰੂ ਰਾਜੇ ਨੂੰ ਆਵਾਜ਼ ਮਾਰ ਕੇ ਕਹਿੰਦਾ ਵੀ ਸਵੇਰੇ ਮੈਂ ਜਾਊਂ। ਇਹ ਕਿੱਡੀ ਕੁ ਗੱਲ ਆ, ਗੁਰੂ ਕੋਲੋਂ ਚੀਜ਼ਾਂ ਲਿਆਉਣੇ ਦਾ ਸੌਖਾ ਕੰਮ ਹੈ, ਪਰ ਬੰਦੇ ਦੇ ਮੇਰੀ ਮਰਜ਼ੀ ਨੇ। 15-20 ਬੰਦੇ ਦੇ, ਕਹਿੰਦਾ ਉਹ ਕੀ ਕਰਨੇ, ਕਹਿੰਦਾ ਸਮਾਨ ਲੈ ਆਉਣਾ ਚੁੱਪ ਕਰਕੇ, ਜੇ ਬਹੁਤਾ ਗੁਰੂ ਤਾਂ ਜਾਊ ਤੇ ਡਾਂਗ ਸੋਟਾ ਖੜਕਾ ਦਾਂਗੇ ਉੱਥੇ ਆਨੰਦਪੁਰ। ਇਹ ਕਿਹੜੀ ਗੱਲ ਆ। ਰਾਜਾ ਕਹਿੰਦਾ ਪੰਡਤਾ ਲੈ ਆਵੇਂਗਾ ਚੀਜ਼ਾਂ, ਕਹਿੰਦਾ ਗਿਆ ਕੱਲ ਤੇ ਸ਼ਾਮਾਂ ਨੂੰ ਚੀਜ਼ਾਂ ਤੇਰੇ ਕੋਲ। ਅਗਲੇ ਦਿਨ ਪੰਡਤ ਹੋਇਆ ਤਿਆਰ, ਉਹਨੇ ਵੀ ਧੋਤੀ ਬੰਨੀ ਟਾਈਮ ਨਾਲ ਸਵਾਰ ਕੇ, ਗਲੇ 'ਚ ਜਨੇਊ ਰੁਦਰਾਕਸ਼ ਦੀ ਮਾਲਾ, ਪਾਈਆ ਪੱਕਾ ਤੇਲ ਉਹਨੇ ਲਾਇਆ ਆਪਣੀ ਪੋਤੀ ਨੂੰ ਤੇ ਐਂ ਟਿੰਡ ਲਿਸ਼ਕਦੀ ਜਾਵੇ। ਘੋੜੇ ਤੇ ਬੈਠਾ ਪੰਡਤ ਭੱਜਾ ਜਾਵੇ ਤੇ ਮਗਰ ਉਹਦੀ ਪੋਤੀ ਬਾਗੀਆਂ ਪਾਉਂਦੀ ਜਾਵੇ। ਮਗਰ ਮਗਰ ਬੰਦੇ ਤੁਰੇ ਜਾਣ। ਪੰਡਤ ਆ ਗਿਆ ਮਹਾਰਾਜ ਦੇ ਦਰਬਾਰ, ਏਦਾਂ ਹੀ ਸੰਗਤ ਬੈਠੀ, ਪੰਡਤ ਉਤਰਿਆ ਘੋੜੇ ਤੋਂ। ਹੁਣ ਪੰਡਤ ਦੀ ਤੋਰ ਦੱਸਦੀ ਆ, ਮਹਾਰਾਜ ਨੇ ਦੂਰੋਂ ਹੀ ਵੇਖ ਲਿਆ ਵੀ ਇਹਨੂੰ ਕੰਮ ਆ ਕੋਈ। ਵੇਖੋ ਬੰਦੇ ਦੀ ਤੋਰ, ਬੰਦੇ ਦੀਆਂ ਅੱਖਾਂ, ਬੰਦੇ ਦਾ ਹਾਸਾ, ਬੰਦੇ ਦੀ ਗੱਲ ਕਰਨ ਦਾ ਤਰੀਕਾ ਦੱਸ ਦਿੰਦਾ ਵੀ ਬੰਦਾ ਅੰਦਰੋਂ ਗੱਲ ਕਰਦਾ ਕਿ ਉੱਤੋਂ ਕਰਦਾ। ਇਹ ਲੱਛਣ ਹੁੰਦੇ ਬੰਦਿਆਂ ਦੇ। ਹੁਣ ਪੰਡਤ ਆ ਕੇ ਤੇ ਮਹਾਰਾਜ ਨੂੰ ਮੱਥਾ ਟੇਕ ਕੇ ਤੇ ਸਾਹਮਣੇ ਬਹਿ ਗਏ। ਮਹਾਰਾਜ ਕਹਿੰਦੇ ਪੰਡਤ ਜੀ ਆਇਆਂ ਨੂੰ, ਜੀ ਆਇਆਂ ਨੂੰ। ਕਹਿੰਦਾ ਜੀ ਮਹਾਰਾਜ। ਮਹਾਰਾਜ ਕਹਿੰਦੇ ਕੋਈ ਜਲ ਪਾਣੀ ਛਕੀਏ, ਪ੍ਰਸ਼ਾਦਾ ਪਾਣੀ ਛਕਾਈਏ। ਤੇ ਪੰਡਤ ਨੇ ਵੇਖਿਆ ਵੀ ਮੁੰਡਾ 17 ਕੁ ਸਾਲਾਂ ਦਾ ਗੁਰੂ ਬਣਿਆ ਵਾ ਤੇ ਛੋਟੀ ਉਮਰ ਦੇ ਬੰਦੇ ਨੂੰ ਬਹੁਤਾ ਫੂਕ ਦਈਏ ਤੇ ਬੰਦਾ ਮੰਨ ਜਾਂਦਾ। ਕਹਿੰਦਾ ਮਹਾਰਾਜ ਤੁਹਾਡਾ ਚਿਹਰਾ ਵੇਖ ਕੇ ਭੁੱਖ ਲੱਥ ਗਈ ਆ। ਇੱਕ ਚੀਜ਼ ਨੋਟ ਕਰਿਓ, ਤੁਹਾਡੇ ਕੰਮ ਆਊਗੀ ਖਾਸ ਤੌਰ ਤੇ ਯੰਗ ਜਨਰੇਸ਼ਨ ਦੇ। ਜਿਹੜਾ ਬੰਦਾ ਤੁਹਾਡੀ ਪੈਂਦਿਆਂ ਸਿਫਤ ਕਰਨ ਲੱਗ ਪਵੇ ਨਾ, ਸਮਝੋ ਵੀ ਉਹਨੇ ਕੰਮ ਲੈਣਾ ਜੇ ਤੁਹਾਡੇ ਕੋਲ। ਬਸ ਇਹ ਰਾਜਨੀਤੀ ਦੀ ਹੁੰਦੀ ਆ। ਤੂੰ ਬੜਾ ਹੀ ਪੁਰਾਣੇ ਬਜ਼ੁਰਗ ਇਦਾਂ ਠਾਉਂਦੇ ਹੁੰਦੇ ਮੰਜੇ ਤੋਂ ਸਾਨੂੰ, ਉੱਠ ਸ਼ੇਰਾ ਬੱਲੇ ਬੱਲੇ ਮਾਰ ਛਾਲ ਮੰਜੇ ਤੋਂ। ਸ਼ੇਰ ਹੋਣੀ ਆ ਜਾਂਦੇ ਭੱਜੇ ਬਾਹਰ। ਇਹ ਤਰੀਕਾ ਹੁੰਦਾ ਕੰਮ ਲੈਣ ਦਾ। ਅਗਲੇ ਦੀ ਸਿਫਤ ਸ਼ੁਰੂ ਕਰ ਦਿਓ, ਬਸ ਸਮਝੋ ਵੀ ਕੰਮ ਪੈਣ ਹੀ ਵਾਲਾ ਵਾ, ਗਰਜ ਪੂਰੀ। ਹੁਣ ਜਿੰਨੇ ਕਦੀ ਜ਼ਿੰਦਗੀ 'ਚ ਫੋਨ ਨਾ ਕੀਤਾ ਹੋਵੇ ਤੁਹਾਡੇ ਘਰ, ਕਦੀ ਨਾ ਕੀਤਾ ਹੋਵੇ ਤੇ ਲਗਾਤਾਰ 2-3 ਦਿਨ ਫੋਨ ਕਰਕੇ ਆਖੇ ਭਾਈਆ ਕਿੱਦਾਂ, ਭਾਈਏ ਨੂੰ ਸਮਝ ਲੱਗ ਜਾਣੀ ਚਾਹੀਦੀ ਵੀ ਉਹ ਕੰਮ ਪੈਣ ਹੀ ਵਾਲਾ ਵਾ, ਰੁਪਈਆ 2-4 ਲੱਖ ਮੰਗਣ ਹੀ ਵਾਲਾ ਮੇਰੇ ਕੋਲ। ਇਹ ਤਰੀਕਾ ਵਾ। ਜਿੰਨੇ ਕੰਮ ਲੈਣਾ ਉਹਨੇ ਪਹਿਲਾਂ ਤੁਹਾਡੇ ਸੁਹੱਪਣ ਦੀ ਸਿਫਤ ਕਰਨੀ ਆ, ਤੁਹਾਡੇ ਤੋਰ ਦੀ ਸਿਫਤ ਕਰਨੀ ਆ, ਤੁਹਾਡੇ ਬਹਿਣ ਖਲੋਣ ਦੀ ਸਿਫਤ ਕਰਨੀ। ਫੇਰ ਉਹਨੇ ਟੀਕਾ ਲਾਉਣਾ ਆਰਾਮ ਦੇ ਨਾਲ ਵੀ ਹੁਣ ਆਇਆ ਹੀ ਦਾ ਥੱਲੇ, ਨਾ ਭੱਜਣ ਜੋਗਾ ਨਾ। ਹੁਣ ਉਹ ਮਹਾਰਾਜ ਨੂੰ ਕਹਿੰਦਾ ਮਹਾਰਾਜ ਤੁਸੀਂ ਸੋਹਣੇ ਹੀ ਇੰਨੇ ਹੋ, ਤੁਹਾਨੂੰ ਵੇਖ ਕੇ ਮੇਰੀ ਭੁੱਖ ਲੱਥ ਗਈ। ਹੁਣ ਗੁਰੂ ਗੋਬਿੰਦ ਸਿੰਘ ਨੂੰ ਕੌਣ ਛਲ ਕੇ ਵਿਖਾਵੇ। ਮਹਾਰਾਜ ਕਹਿੰਦੇ ਪੰਡਤ ਜੀ ਇਹ ਗੱਲਾਂ ਥੱਲੜਲੇ ਲੈਵਲ ਦੀਆਂ, ਕੰਮ ਦੱਸੋ ਵੀ ਕੰਮ ਕੀ ਆ। ਕਹਿੰਦਾ ਮਹਾਰਾਜ ਕੰਮ ਕੀ ਆ, ਰਾਜੇ ਭੀਮ ਚੰਦ ਦੇ ਮੁੰਡੇ ਦਾ ਵਿਆਹ ਵਾ। ਮਹਾਰਾਜ ਕਹਿੰਦੇ ਵਧਾਈ ਹੋਵੇ। ਕਹਿੰਦਾ ਮਹਾਰਾਜ ਮੁੰਡਾ ਨਾ ਜਿੱਦ ਕਰਕੇ ਬਹਿ ਗਿਆ, ਅਜਮੇਰ ਚੰਦ ਭੀਮ ਚੰਦ ਦਾ ਮੁੰਡਾ ਜਿੱਦ ਕਰਕੇ ਬਹਿ ਗਿਆ। ਮਹਾਰਾਜ ਕਹਿੰਦੇ ਕਾਹਦੀ? ਉਹ ਕਹਿੰਦਾ ਜੇ ਲਾੜੀ ਨੂੰ ਵਿਆਹੁਣ ਜਾਣਾ ਵਾ ਤੇ ਨੀਲੇ ਘੋੜੇ ਤੇ ਹੀ ਜਾਣਾ ਵਾ। ਤੇ ਮਹਾਰਾਜ ਅਸੀਂ ਤੇ ਨੀਲਾ ਘੋੜਾ ਕਦੀ ਵੇਖਿਆ ਨਹੀਂ, ਨੀਲਾ ਘੋੜਾ ਤੇ ਤੁਹਾਡੇ ਘਰ ਹੀ ਆ ਮਹੀਨਾ ਖੰਡ ਸਾਨੂੰ ਦਿਓ, ਹਾਂ ਨੀਲਾ ਘੋੜਾ ਨਾਲੇ ਮੁੰਡਾ ਵਿਆਹ ਲਿਆਈਏ। ਕੰਮ ਚੀਜ਼ਾਂ ਲੈਣ ਦਾ ਤਰੀਕਾ ਵੇਖੋ। ਕਈਆਂ ਦਾ ਮੂੰਹ ਬੜਾ ਭੋਲਾ ਹੁੰਦਾ, ਕੰਮ ਲੈਣ ਲੱਗਿਆ ਕੰਮ ਨਿਕਲ ਜੇ ਤੇ ਮੁੜ ਕੇ ਪਤਾ ਲੱਗਦਾ ਵੀ ਇਹ ਬੰਦਾ ਹੀ ਦੂਜਾ ਨਿਕਲ ਆਇਆ। ਮਹਾਰਾਜ ਕਹਿੰਦੇ ਹੋਰ, ਕਹਿੰਦਾ ਮਹਾਰਾਜ ਸ਼ਰੀਕਾ ਭਾਈਚਾਰਾ ਵੀ ਬੜਾ ਆਉਣਾ ਤੇ ਹਾਥੀ ਚਾਹੀਦਾ ਪ੍ਰਸਾਦੀ। ਤੇ ਮਹਾਰਾਜ ਕਿੱਥੇ ਅਸਾਮ, ਅਸੀਂ ਕਿੱਧਰ ਹਾਥੀ ਲੈਣ ਜਾਵਾਂਗੇ, ਹਾਥੀ ਤੁਹਾਡੇ ਕੋਲ ਹੈਗਾ। ਹਾਥੀ ਜਦੋਂ ਮਹੀਨਾ ਖੰਡ ਸਾਨੂੰ ਨਾਲੇ ਰਿਸ਼ਤੇਦਾਰੀ ਚ ਟੌਰ ਬਣ ਗਈ। ਮਹਾਰਾਜ ਕਹਿੰਦੇ ਹੋਰ, ਕਹਿੰਦਾ ਮਹਾਰਾਜ ਜਿਹੜੀ ਚਾਨਣੀ ਜੀ ਲੱਗੀ ਨਾ ਤੁਹਾਡੇ ਸਿਰ ਤੇ, ਚਾਨਣੀ ਜੀ ਕਹਿੰਦਾ, ਚਾਨਣੀ ਜੀ, ਅਰੇ ਚਾਨਣੀ ਜੀ ਲੱਗੀ ਨਾ ਤੁਹਾਡੇ ਸਿਰ ਤੇ, ਆ ਵੀ ਦੇ ਦਿਓ ਥੋੜੇ ਕੁ ਦਿਨ।
ਸਹੁਰਿਆਂ 'ਚ ਪ੍ਰਭਾਵ ਪਾਵਾਂਗੇ ਮੁੰਡੇ ਦਿਆਂ 'ਚ ਵੀ ਸਾਡੇ ਕੋਲ ਕੁਝ ਹੈਗਾ ਮੁੜ ਕੇ ਦੇ ਦਿਆਂਗੇ। ਮਹਾਰਾਜ ਕਹਿੰਦੇ ਹੋਰ, ਤੇ ਮਹਾਰਾਜ ਦੇ ਚਰਨਾਂ ਵੱਲ ਹੱਥ ਕਰਕੇ ਕਹਿੰਦਾ ਆ ਜਿਹੜੀ ਫੱਟੀ ਜੀ ਦੇ ਪੈਰ ਲੱਗੇ ਵੀ ਦੇ ਦਿਓ। ਬੰਦਾ ਇਦਾਂ ਹੀ ਕਰਦਾ ਵਾ, ਸਾਹਮਣੇ ਵਾਲਾ ਭਾਵੇਂ 50 ਲੱਖ ਦੀ ਗੱਡੀ ਲੈਂਦੀ ਹੋਵੇ ਤੇ ਆਪਣੀ ਭਾਵੇਂ ਹੋਵੇ 2-2.5 ਲੱਖ ਦੀ, ਅਗਲੀ 'ਚ ਕਸੂਰ ਕੱਢੂਗਾ ਜੀ ਆਵਰੇਜ ਹੀ ਨਹੀਂ ਹੈਗੀ, ਇਹਦੇ ਐਨੂੰ ਜਾਂਦੀ ਆ, ਇਹਦੀ ਤੇ ਮਾਰਕੀਟ ਹੀ ਨਹੀਂ ਹੈਗੀ, ਇਹ ਤਾਂ ਚੱਲਣੀ ਨਹੀਂ। ਹਰ ਬੰਦਾ ਆਪਣੀ ਚੀਜ਼ ਨੂੰ ਵਧੀਆ ਕਹਿੰਦਾ, ਦੂਜੇ ਦੀ ਚੀਜ਼ ਨੂੰ ਘਟੀਆ ਕਹਿ ਕੇ ਰਾਜੀ ਆ। ਤੇ ਪੰਡਤ ਚਤਰੂ ਕਹਿੰਦਾ ਫੱਟੀ ਜੀ ਦੇ ਦਿਓ, ਆੜੀ ਜਿੱਤੇ ਪੈਰ ਰੱਖੇ ਆ। ਮਹਾਰਾਜ ਕਹਿੰਦੇ ਦੇ ਦਾਂਗੇ, ਪਰ ਅਗਲੀ ਗੱਲ ਇਹ ਆ ਵੀ ਚੀਜ਼ਾਂ ਦੇ ਦਈਏ ਤੇ ਮੋੜੂ ਕੌਣ? ਮੋੜੂ ਕੌਣ? ਪੰਡਤ ਚਤਰੂ ਕਹਿੰਦਾ ਜਿੱਦਾਂ ਖੜਨੀਆਂ ਉਦਾਂ ਦੇ ਜਾਣੀਆਂ। ਜਦੋਂ ਨੇ ਆਹ ਗੱਲ ਆਖੀ ਤੇ ਮਹਾਰਾਜ ਕਹਿੰਦੇ ਆ ਪੰਡਤਾ, ਆਹ ਗੱਲ ਤੇਰੀ ਮਾਸਾ ਚੰਗੀ ਨਹੀਂ ਲੱਗੀ। ਕਹਿੰਦਾ ਕਿਉਂ? ਮਹਾਰਾਜ ਕਹਿੰਦੇ ਤੂੰ ਰਾਜੇ ਨੂੰ ਕਹਿ ਕੇ ਆਇਆ ਵੀ ਮੈਂ ਚੀਜ਼ਾਂ ਲਿਆ ਦੇਣਾ ਤੇ ਤੁਸੀਂ ਮੁੱਕਰ ਜਿਓ, ਜੇ ਨਹੀਂ ਕਿਹਾ ਤੇ ਫੇਰ ਦੱਸ। ਪੰਡਤ ਉੱਠਿਆ, ਧੋਤੀ ਝਾੜ ਕੇ ਕਹਿੰਦਾ ਹਾਂ ਮਹਾਰਾਜ ਕਿਹਾ ਜੇ, ਆਹ ਬੰਦੇ ਲਿਆਂਦੇ ਜੇ 20, ਚੁੱਪ ਕਰਕੇ ਚੀਜ਼ਾਂ ਦੇ ਦਿਓ, ਨਹੀਂ ਤੇ ਡਾਂਗ ਸੋਡਾ ਚਲਾ ਕੇ ਤੇ ਚੀਜ਼ਾਂ ਹੀ ਖੋ ਕੇ ਲੈ ਜਾਣੀਆਂ। ਮਹਾਰਾਜ ਕਹਿੰਦੇ ਮਗਰਲਾ ਜਿਹੜੀ ਗੱਲ ਸਾਨੂੰ ਜ਼ਿਆਦਾ ਵਧੀਆ ਲੱਗਾ, ਜੇ ਡਾਂਗ ਸੋਟੇ ਵਾਲੀ ਗੱਲ ਆ ਨਾ, ਜੇ ਮਾਂ ਦਾ ਦੁੱਧ ਪੀਤਾ ਤੇ ਕਿਸੇ ਇੱਕ ਚੀਜ਼ ਨੂੰ ਹੱਥ ਲਾ ਕੇ ਵਿਖਾ, ਤੇਰੇ ਗਿੱਟੇ ਨਾ ਝਾੜ ਦਈਏ ਤੇ ਫੇਰ ਆਖੀ। ਉਹਦੇ ਮਗਰ ਖਲੋਤੇ ਨਾ 20 ਡਾਂਗਾਂ ਵਾਲੇ, ਉਹਦੇ ਚਪਲਾਂ ਲਾ ਕੇ ਕਿੱਲਾ ਕਿੱਲਾ ਭੱਜ ਵੀ ਗਏ ਪਛਾਣ। ਪੰਡਤ ਚਤਰੂ ਗੱਲਾਂ ਹੀ ਕਾਬੂ ਆ ਗਿਆ। ਸਿੱਖਾਂ ਨੇ ਪਾਲਿਆ ਲੰਮੇ, ਧੂਗੇ ਕਿਤੇ ਐ ਨੂੰ, ਧੂਗੇ ਕਿਤੇ ਐ ਨੂੰ, ਕੁੱਟ ਕੁੱਟ ਕੇ ਕਸ਼ਮੀਰ ਦੇ ਸੇਬ ਵਰਗੀਆਂ ਗੱਲਾਂ ਲਾਲ ਕਰ ਦਿੱਤੀਆਂ। ਪੰਡਤ ਚਤਰੂ ਦੀ ਰੱਜ ਕੇ ਸੇਵਾ, ਛਿੱਤਰ ਖਾ ਕੇ ਪੰਡਤ ਚਤਰੂ ਤੁਰਿਆ ਵਾਪਸ। ਰਾਜੇ ਭੀਮ ਚੰਦ ਦਾ ਲੱਗਾ ਤੇ ਰਾਜਾ ਭੀਮ ਚੰਦ ਉਹਨੂੰ ਤੇ ਪੁੱਛੇ ਕੁਝ ਨਾ, ਤੇ ਭੀਮ ਚੰਦ ਆ ਕੇ ਸਮਾਨ ਕਿੱਥੇ ਆ? ਪੰਡਤ ਚਤਰੂ ਕਹਿੰਦਾ ਰੋਂਦਾ ਸਮਾਨ ਨੂੰ ਸੇਕ ਦੇਣ ਦਾ ਪ੍ਰਬੰਧ ਕਰ, ਪਾਸੇ ਬੜੇ ਭੰਨੇ ਅਗਲਿਆਂ ਨੇ। ਕਹਿੰਦਾ ਕਿੱਥੇ ਕਿੱਥੇ ਵੱਜੀਆਂ? ਕਹਿੰਦਾ ਉੱਥੇ ਉੱਥੇ ਵੱਜੀਆਂ ਜਿੱਥੇ ਦੱਸਿਆ ਨਹੀਂ ਜਾ ਸਕਦਾ। ਰਾਜਾ ਭੀਮ ਚੰਦ ਕਹਿੰਦਾ ਮੇਰਾ ਨਾਂ ਲੈਨੋ। ਪੰਡਤ ਚਤਰੂ ਨੂੰ ਕਹਿੰਦਾ ਮੇਰਾ ਨਾਂ ਲੈਨੋ। ਕਹਿੰਦਾ ਉਦਾਂ ਤੇ ਘੱਟ ਪੈਂਦੀਆਂ ਜੋ ਤੇਰਾ ਨਾਂ ਲੈਣਾ, ਸਗੋਂ ਵੱਟ ਵੱਟ ਕੇ ਮਾਰਦੇ ਸੀ ਮੈਨੂੰ, ਤੇਰੇ ਨਾਂ ਨੇ ਤੇ ਛਿੱਤਰ ਜ਼ਿਆਦੇ ਪਵਾਏ ਮੈਨੂੰ। ਕਹਿੰਦਾ ਹੋਇਆ ਕੀ? ਕਹਿੰਦਾ ਗੁਰੂ ਕਹਿੰਦਾ ਚੀਜ਼ਾਂ ਨਹੀਂ ਦੇਣੀਆਂ। ਭੀਮ ਚੰਦ ਕਹਿੰਦਾ ਫੌਜ ਤਿਆਰ ਕਰੋ, ਗੁਰੂ ਨੂੰ ਚਿੱਠੀ ਲਿਖੀਏ, ਤਿਆਰੀ ਰੱਖ, ਚੀਜ਼ਾਂ ਖੋ ਕੇ ਖੜਾਂਗੇ। ਉਹਨੇ ਮਹਾਰਾਜ ਨੂੰ ਇੱਕ ਧਮਕੀ ਲਿਖੀ ਆ, ਉਹਦੇ 'ਚ ਬੜੀਆਂ ਵੱਧ ਘੱਟ ਉਹਨੇ ਗੱਲਾਂ ਲਿਖੀਆਂ। ਮਹਾਰਾਜ ਨੇ ਸਾਰੀ ਚਿੱਠੀ ਪੜ੍ਹੀ ਤੇ ਗੁਰਦੇਵ ਪਾਤਸ਼ਾਹ ਚਿੱਠੀ ਦਾ ਜਵਾਬ ਚਿੱਠੀ ਦੇ ਵਿੱਚ। ਰਾਜੇ ਭੀਮ ਚੰਦ ਨੂੰ ਹੁਣ ਮਹਾਰਾਜ ਨੇ ਚਿੱਠੀ ਲਿਖੀ, ਪਹਿਲਾਂ ਉਹਨੇ ਲਿਖੀ ਮਹਾਰਾਜ ਤਿਆਰੀ ਕਰੋ, ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਆਨੰਦਪੁਰ ਢਾ ਦਿਆਂਗੇ ਤੁਹਾਡਾ, ਅਸੀਂ ਰਾਜਪੂਤ ਹੁੰਨੇ ਆ, ਅਸੀਂ ਕਸ਼ਤਰੀ ਹੁੰਨੇ ਆ, ਅਸੀਂ ਫਲਾਣੇ ਹੁੰਨੇ ਆ। ਮਹਾਰਾਜ ਨੇ ਚਿੱਠੀ 'ਚ ਕੋਈ ਗੱਲ ਕਹੀ, ਭੀਮ ਚੰਦਾ ਅਸੀਂ ਉਹ ਕੌਮ ਆ ਜਿਨ੍ਹਾਂ ਨੇ ਇੱਕ ਆਵਾਜ਼ ਉੱਤੇ ਸਿਰ ਦੇ ਦਿੱਤਾ। ਸਾਡੇ ਬਾਪੂ ਨੇ ਸਿਰ ਦਿੱਤਾ ਸੀ ਨਾ ਤੁਹਾਡੇ ਲਈ, ਉਦੋਂ ਤੁਹਾਡੀ ਰਾਜਪੂਤੀ ਤਲਵਾਰ ਕਿੱਥੇ ਸੀ ਤੇ ਉਦੋਂ ਤੁਹਾਡਾ ਕਸ਼ਤਰੀਪੁਣਾ ਕਿੱਥੇ ਸੀ ਭਲਾ? ਕਮਲਿਆ ਪਿਆਰ ਨਾ ਮੰਗ ਦੋ, ਨੀਲਾ ਘੋੜਾ ਇੱਕ ਦੀ ਬਜਾਏ 2 ਦਿੰਦੇ ਅਸੀਂ। ਪ੍ਰਸਾਦੀ ਹਾਥੀ ਦੀ ਗੱਲ ਸੀ ਨਾ, ਪਿਆਰ ਨਾ ਮੰਗ ਦੋ 4 ਦੇ ਦਿੰਦੇ। 2.5 ਲੱਖ ਦੀ ਚਾਨਣੀ ਮੰਗਦਾ ਸਾਂ ਨਾ, ਪਿਆਰ ਨਾ ਮੰਗ ਦੋ 5 ਲੱਖ ਦੀ ਵੀ ਦੇ ਦੇਣੀ ਬਣਾ ਕੇ। ਪਰ ਕਮਲਿਆ ਤੂੰ ਤੇ ਗੁਰੂ ਨਾਨਕ ਦੇ ਘਰ ਨੂੰ ਛਲਨ ਬਹਿ ਗਿਆ ਕਿ ਮੈਂ ਲੀਡਰ ਬੰਦਾ। ਲੀਡਰ ਬੰਦਾ ਕਿਸੇ ਦਾ ਸਕਾ ਨਹੀਂ, ਉਹ ਸ਼ੇਰੇ ਪੰਜਾਬ ਲੈ ਗਿਆ ਆਪਣੇ ਨਾਲ ਸਾਰਾ ਕੁਝ। ਲੀਡਰ ਬੰਦੇ ਨੇ ਸਿਰਫ ਆਪਣਾ ਵੋਟ ਬੈਂਕ ਵੇਖਣਾ ਹੈ ਵੀ ਮੈਨੂੰ ਮੇਰੇ ਨਾਲ ਬੰਦੇ ਕਿੰਨੇ ਜੁੜਦੇ ਆ। ਆ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਲੰਘੀ, ਕਰੋੜਾਂ ਰੁਪਈਆਂ ਦੇ ਬੋਰਡ ਛੜਕਦੇ ਲੱਗੇ, ਸਿਰ ਤੇ ਇੱਕੋ ਹੀ ਬੰਦਾ ਜੋੜਦਾ, ਮਹਾਰਾਜ ਦੀ ਫੋਟੋ ਅੱਗੇ ਜੋੜ ਕੇ ਖਲੋਤਾ, ਬਸ ਇੱਕੋ ਹੀ ਹੈ ਬੰਦਾ। ਬਾਕੀ ਇਹ ਗੁਰੂ ਤੇਗ ਬਹਾਦਰ ਤੁਹਾਡਾ ਇਕੱਲਿਆਂ ਦਾ, ਬਾਕੀ ਹੋਰ ਕਿਸੇ ਦਾ ਨਹੀਂ ਹੈ। ਲੀਡਰ ਬੰਦਾ ਮੁਰਦਾ ਪਿਆ ਹੋਵੇ ਨਾ, ਉੱਥੇ ਵੀ ਚੌਧਰਪੁਣਾ ਕਰਨੋਂ ਨਹੀਂ ਰੁਕ ਸਕਦਾ। ਮਹਾਰਾਜ ਨੇ ਆਖਿਆ ਭੀਮ ਚੰਦਾ ਤੂੰ ਆ ਲੀਡਰ ਬੰਦਾ, ਰਾਜਨੀਤਿਕ ਬੰਦਾ। ਕਮਲਿਆ ਚੀਜ਼ਾਂ ਮੰਗਦੋਂ ਪਿਆਰ ਨਾਲ ਹੀ 2 ਦੀਆਂ 4-4 ਦਿੰਦੇ, ਪਰ ਜਿੱਦਾਂ ਤੂੰ ਮੰਗਦਾ ਏਦਾਂ ਨਹੀਂ। ਤੂੰ ਧਮਕੀ ਦੇਣਾ ਨਾ ਲੜਨਾ, ਲੜਨ ਨੂੰ ਵੀ ਤਿਆਰ ਆ, ਜਿੱਥੇ ਆਖੇਗਾ ਲੜਾਂਗੇ ਤੇਰੇ ਨਾਲ, ਪਰ ਏਦਾਂ ਚੀਜ਼ਾਂ ਨਹੀਂ ਦਿੰਦੇ। ਤੁਹਾਨੂੰ ਜਾਓ। ਭੀਮ ਚੰਦ ਨੂੰ ਇੰਨੀ ਅੱਗ ਲੱਗੀ, ਇੰਨੀ ਅੱਗ ਲੱਗੀ, ਕਹਿੰਦਾ ਫੌਜਾਂ ਤਿਆਰ ਕਰੋ, ਮੈਂ ਗੁਰੂ ਦੇ ਗਲ ਪੈ ਜਾਣਾ। ਸਾਰਾ ਟੱਬਰ ਇਕੱਠਾ ਹੋ ਗਿਆ ਭੀਮ ਚੰਦ ਦੇ ਕੋਲ। ਭੀਮ ਚੰਦਾ ਰਹਿਣ ਦੇ, ਨਾ ਕਰ, ਤੇਰੇ ਪੁੱਤ ਦਾ ਵਿਆਹ ਵਾ, ਨੁਕਸਾਨ ਹੋਊਗਾ, ਪੁੱਤ ਵਿਆਹ ਲਈਏ ਫਿਰ ਗੁਰੂ ਨਾਲ ਲੜਾਂਗੇ। ਪਰ ਭੀਮ ਚੰਦ ਕਿੱਥੋਂ ਆਖੇ ਲੱਗੇ।
ਭੀਮ ਚੰਦ ਦਾ ਸਕਾ ਸਾਲਾ ਆ ਗਿਆ ਕਿਰਪਾਲ ਚੰਦ ਕਟੋਚੀਆ। ਉਹ ਕਹਿੰਦਾ ਭਾਈਆ ਰਹਿਣ ਦੇ, ਲੜਨਾ ਹੀ ਆ ਨਾ, ਲੜਨਾ ਹੀ ਆ ਨਾ, ਮੁੰਡਾ ਵਿਆਹ ਲਈਏ ਫੇਰ ਲੜਦੇ ਆ। ਪਰ ਭਾਈਆ ਕਿੱਥੇ ਆਖੇ ਲੱਗੇ, ਭਾਈਆ ਮਾਰ ਮਾਰ ਛਾਤੀ ਦੇ ਹੱਥੇ ਵੱਧਦਾ ਜਾਵੇ ਅੱਗੇ। ਕਿਰਪਾਲ ਚੰਦ ਕਟੋਚੀਆ ਨੇ ਆਖਿਆ ਕੋਈ ਨਹੀਂ, ਤੇਰਿਆ ਵੀ ਸਾਡੇ ਕੋਲ ਇਲਾਜ ਹੈਗਾ, ਤੂੰ ਕਿਸੇ ਕੋ ਸੂਤ ਨਹੀਂ ਆਉਣਾ, ਭੈਣ ਕੋ ਸੂਤ ਆਏਗਾ। ਜਿਹੜੇ ਬੰਦੇ ਕਿਸੇ ਕੋ ਸੂਤ ਨਾ ਆਉਣ, ਘਰ ਵਾਲੀ ਕੋ ਸੂਤ ਆ ਜਾਂਦੇ ਹੁੰਦੇ। ਕਈਆਂ ਨੂੰ ਐਡਾ ਤਰੀਕਾ ਹੁੰਦਾ, ਕਹਿਣਗੇ ਸਿੱਧਾ ਘਰ ਵਾਲੀ ਨੂੰ ਜਾ ਕੇ, ਸਰਦਾਰ ਨੂੰ ਕਹਿਆ ਕੰਮ ਕਰ, ਪਤਾ ਵੀ ਇਹਨੇ ਉਦਾਂ ਮੰਨਣਾ ਨਹੀਂ, ਇਹਨੇ ਚਾਬੀ ਉੱਥੋਂ ਘਮਾਉਣੀ ਆ ਵੀ ਇਹ ਮੰਨਿਆ ਜਾਣਿਆ। ਇਹ ਕਹਾਣੀ ਘਰ ਘਰ ਦੀ ਆ ਵੀ ਮੰਗ ਸੀ ਨੌਜਵਾਨਾਂ ਦੀ। ਇਹ ਗੱਲ ਮੈਂ ਤੁਹਾਨੂੰ ਫਿਰ ਸੁਣਾ ਦਿੰਦਾ। ਬੀਬੀਆਂ ਬੈਠੀਆਂ, ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦਾ। ਬੰਦੇ ਜਿੱਥੇ ਮਰਜੀ ਸਾਰੀ ਦਿਹਾੜੀ ਰੋਬ ਪਾਈ ਜਾਣਾ, ਕਰ ਦਿਆਂਗੇ ਜੋ ਕਰ ਦਿਆਂਗੇ। ਜਦੋਂ ਗੱਡੀ ਅੰਦਰ ਐਂਟਰ ਹੁੰਦੀ ਆ ਨਾ ਘਰ 'ਚ, ਰੋਬ ਨਾਲ ਹੀ ਲੌਕ ਕਰਨਾ ਪੈਂਦਾ, ਕਿਉਂਕਿ ਹੁਣ ਵਾਹ ਠਾਡੇ ਨਾ ਪੈਣਾ ਘਰ ਦੇ ਅੰਦਰ। ਤੇ ਘਰ 'ਚ ਹੋਣਾ ਵੀ ਚਾਹੀਦਾ ਜਿਹੜਾ ਬੰਦਾ ਘਰ ਰਹਿੰਦਾ, ਕਿਉਂਕਿ ਰਾਜਾ ਹੈ ਨਾ। ਰਾਜੇ ਨੇ ਐਲਾਨ ਕਰ ਦਿੱਤਾ ਵੀ ਮੇਰੇ ਰਾਜ ਭਾਗ 'ਚ ਉਹ ਬੰਦਾ ਆਵੇ ਜਿਹੜਾ ਘਰੋਂ ਨਹੀਂ ਡਰਦਾ। ਇਹ ਨੌਜਵਾਨਾਂ ਦੀ ਸਪੈਸ਼ਲ ਮੰਗਦੇ ਆ, ਉਹ ਬੰਦਾ ਆਵੇ ਜਿਹੜਾ ਘਰੋਂ ਨਹੀਂ ਡਰਦਾ। ਜਿਹੜਾ ਜਿੱਤ ਗਿਆ ਉਹਨੂੰ ਘੋੜਾ, ਜਿਹੜਾ ਹਾਰ ਗਿਆ ਉਹਨੂੰ ਸੇਬ। ਬੜੇ ਆਏ, ਸਾਰੇ ਹਾਰ ਗਏ। ਪਿੰਡੋਂ ਬਾਹਰ ਵਾਰ ਨਾ ਦੋਵੇਂ ਜੀ ਰਹਿੰਦੇ, ਤੇ ਘਰ ਵਾਲੀ ਕਹਿੰਦੀ ਵੀ ਡਰਦਾ ਤੇ ਤੂੰ ਮੇਰੇ ਤੋਂ ਬਹੁਤ ਹਾਂ। ਉਹ ਝੂਠ ਸੱਚ ਮਾਰ ਕੇ ਘੋੜਾ ਹੀ ਜਿੱਤ ਲਿਆ। ਜਾ ਕੇ ਉਦਾਂ ਹੀ ਕਹਿੰਦੀ ਮੈਂ ਨਹੀਂ ਡਰਦਾ, ਮੈਂ ਨਹੀਂ ਪਰਵਾਹ ਕਰਦਾ। ਲਓ ਜੀ ਬੰਦਾ ਆ ਗਿਆ, ਮੁੱਛਾਂ ਨੂੰ ਤਾ ਦੇ ਕੇ ਰਾਜੇ ਨੂੰ ਆ ਕੇ ਆਂਦਾ ਆਪਾਂ ਦੇ ਨਹੀਂ ਡਰਦੇ। ਅਜੇ ਤੇ ਆਓ ਕੋਟੀ ਸੇਖਾਂ ਦੇ ਲਾਗੇ ਵੀ ਦਾ ਘਰ ਕੰਬਣੀਆਂ ਪਹਿਲਾਂ ਛਿੜ ਜਾਂਦੀਆਂ। ਏਦਾਂ ਹੀ ਕਹਿੰਦੇ ਸਾਰੇ। ਉਹ ਕਹਿੰਦਾ ਮੈਂ ਜਾਣੀ ਕਿ ਡਰਦਾ ਨਹੀਂ, ਪਰਵਾਹ ਨਹੀਂ ਕਰਦਾ। ਰਾਜਾ ਬੜਾ ਖੁਸ਼ ਹੋਇਆ ਵੀ ਇੱਕ ਮਰਦ ਤੇ ਨਿਤਰਿਆ। ਉਹਨੇ ਕਾਲੇ ਰੰਗ ਦਾ ਘੋੜਾ ਦੇ ਦਿੱਤਾ ਉਸ ਬੰਦੇ ਨੂੰ, ਤੇ ਬੰਦਾ 15 ਮਿੰਟ ਹੀ ਵਾਪਸ ਆ ਗਿਆ। ਰਾਜਾ ਕਹਿੰਦਾ ਆ ਗਿਆ, ਕਹਿੰਦਾ ਘੋੜੇ ਦਾ ਰੰਗ ਚੇਂਜ ਕਰੀਏ, ਚਿੱਟਾ ਕਰ ਲਈਏ, ਕਾਲਾ ਨਹੀਂ ਕਰਨਾ। ਕਹਿੰਦਾ ਕਿਉਂ? ਤੋਹਫਾ ਤੇ ਤੋਹਫਾ ਹੀ ਹੁੰਦਾ, ਚਿੱਟਾ ਕੀ ਤੇ ਕਾਲਾ ਕੀ? ਤੈਨੂੰ ਕਾਲਾ ਦੇ ਤਾਂ ਕਹਿੰਦਾ ਨਹੀਂ ਚਿੱਟਾ ਕਰਨਾ। ਕਹਿੰਦਾ ਕਿਉਂ, ਕਾਰਨ ਕੀ ਆ? ਕਹਿੰਦਾ ਜਿਹੜੀ ਮੇਰੀ ਘਰ ਵਾਲੀ ਬੈਠੀ ਆ ਨਾ, ਉਹ ਕਹਿੰਦੀ ਨਹੀਂ ਰੰਗ ਚਿੱਟਾ ਲੈ ਕੇ ਆ। ਰਾਜਾ ਕਹਿੰਦਾ ਘੋੜਾ ਬੰਨ ਤੇ ਸੇਬ ਚੁੱਕ, ਤੇਰੀ ਤੇ ਘੋੜੇ ਦੇ ਰੰਗ ਤੱਕ ਨਹੀਂ ਚੱਲਦੀ, ਬਾਕੀ ਤੇਰੀ ਜਿੰਨੀ ਕਿ ਚੱਲਦੀ ਹੋਣੀ ਮੈਨੂੰ ਪਤਾ ਲੱਗ ਗਿਆ ਸਾਰਾ। ਬੰਦਾ ਚੱਲ ਗਿਆ। ਰਾਜਾ ਰਾਤ ਨੂੰ ਲੰਮੇ ਪੈ ਗਿਆ, ਤੇ ਵਜ਼ੀਰ ਆ ਗਿਆ ਰਾਤ 12 ਵਜੇ। ਤੇ ਵਜ਼ੀਰ ਬੂਹਾ ਖੜਕਾ ਕੇ ਕਹਿੰਦਾ ਰਾਜਾ ਸਾਹਿਬ ਬੂਹਾ ਖੋਲੋ, ਰਾਜਾ ਸਾਹਿਬ ਬੂਹਾ ਖੋਲੋ। ਉਹਨੇ ਬੂਹਾ ਖੋਲ੍ਹਤਾ। ਵਜ਼ੀਰ ਕਹਿੰਦਾ ਵੀ ਜਿੱਤੇ ਨੂੰ ਘੋੜਾ ਤੇ ਹਾਰੇ ਨੂੰ ਸੇਬ, ਆ ਵੀ ਕੋਈ ਚੀਜ਼ ਆ ਦੇਣ? ਕੋਈ ਦੇਣਾ ਇਹਦੇ ਆਟਾ ਦੇਣੋ, ਕਣਕ ਦੇਣੋ, ਚੌਲ ਦੇ ਦੇਣੋ। ਸੇਬ ਕੌਣ ਦਿੰਦਾ ਹੁੰਦਾ ਹਾਰੇ ਨੂੰ? ਰਾਜਾ ਮੂੰਹ ਢਿੱਲਾ ਜਾ ਕਰਕੇ ਕਹਿੰਦਾ ਵੀ ਦੱਸੀ ਨਾ ਕਿਸੇ ਨੂੰ। ਕਹਿੰਦਾ ਕੀ? ਕਹਿੰਦਾ ਰੱਖਿਆ ਤੇ ਕਣਕ ਚੌਲ ਹੀ, ਪਰ ਮੇਰੇ ਵਾਲਿਆਂ ਦੀ ਸੇਬ ਹੀ ਰੱਖਣਾ। ਵਜ਼ੀਰ ਕਹਿੰਦਾ ਵੀ ਸੇਬ ਨਵਾਂ ਚੀਰ ਕੇ ਲਿਆਵਾਂ ਕਿ ਦੁਪਹਿਰ ਵਾਲਾ ਚੱਲੂਗਾ? ਰਾਜਾ ਸਾਹਿਬ ਹੈਗੇ ਤੇ ਤੁਸੀਂ ਵੀ ਸੇਬ ਵਾਲੇ ਜੇ, ਤੁਹਾਡੀ ਤਾਂ ਇੱਥੋਂ ਤੱਕ ਨਹੀਂ ਚੱਲਣ ਡਈ। ਰਾਜਾ ਬੈਠਾ ਸੇਬ ਖਾਵੇ, ਤੇ ਰਾਜਾ ਵਜ਼ੀਰ ਨੂੰ ਪੁੱਛਦਾ ਵੀ ਤੂੰ ਰਾਤ 12 ਵਜੇ ਕੱਲ ਹੀ ਆ ਗਿਆ, ਦਿਨੇ ਆ ਜਾਣਾ, ਤੈਨੂੰ ਅੱਧੀ ਰਾਤ ਹੀ ਆਉਣਾ ਸੋਚਦਾ ਸੀ, ਨੀਂਦ ਖਰਾਬ ਕਰ ਦਿੱਤੀ। ਵਜ਼ੀਰ ਵੀ ਕੰਧ ਵੱਲ ਨੂੰ ਮੂੰਹ ਕਰਕੇ ਆਂਦਾ ਆਉਣਾ ਤੇ ਮੈਂ ਦਿਨੇ ਹੀ, ਮੇਰੇ ਵਾਲੀ ਆਂਦੀ ਹੁਣੇ ਪੁੱਛ ਕੇ ਆ, ਇਸ ਕਰਕੇ ਮੈਂ ਰਾਤ ਆ ਗਿਆ। ਇਸ ਕਰਕੇ ਬਹੁਤ ਇਹ ਕਹਾਣੀ ਘਰ ਘਰ ਦੀ, ਬਹੁਤੀ ਦੁਨੀਆ ਸੇਬ ਵਾਲੀ ਤੁਰੀ ਫਿਰਦੀ। ਮੈਂ ਦੁਆਬੇ 'ਚ ਕਿਤੇ ਸੁਣਾ ਤੇ ਬੈਠਾ, ਮੈਨੂੰ ਮਗਰੋਂ ਫੋਨ ਆ ਗਿਆ, ਕਹਿੰਦੇ ਬਾਬਾ ਜੀ ਵਕਤ ਪਾਤਾ। ਮੈਂ ਕਿਹਾ ਕਿਉਂ? ਕਹਿੰਦਾ ਜਿਹੜਾ ਘਰੋਂ ਡਰਦਾ ਲੋਕੀ ਜਾਂਦੇ ਸੇਬ ਵਾਲਾ ਤੁਰਿਆ ਆਉਂਦਾ ਏ। ਇਹ ਨਾ ਵੀ ਤੁਸੀਂ ਕਿਸੇ ਨੂੰ ਕਹਿ ਦੋ ਤੇ ਮੇਰਾ ਧਰਮਕੋਟ ਪ੍ਰੋਗਰਾਮ ਬੰਦ ਕਰਦਾ, ਅਗਲਾ ਉੱਥੇ ਡੰਡਾ ਲੈ ਖਲੋਤਾ ਵੀ ਇਹਨਾਂ ਨਾ ਪਵਾਇਆ ਹੀ ਮੇਰਾ। ਇਹ ਭਾਈ ਕਹਾਣੀ ਘਰ ਘਰ ਦੀ ਆ। ਘਰ ਦੇ ਵਿੱਚ ਮੀਆਂ ਬੀਬੀ ਦੇ ਪਿਆਰ ਦੀ ਖੇਡ ਆ। ਰਾਜੇ ਭੀਮ ਚੰਦ ਦੀ ਘਰ ਵਾਲੀ ਆ ਕੇ ਕਹਿੰਦੀ ਰਾਜਾ ਨਹੀਂ ਲੜਨਾ, ਮੁੰਡਾ ਵਿਆਹਣਾ ਪਹਿਲਾਂ, ਮੁੰਡਾ ਵਿਆਹ ਲਈਏ ਫਿਰ ਲੜਾਂਗੇ। ਜਿਹੜਾ ਰਾਜਾ ਸਵੇਰ ਦਾ ਛਾਤੀ ਤੇ ਹੱਥ ਮਾਰਦਾ ਹੈ, ਰਾਜਾ ਮੁੜ ਕੇ ਚੁੱਪ। ਲਓ ਜੀ ਲੜਾਈ ਗਈ ਟਾਲ। ਥੋੜੇ ਚਿਰ ਬਾਅਦ ਮਹਾਰਾਜ ਨੇ ਇੱਕ ਸ਼ਹਿਰ ਵਸਾਇਆ ਜਿਹਦਾ ਨਾਂ ਰੱਖਿਆ ਪੌਂਟਾ ਸਾਹਿਬ। ਕੀਤੇ ਦਰਸ਼ਨ ਤੁਸੀਂ ਬਹੁਤਿਆਂ ਨੇ ਪੌਂਟਾ ਸਾਹਿਬ ਦੇ। ਤੇ ਪੌਂਟਾ ਸਾਹਿਬ ਮਹਾਰਾਜ ਨੇ ਉੱਥੇ ਵਸਾਇਆ ਵਾ ਜਿੱਥੇ ਭੀਮ ਚੰਦ ਨੇ ਮੁੰਡਾ ਵਿਆਹਣ ਜਾਣਾ ਵਾ, ਤੇ ਰਾਹ ਇੱਕੋ ਹੀ ਪੈਂਦਾ, ਤੇ ਰਾਜ ਮਹਾਰਾਜ ਨੇ ਸ਼ਹਿਰ ਵਸਾਤਾ। ਵਸਾਇਆ ਜਾਣ ਬੁੱਝ ਕੇ। ਭੀਮ ਚੰਦ ਜੇ ਤੈਨੂੰ ਰਾਜਨੀਤੀ ਆਉਂਦੀ, ਸਾਨੂੰ ਕਿਤੇ ਘੱਟ ਆਉਂਦੀ ਆ। ਭੀਮ ਚੰਦ ਦੇ ਮੁੰਡੇ ਦਾ ਵਿਆਹ ਆ ਗਿਆ, ਤੇ ਉਹਨੂੰ ਪਤਾ ਵੀ ਰਾਜ ਪੌਂਟਾ ਸਾਹਿਬ ਮਹਾਰਾਜ ਨੇ ਡੇਰਾ ਬਣਾ ਲਿਆ। ਮੁੰਡਾ ਵਿਆਹਣ ਤੁਰ ਪਿਆ, ਤੇ ਕਹਿੰਦਾ ਵੀ ਬਰਾਤੀ ਦੇ ਲੈ ਕੇ ਜਾਣੇ ਫੌਜ ਵੀ ਤਿਆਰ ਕਰੋ, ਗੁਰੂ ਦਾ ਪੌਂਟਾ ਸਾਹਿਬ ਢਾਹ ਦੇਣਾ, ਸਮਾਨ ਖੋਹ ਲੈਣਾ, ਤੇ ਗੁਰੂ ਦਾ ਸਿਰ ਵੱਢ ਕੇ ਤੇ ਦਰਿਆ ਜਮਨਾ 'ਚ ਸੁੱਟ ਦੇਣਾ। ਸੂਈਏ ਨੇ ਜਾ ਕੇ ਮਹਾਰਾਜ ਨੂੰ ਦੱਸਿਆ, ਮਹਾਰਾਜ ਮੁੰਡਾ ਲੱਗਾ ਜੇ ਵਿਆਹਣ ਰਾਜਾ, ਤੇ ਰਾਜੇ ਨੰਗਣਾ ਐਂਦੀ ਆ ਜਾਂਦੀ, ਆਪਾਂ ਸ਼ਹਿਰ ਬਣਾ ਲਿਆ।
ते पातशाह गुरदेव उन्हें करनी है लड़ाई, बराती घट फौजी ज्यादा लैके आउंदा। महाराज कहते तुसीं भी मोर्चे बाहर खलो के ला लो, आप जे लड़ना ही है तो फिर लड़ाई च सही। सिखां ने मोर्चे लाले तो किसी ने जाके राजे भीम चंद नूं दस्सिया भीम चंद खेड लम्मी हो जानी है, जे तू लड़ना तो गुरु भी लड़ तू तैयार खलोता। गुरु ने मोर्चे ला लिया तो लड़ाई पता नहीं 10 दिन चलनी है, 20 दिन चलनी है, महीना जो नहीं, तू मुंडा विआउणा, काम सारा इत्थे रह जाना। कहंदा फिर कहंदा हुण गुरु ने लंघण तो नहीं देना, पर किसी तरीके लंघीए तो सही। राजे भीम चंद ने महाराज नूं फिर चिट्ठी लिखी, कहंदा महाराज लड़ाई छड्डिए, मैं विआउणा वा मुंडा ते मैनूं राह दे दो शहर दे विचों। शहर च है राह भी इहो आ, होर किते राह भी कोई नहीं हैगा, तुसीं विच शहर बनाता। महाराज कहंदे भरोसा जिंदगी 'च एक बार हुंदा वा, बार बार भरोसा करन वाला भी बेवकूफ बन जांदा कई वारी। तेरे ते भरोसा नहीं किया जा सकता। भीम चंदा तू नकम्मा बंदा, तू भरोसा गवा लिया। जिंदगी 'च सब कुछ गवाच जाए, किसी का भरोसा ना गवाचे। जो भरोसा गवाचा तुसीं मनों लथ जाना। जिहड़ा बंदा किसी मनों लथ गया, फिर वह बंदा उस माला च फिट नहीं हो जाना, जिन्ना मर्जी जोर ला लवे, मनों ना कोई लथ जाए। राजा भीम चंद कहना महाराज फिर मेरे मुंडे का विआह रुक जू। महाराज कहते इन्नी नीत माड़ी नहीं साडी, एक लाड़ा बंदे 3 जेड़े मर्जी नगाला असीं राह दे दिंदे आ, जल पानी भी छकावांगे, बाकी सारी जंज पहाड़ां बनी खज्जल हो के जाऊगी तुहाडी। साडे लो 2 दिनां च पहुंचो, साडे लो 4 दिनां च पहुंचो, राह नहीं देना असीं, अड़ी आ साडी। महाराज ने भीम चंद दा मुंडा नगा दिता, 3 बंदे नगा दिते। भीम चंद के मुंडे का विआह भी हो गया, लावां भी हो गया, तो भीम चंद वैसे ही 2 दिन लेट पहुंचा, क्योंकि आया ही पहाड़ां थणी बेचारा धक्के खांदा। जदों मुंडे के विआह च पहुंचा तो जांदे नूं विआह हो गया, तो भीम चंद का जिहड़ा कुड़म सी फतेह शाह, वो भीम चंद नूं आवाज़ मार के कहंदा कुड़मा अगों पिछों तो लेट चल जांदी, मुंडे के विआह ते नहीं पहुंचा, लेट आया। मारिया तो उन्हें टौंट, ते भीम चंद नूं अग लगी ते कहंदा फतेह शाह आ तेरे दरवाजे ते बैठा 10वां गुरु तेरे नाल बिल्कुल दरिया के कंढे उत्ते, इन्हें मेरा रोकिया राह, बस मैं मुंडा विआउण तक डीकना सी, मेरा गया वा पुत विआया, हुण गुरु नूं दसांगे। राजे महाराजा नाल मत्था लाईदा किदां, असीं कर ली आ गल एक, गुरु दा पौंडा साहिब ढा के चीज़ां खो के गुरु दा सिर वड्ड के दरिया च सुੱਟ के जावांगे। फतेह शाह दा कुड़म कहंदा तुसीं गुरु नाल लड़ना। हाँ, फतेह शाह कहना मैं तो महाराज नूं विआह च सद्दिया है, मेरी कुड़ी का विआह वा, मेरी तो बनती महाराज ने माड़ी मोटी। महाराज नहीं आए, आओ महाराज की भूआ का पोता आया वा, सगन लैके महाराज ने घल्लिया 5 लाख रुपये का। भीम चंद नूं होर अग लगी, कहंदा फतेह शाह कुड़माचारी साडे ना ते सज्जनताई गुरु ना, जा तेरी धी छड्डी हुणे, तेरी धी छड्डी नहीं विआह के खड़ूगा मेरा पुत। जे चाहना भी तेरी धी वसे, जे चाहना तेरी धी विआह के खड़िए, ते गुरु दे बंदे बन ला, गुरु दा समान खोला सारा, साडे नाल तैयारी कर, असीं गुरु नाल 2 हत्थ करने। महाराज दी भूआ दे पुत बाबे संगो शाह नूं पता भी इत्थे काम वध सकदा, उन्हें छेती छेती समान बनिया, घोड़े ते बैठा ते सीधा ही महाराज कोल आ गया, कहंदा महाराज मुंडा गया जे विआहिया, हुण होनी जे लड़ाई, उन्होंने सानू पाउणा घेरा। सच्चे पातशाह कहंदे जे उन्हां घेरा पाउणा तां असीं किहड़े घट आ, लत्त थल्लिओं नहीं लंघना, बस गल इत्थे निपड़दी आ, झुक के नहीं। असीं गुरु नानक दे घर दे सिख हाँ, प्यार ना मंगे तो सिर दे दिए, धक्के ना करे, कोई जबरदस्ती करे तो कुछ भी नहीं। पंगाणी पिंड दे विच मोर्चे लाओ, एक बन्ने 22 स्टेटां दे 22 राजे ते 19 साल की उम्र गुरु कलगीधर पातशाह दी महाराज पिंड पंगाणी च मोर्चा ला के बैठे 19 सालों की उम्र च। होया कि महाराज दे डेरे विच ना 500 मंत्र रहिंदा है, उदासी साधु। उन्होंने वेख्या भी इत्थे लड़ाई होनी, लंगर लगते ही, देसी घ्यो के तड़के लगते ही, बड़े आनंद बजे ही, चुप करके घराड़े मारते होंगे, ना पुछण वाला ना कोई सदन वाला। आ महाराज ने नवा ही काम पाता भी लड़ाई होनी है। 499 रातों रात ही हड्डियां नूं थुक ला गए, वो पता ही ना लगा किधर नूं पै, कल्ला मंत कृपाल दास बचिया। अगले दिन लड़ाई शुरू हुई, एक बने 22 स्टेटां दे 22 राजे, एक बने गुरु कलगीधर पातशाह, चढ़ती जवानी, 19 साल की उम्र, अपनी जिंदगी का पहला जंग पिंड पंगाणी च लड़न लगे।
महाराज के 5 भूआ के पुत बड़ी बहादरी नाल लड़े। बाबे संगो शाह होनी, बाबे जीत मल होनी, बाबा गुलाब दास वर्गे, बाबा मेरी चंद वर्गे ऐ रीझ नाल लड़े। जो भूआ के पुत अगे अगे लड़ते होण ते गुरु नूं किन्ना चाह होगा। भरा लड़ते ही अगे अगे महाराज ਸਿੰਘਾਂ ने बहादरी विखाई, योधिया ने वध वध के वार किए ते महाराज नीले घोड़े ते सवार। महाराज नूं फड़न वास्ते एक पठान आया, इहदा नाम आ हयात खां। ये पहला महाराज को नौकरी करता रहा तो लालची हो गए तो उधर चल गया दूजे बन्ने। ये आ गया महाराज नाल लड़न। ये पता की कह के आया, कहंदा इस बाबे नूं ते मैं बन लियाउणा, मैं इत्थे ही रहा डेरे च तनख्वाह लैंदा रहा, कोई नहीं इन्हां कोल लड़न वाला, कोई नहीं इन्हां कोल मरन वाला। हयात खां तुरिया आवे मैदाने जंग नूं ते महाराज नीले घोड़े ते सवार ते महाराज दे कोल खलोता महंत कृपाल दास उदासी। नीला चोला, डेढ़ नीली चादर, भगवी चादर, भगवा चोला, सिर ते वड्डी सारी भगवी पग, गले च माला ते उच्ची उच्ची करे सतनाम श्री वाहिगुरु, सतनाम श्री वाहिगुरु। जदों पठान दा बच्चा आउंदा वेख्या ते महाराज दे चरण घुट के फड़ के कहंदा महाराज मैनूं घल्लिओ माड़ा जा। महाराज कहंदे कोई गाजर मूली पुੱਟਣ वाला काम है भी वो पठाना दा मुंडा, तुसीं साध बाबे तू ਉਹਦੇ ਨਾਲ लड़ के की करना। कहंदा महाराज मैं थोड़ा लड़ना, लड़ना ते तुसीं आ, मेरा बस ना ही बनाउणा। महाराज कहते महंत जी बाणी पढ़िए पढ़ाइए, कित्थे पठान कित्थे तुही, लड़िया जाऊ। हाथ जोड़ के कहता सच्चे पातशाह जे तू सिर ते हथ रख दिता ना, हिमालया पर्वत ना बन के तेरे पैरों च रख दियां ते फिर आखी कला कड़ाह खाना बाबा नहीं, महंत नहीं। जदों गल तेरे ते आउणी आ फिर नहीं वेख्या जाना कुछ भी। महाराज कहते लड़ना कदे नहीं, ओहदे कोल तलवार, ओहदे कोल तीर, तेरे कोल की आ? ते डंडा तां करके कहंदा मेरे को कुतका। निहंग सिंह जिहदे नाल शरदाई रगड़दे आ उहनूं कहंदे सलोतर। कऊ दी लक्कड़ दा बनिया सी कुतका महंत कृपाल दास कोल ਜਦੋਂ शरदाई रगड़ी दी छोटा ही छोटा ਸੀ ਉਹਦੇ ਚ ਵੀ ਕੋਕੇ ਜੜੇ ਹੀ ਥਾਂ ਥਾਂ ਦੇ ਉੱਤੇ। ਕਹਿੰਦਾ ਮਹਾਰਾਜ ਹੋਊ ਤਲਵਾਰ ਉਹਦੇ ਕੋ, ਆ ਮੇਰੇ ਕੋਲ ਡੰਡਾ ਹੈਗਾ। ਮਹਾਰਾਜ ਕਹਿੰਦੇ ਡੰਡੇ ਨਾਲ ਲੜਿਆ ਜਾਓ। ਉਹ ਫੇਰ ਕਹਿੰਦਾ ਮਹਾਰਾਜ ਲੜਾਉਣਾ ਤੁਸੀਂ ਆ, मैं नहीं लड़ना, मेरा तो ना ही बनना। महाराज ने दिता थापड़ा ते महंत कृपाल दास ठमक ठमक करदा मैदाने जंग तुरे आवे। लोकी खलो गए वेखण भी एडा मोटा साध ते सबूता तुम्बा खा जाने वाला पठान। गल बनू किदां, पासे ना भंज जाना है उम्र दे विच महंत दे किते। महंत नूं सामने खलोता वेख के ते हयात खां पठान आवाज मार के कहंदा महंता गुरु की फौज चों बहादुर मर गए, तेरे अरगे बाबे बजे मेरे नाल लड़न वास्ते। महंत कृपाल दास कहंदा मेरियां चपेड़ां झल जा गुरु तक फेर जाई, मेरियां झल के चले जाना। पठान नूं इन्ना गुस्सा चढ़िया उन्हें तलवार दा भरवां वार कीता। महंत कृपाल दास ने कुतके दे उत्ते अपनी कृपान रोक ली, डंडा अगे कर दिता। कृपान वजी उत्थे आके जिथे नग जड़िया सी ते पठान दी कृपान अध चों टुट गई। जदों दी कृपान टुट गई हुण वारी आ महंत दी ते महंत दे हाथ च सलोतर दो हाथां च फड़िया घुट के डंडा। हुण उन्हें जो कुछ किया वो गुरु कलगीधर पातशाह ने 75 नाटक च लिखिया, जिन्हां ने तुहाडे चों 75 नाटक पढ़िया। महाराज ने महंत लड़दा वेख्या ते फिर पातशाह ने नाल ही लिख दिता। पातशाह कहंदे कृपाल कोपियां कुतको संभारी। कोपियां कहंदे गुस्से नूं, कृपाल उहदा नाम आ, कुतको कहंदे आ डंडे नूं। कृपाल कोपियां कुतको संभारी, हाथी खान हयात के सीस झारी। उहदे सिर च मारिया डंडा। होया की कहंदे उठी छिछ इच्छं कड़ा नेज चोरंग, मानो माखनंग मटकी कान फोरंग। दवापर युग दे महाराज ने उदाहरण वेखो दित्ती महंत दी। कहंदे दवापर युग च कृष्ण भगवान नूं मक्खण खाण दी बड़ी आदत सी। मां हो गई तंग ते मां ने मटका बन दिता छत नाल। कृष्ण नूं 2 दिन ते मक्खण लभा ना, ते तीजे दिन मक्खण गया लभ पई ते छत ना वज्जा। ते कृष्ण भगवान लावे हिसाब भी मक्खण खाना ते जगह उच्ची आ। स्कीम लाई ते सदामा सद लिया। सदामा बंदा भोला, कृष्ण बंदा शैतान, है भगवान। ते सदामे नूं कहंदा सदामिया मक्खण खाना ही। ढिड ते हत्थ फिर के कहंदा 2 दिन हो गए एक पेड़ा भी नहीं मिलिया। अगे 2-2 खांदे हुंदे आ, पता नहीं मक्खण तेरी मां ने कित्थे रख दिता। कृष्ण भगवान कहंदा अज पेड़े 3 दूँ, अगे 2 दिन ना अज 3 दूँ। कहंदा की करना? कृष्ण भगवान सदामे नूं आंदा भी गोडियां भार हो जाए करी माड़ा जा।
ਸੁਦਾਮਾ ਬੰਦਾ ਭੋਲਾ ਗੋਡਿਆਂ ਭਾਰ ਹੋਇਆ, ਕ੍ਰਿਸ਼ਨ ਮਾਰ ਕੇ ਛਾਲ ਉਹਦੇ ਲੱਕ ਤੇ ਚੜ ਗਿਆ, ਉੱਚਾ ਹੋ ਕੇ ਮਟਕੇ ਨੂੰ ਪੂਰੇ ਜ਼ੋਰ ਨਾਲ ਹੱਥ ਮਾਰਿਆ, ਮਟਕਾ ਟੁੱਟਾ, ਮੱਖਣ ਜ਼ਮੀਨ ਉੱਤੇ ਖਿਲਰਿਆ। ਗੁਰੂ ਕਲਗੀਧਰ ਪਾਤਸ਼ਾਹ ਨੇ ਉਦਾਹਰਨ ਦੇ ਕੇ ਆਖਿਆ, ਜਿਵੇਂ ਦੁਆਪਰ ਯੁੱਗ ਦੇ ਅੰਦਰ ਕ੍ਰਿਸ਼ਨ ਭਗਵਾਨ ਮਟਕਾ ਤੋੜ ਕੇ ਮੱਖਣ ਖਿਲਾਰਿਆ ਕਰਦਾ ਸੀ, ਸਾਡੇ ਮਹੰਤ ਕਿਰਪਾਲ ਦਾਸ ਨੇ ਸੋਟਾ ਮਾਰ ਕੇ ਪਠਾਨ ਦਾ ਸਿਰ ਭੰਨਿਆ। ਗੁਰੂ ਕਲਗੀਧਰ ਪਾਤਸ਼ਾਹ ਦੇ ਲਿਖਣ ਮੁਤਾਬਕ ਹੈ, ਕਿਉਂਕਿ ਮਹਾਰਾਜ ਨੇ ਜੋ ਵੇਖਿਆ ਉਹ ਲਿਖਿਆ, ਕਿਸੇ ਕਵੀ ਨੇ ਨਹੀਂ ਲਿਖਿਆ ਆਮ। ਅੱਖੋਂ ਡਿੱਠਾ ਹਾਲਿਆ, ਉਠੀ ਛਿਛ ਇਛੰ ਕੜਾ ਮੇਜ ਜੋਰੰਗ, ਮਾਨੋ ਮਾਖਨੰ ਮਟਕੀ ਕਾਨ ਫੂਰੰਗ। ਕਹਿੰਦੇ ਮਹੰਤ ਕਿਰਪਾਲ ਦਾਸ ਨੇ ਸੋਟਾ ਏਡੇ ਜ਼ੋਰ ਨਾਲ ਮਾਰਿਆ ਕਿ ਉਹਦਾ ਖੋਪੜ ਟੁੱਟ ਕੇ ਨਾ ਪਠਾਨ ਦਾ ਖੂਨ ਤੇ ਮਿੱਝ ਧਰਤੀ ਦੇ ਉੱਤੇ ਖਿਲਰ ਗਿਆ। ਉਦਾਹਰਨ ਦਿੱਤੀ ਮਹਾਰਾਜ ਨੇ ਕ੍ਰਿਸ਼ਨ ਭਗਵਾਨ। ਮਹੰਤ ਕਿਰਪਾਲ ਦਾਸ ਹੁਣ ਮਹਾਰਾਜ ਵੱਲ ਤੁਰਿਆ ਆਵੇ ਤੇ ਸਲੋਤਰ ਖੂਨ ਨਾਲ ਲਿਬੜਿਆ। ਮਹਾਰਾਜ ਨੂੰ ਮੱਥਾ ਟੇਕ ਕਹਿੰਦਾ, ਲਓ ਮਹਾਰਾਜ ਇੰਨੀ ਖੇਡ ਸੀ। ਹੁਣ ਦੁਨੀਆ ਵੇਖ ਕੇ ਹੈਰਾਨ ਆ, ਇਹ ਬਣ ਕੀ ਡਿਆ ਮੈਦਾਨੇ ਜੰਗ। ਮਹੰਤ ਆਉਂਦਾ ਤੇ ਸਾਡਾ ਤਗੜਾ ਹੀ ਪਠਾਨ ਮਾਰ ਗਿਆ। ਇਧਰੋਂ ਜੰਗ ਹੋਵੇ ਤੇ ਮਗਰਲੇ ਬੰਨੇ ਲੰਗਰ ਚ ਨਾ ਮੋਤੀ ਚੂਰ ਵਾਲੇ ਲੱਡੂ ਬਣਾਉਂਦਾ ਸੀ ਲਾਲ ਚੰਦ ਹਲਵਾਈ। ਹਲਵਾਈ ਨੇ ਦੂਰੋਂ ਵੇਖਿਆ ਵੀ ਮਹੰਤ ਲੜਿਆ, ਮਹੰਤ ਜਿੱਤ ਕੇ ਵੀ ਆ ਗਿਆ। ਲਾਲ ਚੰਦ ਹੱਥ ਪੂੰਝਦਾ ਤੁਰਿਆ ਵੇ। ਹਲਵਾਈ ਕਹਿੰਦਾ, ਮਹਾਰਾਜ ਮਾੜਾ ਜਿਹਾ ਮੈਨੂੰ ਵੀ ਘੱਲਿਓ। ਮਹਾਰਾਜ ਕਹਿੰਦੇ, ਲਾਲ ਚੰਦ ਜੀ ਇੱਕ ਪਤੀਲੇ ਥੋੜਾ ਲਾਉਣ ਜਾਣਾ, ਆਪਾਂ ਵੀ ਦੇਗਾਂ ਲਾਉਣ ਜਾਣੀਆਂ, ਲੜਾਈ ਹੁੰਦੀ ਪਈ ਆ, ਬੰਦੇ ਮਰਦੇ ਪਏ। ਕਹਿੰਦਾ, ਮਹਾਰਾਜ ਤੁਹਾਡਾ ਮਹੰਤ ਲੜ ਸਕਦਾ, ਮੈਨੂੰ ਕੀ ਹੋਇਆ। ਅਸਲ 'ਚ ਮਹੰਤ ਤੇ ਲਾਲ ਚੰਦ ਹਲਵਾਈ ਦੋਵੇਂ ਹੀ ਯਾਰ ਪੱਕੇ, ਤੇ ਜਿੱਥੇ ਯਾਰੀ ਹੋਵੇ ਉੱਥੇ ਨੋਕ ਝੋਕ ਵੀ ਚੱਲਦੀ ਹੈ। ਜਿੱਥੇ ਸੱਜਣਤਾ ਹੀ ਉੱਥੇ ਨੋਕ ਝੋਕ ਦਾ ਵੀ ਆਪਣਾ ਆਨੰਦ ਹੈ। ਜੇ ਨੋਕ ਝੋਕ ਨਹੀਂ ਹੈਗੀ ਉਸ ਰਿਸ਼ਤੇ 'ਚ, ਇੱਕ ਰੁੱਸੂਗਾ ਦੂਜਾ ਮਨਾਊਂਗਾ, ਇੱਕ ਰੁੱਸੂਗਾ ਦੂਜਾ ਮਨਾਊਂਗਾ, ਇੱਦਾਂ ਜ਼ਿੰਦਗੀ ਵਧੀਆ ਤਰੀਕੇ ਨਾਲ ਲੰਘਦੀ। ਹੁਣ ਲਾਲ ਚੰਦ ਹਲਵਾਈ ਉਹਦਾ ਯਾਰ ਆ ਪੱਕਾ ਮਹੰਤ ਦਾ। ਕਹਿੰਦਾ, ਮਹਾਰਾਜ ਗੱਲ ਪਤਾ ਕੀ ਆ, ਸ਼ਾਮਾਂ ਨੂੰ ਲੱਗਣਾ ਲੰਗਰ, ਇਸ ਮਹੰਤ ਨੇ ਸਭ ਤੋਂ ਅਗਲੇ ਬੰਨੇ ਬਹਿਣਾ ਜਾ ਕੇ, ਤੇ ਇਹਨੇ ਮੈਨੂੰ ਕਰਨੀਆਂ ਟਿਚਰਾਂ, ਤੂੰ ਰਹਿ ਗਿਆ ਪਤੀਲੇ ਲਾਉਂਦਾ, ਮੈਂ ਸਿਰ ਵੱਢ ਕੇ ਆਇਆ ਹੀ ਇੱਕ ਦਾ। ਮਹਾਰਾਜ ਅਸੀਂ ਕਿਸੇ ਨੂੰ ਘੱਟ ਆ, ਸਾਨੂੰ ਵੀ ਘੱਲੋ, ਅਸੀਂ ਵੀ ਜਾਣਾ ਲੜਨ ਵਾਸਤੇ। ਮਹਾਰਾਜ ਕਹਿੰਦੇ, ਉਹਦੇ ਸੋਟੇ ਨਾਲ ਲੜ ਕੇ ਆਇਆ, ਤੂੰ ਕਦ ਨਾ ਜਾਣਾ। ਖੁਰਪਾ ਉੱਚਾ ਕਰਕੇ ਕਹਿੰਦਾ, ਮਹਾਰਾਜ ਆ ਕਿਹੜੇ ਕੰਮ ਨੂੰ ਰੱਖਿਆ, ਇਹ ਕੜਾਹ ਥੱਲਾਂ ਨੂੰ ਥੋੜਾ ਰੱਖਿਆ ਇਕੱਲਾ, ਇਹ ਸਿਰ ਵੀ ਥੱਲ ਕੇ ਲਿਆਊਗਾ। ਗੁਰਦੇਵ ਪਾਤਸ਼ਾਹ ਨੇ ਥਾਪੜਾ ਦਿੱਤਾ, ਲਾਲ ਚੰਦ ਹਲਵਾਈ ਗਿਆ, ਜਿੱਤ ਕੇ ਵਾਪਸ ਆਇਆ। ਲੋਕੀ ਹੈਰਾਨ। ਹੁਣ ਇਸ ਚੀਜ਼ 'ਚ ਬਹੁਤਾ ਹੈਰਾਨ ਨਾ ਹੋਇਓ ਵੀ ਮਹੰਤ ਲੜਿਆ, ਲਾਲ ਚੰਦ ਲੜਿਆ। ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਲੱਗਾ, ਪੁਆਇੰਟ ਫੜਿਓ। ਅਸਲ 'ਚ ਗੁਰੂ ਗੋਬਿੰਦ ਸਿੰਘ ਦੀ ਵੇਖਣੀ 'ਚ ਕਮਾਲ ਹੀ ਇੰਨਾ ਵਾ ਵੀ ਜੇ ਉਹ ਮਹੰਤ ਵੱਲ ਵੇਖਦਾ ਤੇ ਉਹ ਵੀ ਯੋਧਾ ਬਣ ਜਾਂਦਾ, ਜੇ ਉਹ ਹਲਵਾਈ ਵੱਲ ਵੇਖਦਾ ਤੇ ਉਹ ਵੀ ਯੋਧਾ ਬਣ ਜਾਂਦਾ। ਕਮਾਲ ਗੁਰੂ ਗੋਬਿੰਦ ਸਿੰਘ 'ਚ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ ਜਾਂਦੇ ਸੀ ਨਹੀਂ ਤੇ ਸੱਚੇ ਪਾਤਸ਼ਾਹ ਦੇ ਹੱਥ 'ਚ ਇੱਕ ਪੱਥਰ, ਤੇ ਮਹਾਰਾਜ ਨੇ ਪੱਥਰ ਨਾਲ ਖੇਡਦਿਆਂ ਖੇਡਦਿਆਂ ਪੱਥਰ ਪਾਣੀ 'ਚ ਸੁੱਟ ਦਿੱਤਾ, ਤੇ ਮਹਾਰਾਜ ਨੇ ਨਾਲ ਹੀ ਕਿਹਾ, ਸਿੱਖੋ ਪੱਥਰ ਡੁੱਬਾ ਕਿਉਂ, ਤਰਿਆ ਕਿਉਂ ਨਹੀਂ। ਕੋਈ ਕਹਿੰਦਾ ਪੱਥਰ ਭਾਰਾ, ਕੋਈ ਕਹਿੰਦਾ ਪਾਣੀ ਭਾਰਾ। ਮਗਰ ਖਲੋਤਾ ਸੀ ਭਾਈ ਨੰਦ ਲਾਲ। ਭਾਈ ਨੰਦ ਲਾਲ ਕਹਿੰਦਾ, ਮਹਾਰਾਜ ਮੈਂ ਦੱਸਾਂ। ਸੱਚੇ ਪਾਤਸ਼ਾਹ ਕਹਿੰਦੇ, ਤੂੰ ਦੱਸ। ਕਹਿੰਦਾ, ਮੈਨੂੰ ਨਹੀਂ ਪਤਾ ਪੱਥਰ ਭਾਰਾ, ਮੈਨੂੰ ਨਹੀਂ ਪਤਾ ਪਾਣੀ ਭਾਰਾ, ਮੈਨੂੰ ਇੱਕ ਚੀਜ਼ ਦਾ ਪਤਾ ਵੀ ਜਿਹੜੀ ਚੀਜ਼ ਗੁਰੂ ਗੋਬਿੰਦ ਸਿੰਘ ਦੇ ਹੱਥੋਂ ਛੁੱਟ ਗਈ ਉਹ ਅੱਜ ਵੀ ਡੁੱਬੇਗੀ, ਉਹ ਕੱਲ ਵੀ ਡੁੱਬੇਗੀ। ਇਸ ਕਰਕੇ ਗੁਰੂ ਗੋਬਿੰਦ ਸਿੰਘ ਦੇ ਹੱਥਾਂ 'ਚੋਂ ਨਾ ਨਿਕਲ ਜਿਓ ਕਿਤੇ। ਗੁਰੂ ਗੋਬਿੰਦ ਸਿੰਘ ਵਰਗਾ ਗੁਰੂ ਨਹੀਂ ਕੋਈ। ਗੁਰੂ ਗੋਬਿੰਦ ਸਿੰਘ ਦੇ ਜਿੰਨਾ ਹੋ ਕੇ ਰਿਹਾ ਜਾਂਦਾ, ਹੋ ਕੇ ਰਹੋ। ਜ਼ਿੰਦਗੀ ਜਿਉਣ ਦਾ ਸਕੂਨ ਹੀ ਇੱਕ ਵੱਖਰਾ ਮਿਲੂਗਾ। ਸਿੱਖ ਗੁਰੂ ਜੋਗਾ ਤੇ ਗੁਰੂ ਸਿੱਖ ਜੋਗਾ, ਜੋ ਕਿ ਆਪਣੇ ਦੀ ਜਾਣੀ ਜਾਣ ਰੱਖੇ। ਮਹਾ ਸਿੰਘ ਦਾ ਵੀ ਮੇਰਾ ਗੁਰੂ ਰਾਖਾ, ਵੇਲੇ ਅੰਤ ਤੇ ਪਹੁੰਚ ਕੇ ਮਾਣ ਰੱਖੇ। ਹੋ ਨਵੀਂ ਆਈ ਬੰਦੂਕ ਦੀ ਪਰਖ ਵੇਲੇ, ਸਿੱਖਿਓ ਜਿਹੜਾ ਛਾਤੀ ਤਾਣ ਰੱਖੇ, ਜਿਹੜਾ ਮਾਣ ਰੱਖੇ। ਬਾਜਾਂ ਵਾਲੜੇ ਤੇ ਬਾਜਾਂ ਵਾਲੜਾ ਉਸ ਦੀ ਆਣ ਰੱਖੇ, ਬਾਜਾਂ ਵਾਲੜਾ ਉਸ ਦੀ ਆਣ ਰੱਖੇ। ਜਿਹੜੀ ਸ਼ੈ ਨੂੰ ਗੁਰੂ ਗੋਬਿੰਦ ਸਿੰਘ ਨੇ ਨਿਗਾਹ ਭਰ ਕੇ ਵੇਖ ਲਿਆ, ਜੇ ਉਹਨੇ ਚਿੜੀਆਂ ਨੂੰ ਵੇਖਿਆ ਤੇ ਚਿੜੀਆਂ ਨੇ ਵੀ ਬਾਜ ਮਰੋੜ ਦਿੱਤੇ ਸੀ।
ਇਹਦੇ ਗੁਰੂ ਗੋਬਿੰਦ ਸਿੰਘ ਦੀ ਕਮਾਲ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਧੋ ਦਾਸ ਬੈਰਾਗੀ ਨੂੰ ਨਿਗਾਹ ਭਰ ਕੇ ਵੇਖਿਆ। ਮਾਧੋ ਦਾਸ ਬੈਰਾਗੀ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਬੰਦਿਆਂ 'ਚ ਨਹੀਂ ਕਮਾਲਾਂ, ਕਮਾਲਾਂ ਮੇਰੇ ਸ਼ਹਿਨशाह ਦੇ ਨੈਣਾਂ 'ਚ ਆ। ਕਿੰਨਾ ਸੱਚ ਆ ਗੁਰੂ ਗੋਬਿੰਦ ਸਿੰਘ ਦੀਆਂ ਅੱਖਾਂ ਵਿੱਚ। ਲੋਕੀ ਦੇ ਪਾਣੀ ਦਾ ਗਲਾਸ ਨਹੀਂ ਦਿੰਦੇ, ਉਹਨੇ ਸਿਰ ਮੰਗੇ ਤੇ ਲੋਕਾਂ ਨੇ ਉੱਠ ਕੇ 5-5 ਸਿਰ ਦੇ ਦਿੱਤੇ ਇੱਕੋ ਆਵਾਜ਼ ਤੇ। ਆਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਨਹੀਂ। ਲਾਲ ਚੰਦ ਹਲਵਾਈ ਆ ਗਿਆ ਤੇ ਉਧਰ ਜੰਗ 'ਚ ਪੈ ਗਿਆ ਰੌਲਾ। ਭੀਮ ਚੰਦ ਆਪਣਾ ਸਿਰ ਬੰਨ ਕੇ ਬੈਠਾ ਵੀ ਮੈਂ 22 ਰਾਜੇ ਫੌਜਾਂ ਲਿਆਂਦੀਆਂ ਵੀ ਗੁਰੂ ਬੰਨ ਕੇ ਖੜਨਾ, ਤੇ ਕੰਮ ਤੇ ਵਿਗੜ ਗਿਆ। ਉੱਥੇ ਇੱਕ ਰਾਜਾ ਆ ਗਿਆ ਦਾ ਨਾਮ ਹਰੀ ਚੰਦ ਹੰਡੂਰੀਆ, ਤੇ ਭੀਮ ਚੰਦ ਨੂੰ ਆ ਕੇ ਕਹਿੰਦਾ ਕਿੱਦਾਂ ਕੀ ਹਾਲਾਤ ਆ, ਕਿੱਥੋਂ ਤੱਕ ਪਹੁੰਚੀ ਜੰਗ? ਕਹਿੰਦਾ ਡਾਂਗ ਬੜੀ ਫਿਰਨ ਡਈ। ਕਹਿੰਦਾ ਕਿਉਂ? ਕਹਿੰਦਾ ਗੁਰੂ ਅਜੇ ਤੱਕ ਨਹੀਂ ਆਇਆ। ਕਿਤੇ ਉਹਦੇ ਮੰਤਾ ਕੇ ਲੜੀ ਜਾਂਦੇ, ਕਿਤੇ ਉਹਦੇ ਹਲਵਾਈ ਲੜੀ ਜਾਂਦੇ। ਗੁਰੂ ਆਊਗਾ ਤੇ ਪਤਾ ਨਹੀਂ ਕੀ ਕਰਨਾ ਉਹਨੇ। ਅਜੇ ਉਹ ਮੰਤਾਂ ਸਿਰ ਤੇ ਕੰਮ ਜਿੱਤ ਚੱਲਿਆ, ਹਲਵਾਈਆਂ ਸਿਰ ਤੇ ਕੰਮ ਜਿੱਤ ਚੱਲਿਆ, ਗੁਰੂ ਤੇ ਅਜੇ ਆਉਣਾ। ਹਰੀ ਚੰਦ ਹੰਡੂਰੀਏ ਨੇ ਖਿੱਚੀਆਂ ਘੋੜੇ ਦੀਆਂ ਵਾਗਾਂ, ਹੋਇਆ ਘੋੜੇ ਤੇ ਸਵਾਰ। ਗੁਰੂ ਕਲਗੀਧਰ ਪਾਤਸ਼ਾਹ ਵੱਲ ਨੂੰ ਤੁਰਿਆ ਆਵੇ। ਮਹਾਰਾਜ ਨੇ ਵੇਖਿਆ ਵੀ ਹਰੀ ਚੰਦ ਸਾਡੇ ਨਾਲ ਲੜਨ ਆ ਗਿਆ। ਸੱਚੇ ਪਾਤਸ਼ਾਹ ਨੀਲੇ ਘੋੜੇ ਤੇ ਸਵਾਰ, ਨੀਲਾ ਬਾਣਾ, ਨੀਲਾ ਦਸਤਾਰਾ, ਉੱਤੋਂ ਦੀ ਚੱਕਰ, ਮੱਥੇ ਤੇ ਲੱਗੀ ਕਲਗੀ, ਇੱਕ ਮੋਢੇ ਤੇ ਤੀਰਾਂ ਵਾਲਾ ਪੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲੜਕਦੀ ਸ੍ਰੀ ਸਾਹਿਬ, ਨਾਲ ਉੱਡੇ ਚਿੱਟੇ ਰੰਗ ਦਾ ਬਾਜ, ਗੱਜ ਚੌੜੀ ਛਾਤੀ, ਲੰਮੀਆਂ ਲੰਮੀਆਂ ਬਾਹਾਂ, ਮੋਟੇ ਮੋਟੇ ਨੈਣ, ਤਿੱਖਾ ਨੱਕ, ਗੋਰਾ ਨਸ਼ੋ ਰੰਗ, ਤੇ ਗੁਰਦੇਵ ਪਾਤਸ਼ਾਹ ਹੁਸਨ ਦਾ ਚਿਰਾਗ ਬਣ ਕੇ ਮੈਦਾਨੇ ਜੰਗ ਚ ਆਉਣ ਤੇ ਮਹਾਰਾਜ ਨੂੰ ਵੇਖ ਕੇ ਹਰੀ ਚੰਦ ਵੀ ਦੂਰੋਂ ਕਹਿੰਦਾ ਹੇ ਨਾਮ, ਕਿੰਨਾ ਸੋਹਣਾ ਗੁਰੂ ਗੋਬਿੰਦ ਸਿੰਘ ਆ। ਨਜ਼ਾਰਾ ਦਾ ਦਿਆ, ਦੁਸ਼ਮਣ ਨਹੀਂ ਤੁਹਾਡੀ ਸਿਫਤ ਕਰੇ। ਮਾਂ ਤੇ ਛਿੰਦਾ ਛਿੰਦਾ ਕਹਿ ਹੀ ਦਿੰਦੀ ਆ, ਅਗਲਾ ਭਾਵੇਂ ਕੁੱਤੇ ਤੋਂ ਹੀ ਡਰਦਾ ਹੋਵੇ। 10 ਬੰਦਿਆਂ ਬੈਠਿਆਂ 'ਚ ਗਵਾਂਢੀ ਕਵੇ ਤੁਹਾਨੂੰ ਵੀ ਤੁਹਾਡਾ ਪੁੱਤ ਬਹੁਤ ਚੰਗਾ, ਫੇਰ ਬੰਦੇ ਦੀ ਕਮਾਈ ਆ। ਮਾਂ ਦੇ ਬਹੁਤ ਪਿਆਰ ਕਰਦੀ, ਮੇਰਾ ਪੁੱਤ, ਮੇਰਾ ਹੀਰਾ, ਮੇਰਾ ਲਾਲ, ਮੇਰਾ ਛਿੰਦਾ। ਲੋਕੀ ਕਹਿਣ ਖਿਲਾਰ ਕੇ ਵੀ ਤੇਰੇ ਪੁੱਤ ਵਰਗਾ ਕੋਈ ਨਹੀਂ, ਸਮਝੋ ਵੀ ਉਦੋਂ ਤੁਹਾਡੀ ਜਵਾਨੀ ਸਫਲ ਹੋ ਗਈ ਆ। ਕੋਈ ਇਹ ਨਾ ਕਹਿ ਦੇਵੇ 10 ਬੰਦਿਆਂ 'ਚ ਖਲੋਤਿਆ ਤੁਹਾਡਾ ਮੁੰਡਾ ਤੇ ਚੱਟਾ ਪੀ ਕੇ ਉੱਥੇ ਡਿੱਗਾ ਹੈ, ਤੁਹਾਡਾ ਮੁੰਡਾ ਤੇ ਉੱਥੇ ਕੁੜੀਆਂ ਦੇ ਕਾਲਜ ਅੱਗੇ ਬੁਲਟ ਮੋਟਰਸਾਈਕਲ ਘੁਮਾਈ ਫਿਰਨ ਡਿਆ। ਜਿੱਦਣ ਮਾਂ ਪਿਓ ਦਾ 10 ਬੰਦਿਆਂ 'ਚ ਸਿਰ ਨੀਵਾਂ ਹੋ ਗਿਆ, ਸਮਝੋ ਸਾਰਾ ਕੁਝ ਹੀ ਖੂਹ ਖਾਤੇ 'ਚ ਪਾ ਲਿਆ ਇੱਕੋ ਵਾਰੀ। ਜਿੱਦਣ 10 ਬੰਦਿਆਂ ਖਲੋਤਿਆਂ 'ਚ ਮਾਂ ਪਿਓ ਨੂੰ ਨੀਵਾਂ ਹੋਣਾ ਪੈ ਗਿਆ ਨਾ ਵੀ ਹਾਓ ਸਾਡਾ ਧੀ ਪੁੱਤ ਆ ਮੈਂ ਗਲਤ ਕਰ ਗਿਆ, ਸਮਝੋ ਟੇਕੇ ਮੱਥੇ ਚੜਾਏ ਚੜਾਵੇ ਜੋ ਮਰਜ਼ੀ ਕਰ ਲਓ, ਮਾਂ ਬਾਪ ਨੂੰ ਜ਼ਿੰਦਗੀ 'ਚ ਸੈਟੀਸਫਾਈ ਕਰ ਲਓ, ਬਸ ਸਭ ਕੁਝ ਮਿਲ ਗਿਆ। ਜਿਹਨੇ ਮਾਂ ਬਾਪ ਨਹੀਂ ਸੈਟੀਸਫਾਈ ਕੀਤਾ ਉਹਨੂੰ ਕੱਖ ਨਹੀਂ ਮਿਲਿਆ। ਔਖਾ ਵਾ ਕੰਮ, ਮਾਂ ਬਾਪ ਦੀਆਂ ਅਸੀਸਾਂ ਲੈਣੀਆਂ ਬਹੁਤ ਔਖੀਆਂ ਨੇ, ਮਿਲ ਜਾਣ ਤੇ ਜ਼ਿੰਦਗੀ ਤਰ ਜਾਂਦੀ ਆ। ਘਰੋਂ ਤੁਰਦੀ ਮਾਂ ਕਵੇ ਪੁੱਤ ਕਿੱਥੇ ਚੱਲਿਆ, ਸਮਝੋ ਰੱਬ ਨੇ ਪੁੱਛਿਆ ਮਗਰੋਂ ਆਵਾਜ਼ ਮਾਰ ਕੇ। ਪਾਪਾ ਪੁੱਛੇ ਪੁੱਤ ਕਿੱਥੇ ਚੱਲਿਆ, ਡੈਡੀ ਪੁੱਛੇ ਪੁੱਤ ਕਿੱਥੇ ਚੱਲਿਆ, ਕਦੋਂ ਤੱਕ ਆਏਗਾ? ਮਾਣ ਕਰੋ ਮੈਨੂੰ ਘਰ ਕੋਈ ਪੁੱਛਣ ਵਾਲਾ ਗਾ। ਨਿਆਣੇ ਪੁੱਛਣ ਪਾਪਾ ਜੀ ਕਦੋਂ ਆਓਗੇ? ਦੇਖੋ ਨਿੱਕੀਆਂ ਨਿੱਕੀਆਂ ਖੁਸ਼ੀਆਂ ਸਾਡੇ ਘਰਾਂ 'ਚ ਆ। ਅਸੀਂ ਖੁਸ਼ੀਆਂ ਮੋਬਾਈਲ 'ਚ ਲੱਭਣ ਡਏ ਆ, ਟੀਵੀ 'ਚ ਲੱਭਣ ਡਏ ਆ, ਬਾਹਰ ਸਿਨੇਮਿਆਂ 'ਚ ਲੱਭਣ ਡਏ। ਖੁਸ਼ੀ ਤੇ ਤੁਹਾਡੇ ਘਰ ਆ। ਜਿਹਨੂੰ ਤੁਰ ਲੱਗਿਆ ਘਰੋਂ ਸਰਦਾਰ ਨਹੀਂ ਪੁੱਛੇ ਸਰਦਾਰ ਜੀ ਕਦੋਂ ਚੱਲਦੇ ਤੇ ਕਦੋਂ ਆਓਗੇ, ਸਮਝੋ ਵੀ ਮੇਰੀ ਘਰ 'ਚ ਚੱਲਦੀ ਆ, ਮੈਨੂੰ ਪੁੱਛਦੇ ਆ ਲੋਕ। ਤੇ ਮੈਂ ਕਈ ਉਹ ਵੀ ਬੰਦੇ ਵੇਖੇ ਆ ਜਿਹੜੇ 10 ਬੰਦਿਆਂ 'ਚ ਕਹਿਣਗੇ ਜ਼ਰੂਰਤ ਨਹੀਂ ਆ ਮਗਰ ਫੋਨ ਆ ਜੇ, ਕੀ ਉਹਦੀ ਜ਼ਰੂਰਤ ਆ ਮਜਾਲ ਆ ਫੋਨ ਕਰ ਜੇ। ਜਿਹਨੂੰ ਮਗਰ ਦਿਹਾੜੀ 'ਚ 2-4 ਵਾਰੀ ਫੋਨ ਹੀ ਨਾ ਆਵੇ ਵੀ ਕਿੱਥੇ ਜੇ ਆਏ ਨਹੀਂ, ਉਹ ਬੰਦਾ ਸਮਝੇ ਵੀ ਅਗਲੇ ਕੱਢਿਆ ਹੀ ਸੋਚਣ ਡਿਆ ਵੀ ਨਿਕਲਿਆ ਹੀ ਰਵੇ ਘਰੋਂ, ਇਹਨੇ ਘਰ ਵੀ ਲੜਾਈ ਪਾ ਕੇ ਰੱਖਣੀ, ਇਹ ਬੰਦਾ ਨਹੀਂ ਕਿਸੇ ਭਾਂਡੇ ਦਾ ਹੈਗਾ। ਜਿਹਨੂੰ ਘਰ ਦੇ ਨਾ ਮਗਰ ਯਾਦ ਕਰਨ, ਬੱਚੇ ਯਾਦ ਕਰਨ ਮਾਂ ਪਿਓ, ਖੁਸ਼ੀ ਲਿਆ ਕਰੋ ਘਰ ਦੇ ਜੀਆਂ ਦੀ। ਬਾਹਰੋਂ ਲਾਈਕ ਕਮੈਂਟ, ਬਾਹਰੋਂ ਸ਼ੇਅਰ ਕਰਨ ਦੀ ਲੋੜ ਨਹੀਂ। ਲਾਈਕ ਦੁਨੀਆ ਭਾਲਣ ਡਈ ਫੇਸਬੁੱਕ ਤੇ, ਜਿਹਨੂੰ ਘਰ 'ਚ ਨਹੀਂ ਮਾਂ ਪਿਓ ਨਹੀਂ ਲਾਈਕ ਕਰਨ ਡਿਆ, ਘਰ ਦੀ ਨਹੀਂ ਲਾਈਕ ਕਰਨ ਡਈ, ਬੱਚੇ ਨਹੀਂ ਲਾਈਕ ਕਰਨ ਡਏ, ਉਹਦਾ ਨੈਟ ਦੇ ਉੱਤੇ ਫੋਟੋਆਂ ਪਾਈਆਂ ਦਾ ਫਾਇਦਾ ਕੀ ਭਲਾ? ਸਵੇਰੇ ਰਾਤ ਨੂੰ ਪੋਸਟ ਪਾਈਏ, ਸਵੇਰੇ ਸਰਾਣੇ ਥੱਲੇ ਉੱਠ ਕੇ 100 ਦਾ ਫੋਨ ਕੱਢੀ ਦਾ, ਕਮੈਂਟ ਵੇਖ ਕਿੰਨੇ ਕੁ ਆਏ। ਅਸੀਂ ਦੁਨੀਆ ਦੇ ਕਮੈਂਟ ਲੱਭਣ ਨੇ, ਜਿਹਨੂੰ ਘਰੋਂ ਮਾਂ ਨਹੀਂ ਕਮੈਂਟ ਕਰਦੀ ਐਕਸੀਲੈਂਟ ਮੇਰਾ ਪੁੱਤ, ਆਹ ਕਮੈਂਟ ਆ ਸਭ ਤੋਂ ਵਧੀਆ। 10 ਬੰਦੇ ਖਲੋ ਕੇ ਬਾਪੂ ਆਖੇ ਮੇਰਾ ਪੁੱਤ ਬਹੁਤ ਵਧੀਆ, ਆਹ ਕਮੈਂਟ ਆ ਸਭ ਤੋਂ ਵਧੀਆ। ਬੱਚੇ ਆਖਣ ਸਾਡੇ ਪਾਪਾ ਵਰਗਾ ਕੋਈ ਨਹੀਂ, ਆਹ ਕਮੈਂਟ ਆ। ਲਾਈਕ ਹੋ ਗਿਆ, ਕਮੈਂਟ ਹੋ ਗਿਆ, ਤੀਜਾ ਕੰਮ ਭਲਾ ਕਿਹਦਾ? ਸ਼ੇਅਰ ਉੱਤੇ ਲਿਖੀ ਦਾ ਸ਼ੇਅਰ ਕਰਿਓ। ਰੇਵੇ ਨੇ ਵੀ ਕਿੰਨੇ ਕਿੰਨੇ ਸਾਡੀ ਪੋਸਟ ਸ਼ੇਅਰ ਕੀਤੀ ਆ। ਜ਼ਿੰਦਗੀ ਵੀ ਇੱਕ ਫੇਸਬੁੱਕ ਆ। ਘਰ ਦੇ ਤੁਹਾਨੂੰ ਸ਼ੇਅਰ ਕਰਨ, ਗੱਲਾਂ ਦੱਸਣ ਤੁਹਾਡੀਆਂ ਗੁਆਂਢੀਆਂ ਨੂੰ,
ਰਾਤੀ ਮੇਰਾ ਪੁੱਤ ਆਇਆ, ਬੜੀ ਸੇਵਾ ਕੀਤੀ, ਅੱਜ ਤੱਕ ਕਦੀ ਉਹ ਡਿੱਗਦਾ ਨਹੀਂ ਆਇਆ, ਕਦੀ ਉਹਨੇ ਲਾਮਾ ਨਹੀਂ ਦਿੱਤਾ, ਕਦੀ ਉਹਨੇ ਨਸ਼ਾ ਪਤਾ ਨਹੀਂ ਕੀਤਾ। ਤੁਹਾਡੀਆਂ ਗੱਲਾਂ ਤੁਹਾਡਾ ਮਾਂ-ਬਾਪ ਜੇ ਗਾਂ ਸ਼ੇਅਰ ਕਰ ਰਿਹਾ ਵਾ, ਤੁਹਾਡੇ ਭੈਣ ਭਰਾ ਸ਼ੇਅਰ ਕਰ ਰਹੇ, ਉਹ ਸਭ ਤੋਂ ਵੱਡੀ ਖੁਸ਼ੀ ਆ। ਨੈੱਟ ਦੇ ਪੰਪ ਵਾਲੇ ਚੱਕਰਾਂ 'ਚ ਨਾ ਪਾਓ। ਅੱਜ ਦੀ ਡੇਟ ਵਿੱਚ ਕਿਸੇ ਨੂੰ ਡਾਂਗ ਮਾਰਨ ਦੀ ਲੋੜ ਨਹੀਂ, ਗੋਲੀ ਮਾਰਨ ਦੀ ਲੋੜ ਨਹੀਂ, ਪੰਪ ਭਰ ਕੇ ਮਾਰੋ। ਲੋਕੀ ਮਰਨ ਨੂੰ ਬੈਠੇ, ਹਵਾ ਚੱਲੀ ਜਾਂਦੀ ਕਿਸੇ ਕੋ। ਆਪ ਪਿੰਡਾਂ 'ਚ ਵੋਟਾਂ ਨਹੀਂ ਆਉਂਦੀਆਂ ਜਦੋਂ ਪੰਚਾਇਤੀ ਚੋਣਾਂ, ਤੇ ਕਈ ਪੰਪ ਦੇ ਮਾਰੇ ਖਲੋਤੇ ਹੁੰਦੇ ਆ। ਭਾਈ ਹਾਲ ਬੱਲੇ ਬੱਲੇ, ਸਾਰਾ ਮਹੱਲਾ ਹੀ ਤਿਰਨਾ ਹੈ, ਵਾਰਡ ਪੂਰੀ ਤਿਰਨਾ ਹੈ। ਭਾਈਏ ਨੂੰ ਇੰਨਾ ਚਾਹ ਚੜ੍ਹਦਾ, ਭਾਈਆ ਵਹਿੰਦਾ ਵੀ 350 ਬੰਦਾ ਸ਼ਾਮਾਂ ਨੂੰ ਚਾਹ ਪੀਂਦਾ, ਡੱਬੇ 'ਚ ਮੁੜ ਕੇ 31 ਵੀ ਨਿਕਲਦੀਆਂ ਹੁੰਦੀਆਂ, ਮੁੜ ਕੇ ਘਰ ਦੇ ਵੀ ਕਹਿੰਦੇ ਵੀ ਸਾਡੇ ਵੀ ਖਾ ਗਏ। ਕਈ ਲੋਕਾਂ ਦੀ ਫੂਕ ਸ਼ਿਕਾਈ ਏਡੇ ਪਾਟੇ ਪਏ ਆ ਵੀ ਇਹੋ ਜਿਹੇ ਪੱਬ ਲੱਗੇ ਨਹੀਂ ਡਏ ਅੱਜ ਤੱਕ ਜ਼ਿੰਦਗੀ ਦੇ ਵਿੱਚ। ਇੱਕ ਚੀਜ਼ ਕਹਿ ਕੇ ਆਖਰੀ ਵਾਰ, ਚੁਮਚਾਗਰੀ ਤੋਂ ਹਮੇਸ਼ਾ ਬਚ ਕੇ ਰਹੋ ਜ਼ਿੰਦਗੀ 'ਚ। ਸੈਲਫ ਡਿਸੀਜਨ, ਆਪਣਾ ਸੈਲਫ ਡਿਸੀਜਨ ਮੇਕਰ ਬਣੋ ਆਪ। ਚੁਮਚਾ ਏਡਾ ਕੀ ਹੁੰਦਾ ਨਾ, ਵੱਡਾ ਤਾਂ ਨਹੀਂ ਹੁੰਦਾ। ਉਹਨੂੰ ਦਾਲ ਵਾਲੇ ਪਤੀਲੇ 'ਚ ਰੱਖ ਦਿਓ, ਉਹਨੂੰ ਸਬਜ਼ੀ 'ਚ ਰੱਖ ਦਿਓ, ਉਹਨੂੰ ਚੌਲਾਂ 'ਚ ਰੱਖ ਦਿਓ, ਤੇ ਚੁਮਚਾ ਚੁਮਚਾ ਕਰਕੇ ਕੱਢੀ ਜਾਓ, ਘੰਟੇ 'ਚ ਪਤੀਲਾ ਵਿਹਲਾ ਹੋ ਜਾਂਦਾ। ਤੇ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਚੁਮਚਾਗਿਰੀ ਕਰਨ ਵਾਲੇ ਆ ਗਏ, ਉਹ ਬੰਦਾ ਬਚੂ ਕਿੰਨਾ ਵੀ ਚਿਰ ਭਲਾ। ਇਸ ਕਰਕੇ ਚੁਮਚਾਗਿਰੀ ਵਾਲਿਆਂ ਤੋਂ ਬਚ ਜਾਓ। ਚੁਮਚਾਗਿਰੀ ਵਾਲਿਆਂ ਨੁਕਸਾਨ ਕੀਤਾ ਬਹੁਤਾ ਲੋਕ। ਹਰੀ ਚੰਦ ਹੰਡੂਰੀਏ ਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਵੰਗਾਰਿਆ, ਕਹਿੰਦਾ ਮਹਾਰਾਜ ਜਾਂ ਹੱਥ ਖੜੇ ਕਰੋ ਜਾਂ ਮਰਨ ਵਾਸਤੇ ਤਿਆਰ ਹੋ ਜਾਓ। ਮਹਾਰਾਜ ਕਹਿੰਦੇ ਹਰੀ ਚੰਦ ਅਸੀਂ ਕਿਸੇ ਨਾਲ ਲੜਾਈ ਨਹੀਂ ਚਾਹੁੰਦੇ, ਪਰ ਜੇ ਢੋਲ ਗਲ ਪੈ ਗਿਆ ਤੇ ਵਜਾਵਾਂਗੇ ਰੀਝ ਨਾਲ। ਅਸੀਂ ਲੜਾਈ ਦੇ ਹਾਮੀ ਨਹੀਂ ਹੈਗੇ, ਅਸੀਂ ਆ ਹੱਥ ਜੋੜਨ ਵਾਲੇ ਬੰਦੇ ਵੀ ਲੜਾਈ ਟਲ ਜੇ, ਲੜਾਈ ਟਲ ਜੇ। ਪਰ ਜੇ ਸਾਡੇ ਜੁੜੇ ਹੱਥਾਂ ਨੂੰ ਸਾਡੀ ਕਮਜ਼ੋਰੀ ਸਮਝੇਗਾ, ਗੁੱਟ ਝਾੜਨੇ ਵੀ ਜਾਣਦੇ ਆ। ਦੇਖਿਆ ਕਈ ਵਾਰੀ ਦੋ ਬੰਦੇ ਲੜਦੇ ਹੋਣ ਤੇ ਇੱਕ ਬਦੋ ਬਦੀ ਕਹਿਣ ਦਿੰਦਾ ਸੌਰੀ ਯਾਰ ਛੱਡੋ ਕੋਈ ਨਹੀਂ, ਸੌਰੀ ਭਾਈ ਸੌਰੀ, ਤੇ ਸਾਹਮਣੇ ਵਾਲਾ ਏਡਾ ਹੁੰਦਾ ਵਾ ਵੀ ਉਹਦੀ ਸੌਰੀ ਨੂੰ ਉਹਦੀ ਕਮਜ਼ੋਰੀ ਸਮਝ ਕੇ ਤੇ ਬਦੋ ਬਦੀ ਚਪੇੜਾ ਮਾਰਨ ਤੱਕ ਜਾਂਦਾ। ਜਿਹੜਾ ਬੰਦਾ ਸੌਰੀ ਕਹਿੰਦਾ ਵਾ, ਜਿਹੜਾ ਬੰਦਾ ਮਾਫੀ ਮੰਗ ਕੇ ਹੱਥ ਜੋੜਦਾ ਵਾ, ਇਹ ਨਹੀਂ ਮੈਨੂੰ ਲੜਨਾ ਨਹੀਂ ਆਉਂਦਾ ਜਾਂ ਗੰਦੀਆਂ ਗਾਲਾਂ ਨਹੀਂ ਆਉਂਦੀਆਂ। ਕਈ ਵਾਰੀ ਬੰਦਾ ਟੁੱਟਣਾ ਵੀ ਨਹੀਂ ਚਾਹੁੰਦਾ, ਇਹ ਰਿਸ਼ਤਾ ਹੀ ਟੁੱਟ ਜੂਗਾ, ਗਲੀ ਗਵਾਂਢ ਆ। ਘਰ ਦੇ ਵਿੱਚ ਵੀ ਹੁੰਦਾ ਨਾ, ਇੱਕ ਬੰਦਾ ਚੜ੍ਹਦਾ ਹੀ ਆਉਂਦਾ, ਦੂਜਾ ਸੌਰੀ ਸੌਰੀ ਕਰੀ ਜਾਂਦਾ। ਤੇ ਜੇ ਸੌਰੀ ਸੌਰੀ ਨੂੰ ਆਖੇ ਵੀ ਨਹੀਂ ਇਹ ਬੰਦਾ ਬੇਵਕੂਫ ਆ, ਇੱਦਾਂ ਨਹੀਂ ਕਦੀ ਵੀ ਹੁੰਦਾ। ਜਿਹੜਾ ਹੱਥ ਜੋੜਨੇ ਜਾਣਦਾ, ਹੱਥ ਝਾੜਨੇ ਵੀ ਜਾਣਦਾ ਹੁੰਦਾ ਚੰਗੀ ਤਰ੍ਹਾਂ। ਮਹਾਰਾਜ ਕਹਿੰਦੇ ਹਰੀ ਚੰਦ ਦਾ ਕਾਰੋਬਾਰ ਸਾਡੇ ਤੇ। ਕੌਣ ਆ ਤੂੰ? ਕਹਿੰਦਾ ਰਾਜਪੂਤ ਪਛੱਤਰ, ਮੇਰਾ ਚੱਲਿਆ ਤੀਰ ਨਹੀਂ ਰੁਕਣਾ ਤੁਹਾਡੇ ਕੋਲੋਂ। ਮਹਾਰਾਜ ਕਹਿੰਦੇ ਰੱਖਣਾ ਮਾਰਨਾ ਰੱਬ ਦਾ, ਤੂੰ ਵਾਰ ਕਰ। ਉਹਨੇ ਭੱਥੇ ਵਿੱਚੋਂ ਪਹਿਲਾ ਤੀਰ ਲਿਆ, ਗੁਰੂ ਕਲਗੀਧਰ ਪਾਤਸ਼ਾਹ ਦੇ ਨੀਲੇ ਘੋੜੇ ਦਾ ਨਿਸ਼ਾਨਾ ਲਿਆ ਵੀ ਘੋੜੇ ਦੇ ਮੱਥੇ 'ਚ ਤੀਰ ਮਾਰਨਾ। ਉਹਨੂੰ ਪਤਾ ਜੇ ਘੋੜੇ ਦੇ ਤੀਰ ਵੱਜ ਗਿਆ, ਘੋੜਾ ਡਿੱਗੂ, ਘੋੜਾ ਡਿੱਗੂ ਤੇ ਗੁਰੂ ਡਿੱਗੂ, ਗੁਰੂ ਡਿੱਗੂ ਤੇ ਮਾਰਨਾ ਸੌਖਾ। ਹੁਣ ਪਹਿਲਾ ਤੀਰ ਮਹਾਰਾਜ ਉੱਤੇ ਚਲਾਉਣ ਲੱਗਾ ਤੇ ਮਹਾਰਾਜ ਨੇ ਫਿਰ ਬਚਿੱਤਰ ਨਾਟਕ 'ਚ ਨਾਲ ਹੀ ਲਿਖ ਦਿੱਤਾ। ਪਾਤਸ਼ਾਹ ਕਹਿੰਦੇ ਹਰੀ ਚੰਦ ਕੋਪੰ ਕਮਾਨੰ ਸੰਭਾਰੰ ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰੰ। ਉਹਨੇ ਪਹਿਲਾ ਤੀਰ ਚਲਾਇਆ ਨੀਲੇ ਘੋੜੇ ਤੇ। ਹੁਣ ਨੀਲਾ ਘੋੜਾ ਵੀ ਟ੍ਰੇਨਡ, ਉਹਨੇ ਤੀਰ ਆਉਂਦਾ ਵੇਖਿਆ, ਉਹਨੇ ਆਪਣੇ ਦੋਵੇਂ ਗੋਡੇ ਠਾਂ ਨੂੰ ਮੁੱਦੇ ਕਰ ਲਏ ਤੇ ਤੀਰ ਆ ਕੇ ਸਿੱਧਾ ਘੋੜੇ ਦੀ ਕਾਠੀ ਦੇ ਹੰਨੇ ਵਿੱਚ ਵੱਜਾ। ਹੰਨਾ ਸਮਝਦੇ ਹੋ? ਜਿਹੜੀ ਕਾਠੀ ਹੁੰਦੀ ਨਾ ਘੋੜੇ ਦੀ, ਉਹਦੇ ਅਗਲੇ ਬੰਨੇ ਕੁਝ ਦਾ ਹਿੱਸਾ ਇਦਾਂ ਵਧਿਆ ਹੁੰਦਾ ਵਾ, ਉਹਦੇ ਅੱਗੇ ਲੋਹੇ ਦੀ ਇੱਕ ਬੈਲਟ ਲੱਗੀ ਹੁੰਦੀ ਆ, ਲੋਹਾ ਲੱਗਾ ਹੁੰਦਾ, ਤੀਰ ਉਹਦੇ 'ਚ ਵੱਜਾ ਕੇ ਪਹਿਲਾ ਤੀਰ ਖਾਲੀ ਗਿਆ, ਘੋੜੇ ਦੇ ਹੰਨੇ ਦੇ ਵਿੱਚ ਵੱਜਾ, ਕਾਠੀ ਦੇ ਹੰਨੇ ਵਿੱਚ ਆ ਕੇ ਵੱਜਾ। ਮਹਾਰਾਜ ਕਹਿੰਦੇ ਹਰੀ ਚੰਦਾ ਇੱਕ ਮੌਕਾ ਗਿਆ ਹੋਰ ਕਰ। ਉਹਨੇ ਦੂਜਾ ਤੀਰ ਲਿਆ ਪੱਥੇ 'ਚੋਂ, ਗੁਰਦੇਵ ਪਾਤਸ਼ਾਹ ਦੇ ਮੱਥੇ ਦਾ ਨਿਸ਼ਾਨਾ ਲੈ ਕੇ ਉਹ ਤੀਰ ਚਲਾਉਣ ਲੱਗਾ। ਦੂਜਾ ਤੀਰ ਉਹਨੇ ਮਹਾਰਾਜ ਦੇ ਭਰਵੱਟਿਆਂ ਦੇ ਵਿੱਚ ਮਾਰਨਾ, ਇੱਥੇ ਮੱਥੇ ਦੇ ਵਿੱਚ। ਸੱਚੇ ਪਾਤਸ਼ਾਹ ਨੇ ਫੇਰ ਲਿਖਿਆ ਬਚਿੱਤਰ ਨਾਟਕ 'ਚ, ਪਾਤਸ਼ਾਹ ਕਹਿੰਦੇ ਦੁੱਤੀਆ ਤਾਕ ਕੇ ਤੀਰ ਮੋਕੋ ਚਲਾਇਓ, ਰੱਖਿਓ ਦੈਵ ਮੈਂ ਕਾਨ ਛੁਐ ਕੇ ਸਦਾਇਓ। ਦੂਜਾ ਤੀਰ ਮੇਰੇ ਮੱਥੇ ਵੱਲ ਨੂੰ ਆਵੇ, ਮਹਾਰਾਜ ਦੀ ਬੋਲੀ, ਮੇਰੇ ਮੱਥੇ ਵੱਲ ਨੂੰ ਆਵੇ, ਮੈਂ ਆਪਣਾ ਸਿਰ ਪਾਸੇ ਕੀਤਾ, ਤੀਰ ਮੇਰੇ ਪੱਗ ਦੇ ਪੇਟ ਨੂੰ ਚੀਰ ਕੇ ਤੇ ਮੇਰੀ ਪੱਗ ਨਾਲ ਛੂਹ ਕੇ ਲਾਗੋਂ ਲੰਘਿਆ। ਦੋ ਗਏ। ਮਹਾਰਾਜ ਕਹਿੰਦੇ ਹਰੀ ਚੰਦਾ ਦੋ ਗਏ, ਹੁਣ ਕਿੱਦਾਂ ਕਰਨਾ? ਕਹਿੰਦਾ ਮਹਾਰਾਜ ਰਾਜਪੂਤਾਂ ਦਾ ਪੁੱਤ ਆ, ਤਗੜੇ ਹੋ ਜਾਓ, ਤੀਜਾ ਤੀਰ ਵੀ ਆਉਣ ਲੱਗਾ ਜੇ। ਹੁਣ ਤੀਜਾ ਤੀਰ ਉਹਨੇ ਮਾਰਿਆ ਮਹਾਰਾਜ ਦੇ ਮੋਢਿਆਂ ਤੋਂ ਲੈ ਕੇ ਤੇ ਇੱਥੋਂ ਤੱਕ ਐ ਸਥਾਨ ਨੂੰ ਨਕਸ਼ੇ ਦੇ ਵਿੱਚ ਲਿਆ ਕੇ। ਗੁਰਦੇਵ ਪਾਤਸ਼ਾਹ ਨੇ ਫੇਰ ਲਿਖਿਆ, ਮਹਾਰਾਜ ਕਹਿੰਦੇ ਤ੍ਰਿਤੀਆ ਬਾਣ ਮਾਰਿਓ। ਤ੍ਰਿਤੀਆ ਕਹਿੰਦੇ ਤੀਜੇ ਨੂੰ,
ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ ਵਿਦਿਅੰ ਚਿਲਕਿਤੰ ਦਵਾਲ ਪਾਰੰ ਪਧਾਰੰ। ਮਹਾਰਾਜ ਕਹਿੰਦੇ ਨੇ ਤੀਜਾ ਤੀਰ ਮਾਰਿਆ ਤੇ ਸਿੱਧਾ ਤੀਰ ਆ ਕੇ ਮੇਰੇ ਪੇਟ ਦੇ ਵਿੱਚ ਵੱਜਾ। ਮਹਾਰਾਜ ਕਹਿੰਦੇ ਮੈਂ ਪੇਟ ਦੇ ਉੱਤੇ ਚਮੜੇ ਦੀ ਪੇਟੀ ਬੰਨੀ ਸੀ, ਨਿਹੰਗ ਸਿੰਘ ਦਵਾਲ ਕਹਿੰਦੇ ਉਹਨੂੰ। ਇੱਥੇ ਮਹਾਰਾਜ ਨੇ ਦਵਾਲ ਕਿਹਾ ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ ਵਿਦਿਅੰ ਚਿਲਕਿਤੰ ਦਵਾਲ ਪਾਰੰ ਪਧਾਰੰ। ਤੀਜਾ ਤੀਰ ਆ ਕੇ ਮਹਾਰਾਜ ਦੇ ਪੇਟ ਵਿੱਚ ਵੱਜਾ। ਚਮੜੇ ਦੀ ਬੈਲਟ ਵੱਜੀ ਸੀ, ਚਮੜੇ ਦੀ ਪੇਟੀ ਵੱਜੀ ਸੀ, ਤੀਰ ਆ ਕੇ ਸਿੱਧਾ ਚਮੜੇ ਦੀ ਬੈਲਟ ਵਿੱਚ ਖੁੱਭ ਗਿਆ। ਜਦੋਂ ਖੁੱਭ ਗਿਆ ਮਹਾਰਾਜ ਨੇ ਤੀਰ ਵਾਪਸ ਪੁੱਟਿਆ ਤੇ ਖੂਨ ਦੀ ਤਤੀਰੀ ਵਗ ਕੇ ਤੇ ਆਓ ਜਾ ਡਿੱਗੀ। ਤੇ ਮਹਾਰਾਜ ਨੇ ਤੀਰ ਵੇਖਿਆ, ਜਿਹੜਾ ਤੀਰ ਮਹਾਰਾਜ ਦੇ ਪੇਟ 'ਚ ਵੱਜਾ ਸੀ ਉਹਦੀ ਚੁੰਝ ਦੇ ਉੱਤੇ ਖੂਨ ਲੱਗਾ ਸੀ। ਤ੍ਰਿਤੀਆ ਬਾਣ ਮਾਰਿਓ ਸੋ ਪੇਟੀ ਮਝਾਰੰ ਵਿਦਿਅੰ ਚਿਲਕਿਤੰ ਦਵਾਲ ਪਾਰੰ ਪਧਾਰੰ। ਮਹਾਰਾਜ ਕਹਿੰਦੇ ਚੁਬੀ ਚਿੰਚ ਚਰਮੰ, ਇੰਨੀ ਕੁ ਚੁੰਝ ਵੱਜੀ ਮੈਨੂੰ ਤੀਰ ਦੀ। ਚੁਬੀ ਚਿੰਚ ਚਰਮੰ ਕਸ਼ੁਕਾਏ ਨਾ ਆਯੰ। ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕਰਕੇ ਮੈਨੂੰ ਬਚਾ ਲਿਆ। ਤੇ ਮਹਾਰਾਜ ਨੇ ਨਾਲ ਹੀ ਤੀਰ ਚੁੱਕ ਕੇ ਹਰੀ ਚੰਦ ਨੂੰ ਆਖਿਆ, ਹਰੀ ਚੰਦਾ ਜਬੈ ਬਾਣ ਲਾਗਿਓ ਤਬੈ ਰੋਸ ਜਾਗੇ। ਪੁੱਤ ਤਿਆਰ ਹੋ ਜਾ, ਤੇਰੀ ਵਾਰੀ ਖਤਮ ਹੀ ਤੇ ਹੁਣ ਆਉਣ ਲੱਗੀ ਸਾਡੀ ਵਾਰੀ। ਤੇਰਾ ਤੀਰ ਵੱਜਾ ਵਾ, ਸਾਨੂੰ ਕਾਇਲ ਕਰ ਗਿਆ ਵਾ। ਮਹਾਰਾਜ ਕਹਿੰਦੇ ਜਬੈ ਬਾਣ ਲਾਗਿਓ ਤਬੈ ਰੋਸ ਜਾਗੇ। ਗੁੱਸਾ ਆਇਆ। ਸਿਆਣੇ ਬੈਠੇ ਹੋ, ਤੁਹਾਨੂੰ ਆਉਂਦਾ ਮੰਨਣ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਨੂੰ ਕਦੀ ਗੁੱਸਾ ਆ ਸਕਦਾ ਜ਼ਿੰਦਗੀ 'ਚ? ਕੋਈ ਬੰਦਾ ਮੰਨਦਾ ਹੋਵੇ ਵੀ ਗੁਰੂ ਨੂੰ ਵੀ ਕਦੀ ਗੁੱਸਾ ਆਉਂਦਾ ਹੋ? ਮੇਰੇ ਮੰਨਣ 'ਚ ਨਹੀਂ ਹੈਗਾ ਵੀ ਗੁਰੂ ਵੀ ਕਦੀ ਗੁੱਸਾ। ਫਿਰ ਰੋਸ ਕਿਉਂ? ਇੱਥੇ ਤੇ ਰੋਸ ਆਇਆ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਆਪੇ ਤੇ ਪਹਿਲਾਂ ਉਹਨੂੰ ਕਹਿ ਲਿਆ ਹੋਰ ਵਾਰ ਕਰ, ਹੋਰ ਵਾਰ ਕਰ, ਹੋਰ ਵਾਰ ਕਰ। ਜੇ ਵੱਜ ਗਿਆ ਤੇ ਫਿਰ ਗੁੱਸਾ ਕਾਹਦਾ? ਹੁਣ ਮੈਂ ਦੱਸਦਾ ਗੁੱਸਾ ਕਰ। ਗੁੱਸਾ ਤੀਰ ਦਾ ਨਹੀਂ ਹੈਗਾ ਵੀ ਤੀਰ ਵੱਜਾ ਮੇਰੇ ਪੇਟ 'ਚ, ਉਹਦੇ ਗੁੱਸਾ ਹੀ ਕੋਈ ਨਹੀਂ। ਤੀਰ ਗੁੱਸਾ ਕਿਸੇ ਹੋਰ ਗੱਲ ਦਾ। ਬਾਗੀ ਸਾਹਿਬ ਬੈਠੇ ਆ, ਇਤਿਹਾਸ ਬੋਲਦਿਆਂ ਬੋਲਦਿਆਂ ਮੈਂ ਇਤਿਹਾਸ ਦੀ ਕੋਈ ਤਰੀਕ ਗਲਤ ਬੋਲ ਜਾ, ਕੋਈ ਨਾਂ ਗਲਤ ਬੋਲ ਜਾ, ਕੋਈ ਬਾਣੀ ਦੀ ਤੋਕ ਗਲਤ ਬੋਲ ਜਾ, ਤੇ ਇਹਨਾਂ ਦੇ ਦਿਮਾਗ 'ਚ ਉਸੇ ਵੇਲੇ ਆਉਣਾ ਯਾਰ ਨਹੀਂ ਆਉਂਦੀ ਤੇ ਛੱਡ ਦੇਣੋ। ਕਿਉਂਕਿ ਜਿਹੜੇ ਬੰਦੇ ਦਾ ਕਿੱਤਾ ਉਹ ਹੋਵੇ ਤੇ ਸਾਹਮਣੇ ਵਾਲਾ ਬਾਰ-ਬਾਰ ਗਲਤ। ਹੁਣ ਮੰਨ ਲਓ ਜਿਹਨੇ ਸਾਰੀ ਉਮਰ ਡਰਾਈਵਰੀ ਕੀਤੀ ਆ, ਰੋਡਵੇਜ ਦੀ ਬੱਸ ਚਲਾਉਂਦਾ ਰਿਹਾ, ਜਿੱਦਣ ਉਹ ਡਰਾਈਵਰ ਦੀ ਲਾਗੇ ਬਹਿ ਜੇ ਜਾ ਕੇ ਤੇ ਡਰਾਈਵਰ ਕਿਤੇ ਬੱਸ ਐਨੂੰ ਲੈ ਜਾਣ ਤੇ ਉਹਨੂੰ ਡਰਾਈਵਰ ਨੂੰ ਗੁੱਸਾ ਚੜ੍ਹਨ ਲੱਗਦਾ ਵੀ ਇਹਨੂੰ ਪਾਸੇ ਕਰਕੇ ਸੁੱਟਾਂ, ਇੰਨੀਆਂ ਗਲਤੀਆਂ ਕਰੀ ਜਾਂਦਾ। ਅਖੰਡ ਪਾਠੀ ਦੇ ਸਾਹਮਣੇ ਤੋਕ ਗਲਤ ਬੋਲਦੀ ਕਿ ਚੰਗੇ ਅਖੰਡ ਪਾਠੀ ਨੂੰ ਗੁੱਸਾ ਆਉਣਾ ਲਾਜ਼ਮੀ ਆ। ਇੱਕ ਤੋਕ ਹੀ ਤੇਰੇ ਕੋ ਵੀ ਨਹੀਂ ਚੱਜ ਨਾਲ ਬੋਲੀ ਗਈ। ਤੁਹਾਡੇ 'ਚ ਕਿਸੇ ਨੇ ਭਲਵਾਨੀ ਕੀਤੀ ਹੋਵੇ, ਬਜ਼ੁਰਗਾਂ ਨੇ, ਬਜ਼ੁਰਗ ਜਿੰਨੇ ਭਲਵਾਨੀ ਕੀਤੀ ਹੋਵੇ ਤੇ ਉਹਨੂੰ ਮੁੜ ਕੇ ਲੈ ਜਾਓ ਅਖਾੜੇ 'ਚ, ਬੁਢਾਪੇ 'ਚ, ਤੇ ਸਾਹਮਣੇ ਅਖਾੜਾ ਲੱਗਾ ਹੋਵੇ ਤੇ ਸਾਹਮਣੇ ਭੁੱਲਦੇ ਭਲਵਾਨਾਂ 'ਚੋਂ ਜੇ ਕੋਈ ਗਲਤੀ ਕਰ ਜੇ ਤੇ ਬਾਹਰ ਵੱਟ ਤੇ ਖਲੋਤੇ ਬਾਬੇ ਨੂੰ ਗੁੱਸਾ ਚੜ੍ਹਨ ਜਾਂਦਾ, ਉਹ ਤੇਰਾ ਭਲਾ ਹੋ ਜੇ, ਇੱਧਰ ਦੀ ਨਹੀਂ ਇੱਧਰ ਦੀ ਫੜ, ਇੱਧਰ ਦੀ ਆ, ਉੱਤੋਂ ਦੀ ਆ। ਗੁੱਸਾ ਸੁਭਾਵਿਕ ਆ। ਜਦੋਂ ਫੀਲਡ ਇੱਕ ਹੋਵੇ ਤੇ ਸਾਹਮਣੇ ਵਾਲਾ ਗੁੱਸਾ ਕਰੇ ਤੇ ਗੁੱਸਾ ਆਉਣਾ ਹੀ ਆਉਣਾ। ਮਹਾਰਾਜ ਨੂੰ ਗੁੱਸਾ ਇਸ ਕਰਕੇ ਆਖਿਆ ਜਾ ਓਏ ਨਕੰਮਿਆ, 3 ਮੌਕੇ ਦਿੱਤੇ, 3 'ਚੋਂ 1 ਨਹੀਂ ਵੱਜਾ। ਗੁੱਸਾ ਇਸ ਗੱਲ ਦਾ ਵੀ 3 ਮੌਕੇ ਦਿੱਤੇ ਤੇ 3 'ਚੋਂ 1 ਨਹੀਂ ਵੱਜਾ ਤੇਰੇ ਕੋਲ। ਤੂੰ ਕਹਿੰਦਾ ਸਾਂ ਮੈਂ ਰਾਜਪੂਤਾਂ ਦਾ ਮੁੰਡਾ। ਆ ਤੈਨੂੰ ਤੀਰ ਚਲਾਉਣ ਦੀ ਜਾਚ ਸਿਖਾਈ ਹੈ। ਗੁਰਦੇਵ ਪਾਤਸ਼ਾਹ ਨੇ ਮੋਢੇ ਤੋਂ 9 ਟੰਕ ਦੀ ਕਮਾਨ ਲਾ ਕੇ ਸਾਹਮਣੇ ਕੀਤੀ। ਜਦੋਂ 9 ਟੰਕ ਦੀ ਕਮਾਨ ਸਾਹਮਣੇ ਕੀਤੀ ਤੇ ਹਰੀ ਚੰਦ ਨੇ ਨਾਲ ਹੀ ਪਛਾਣ ਨੂੰ ਭੀਮ ਚੰਦ ਵੱਲ ਵੇਖਿਆ। ਭੀਮ ਚੰਦ ਮਰਵਾਤਾ ਹੀ, ਤੂੰ ਕਹਿੰਦਾ ਬਾਬਿਆਂ ਨਾਲ ਲੜਨ ਚੱਲੇ, 9 ਟੰਕ ਦੀ ਕਮਾਨ ਚੁੱਕੀ ਫਿਰਦਾ। ਅਗਲੇ ਪਹਿਲਾਂ ਦੱਸ ਦੇ ਨੂੰ ਵੀ ਅਗਲੇ ਕੋ ਰਫਲ ਹੈਗੀ ਆ। ਕਈ ਡੰਗ ਛੋਟੇ ਦੇ ਚਾਹ ਜੀ ਗੱਲ ਪੈ ਜਾਂਦੀ, ਅਗਲੇ ਨਾਲ ਤਾੜ ਹੁੰਦੀ, ਪਰ ਵੱਡੇ ਵੱਟ ਜਾਂਦੇ ਹੁੰਦੇ ਆ। ਹਰੀ ਚੰਦ ਵੇਖੇ ਭੀਮ ਚੰਦ ਵੱਲ ਵੀ ਤੂੰ ਕਹਿੰਦਾ ਵੀ ਕੋਈ ਸਾਧ ਬਾਬੇ ਨਾਲ ਲੜਨ ਚੱਲੇ, 9 ਟੰਕ ਦੀ ਕਮਾਨ ਚੁੱਕੀ ਫਿਰਦਾ। ਕਹਿੰਦਾ ਮਹਾਰਾਜ ਚੱਲੂ? ਮਹਾਰਾਜ ਨੂੰ ਪੁੱਛਦਾ ਮਹਾਰਾਜ ਚੱਲੂ? ਮਹਾਰਾਜ ਕਹਿੰਦੇ ਭੀਮ ਚੰਦਾ, ਹਰੀ ਚੰਦਾ ਖਲੋਤਾ ਰਹਿ, ਐਸੀ ਚੱਲੂਗੀ, ਐਸੀ ਚੱਲੂਗੀ, ਤੇਰੀ ਕਿਸਮਤ ਚੰਗੀ ਹੋਈ ਤੇ ਬਚੇਗਾ, ਨਹੀਂ ਤੇ ਬੰਨਾ ਪੇੜਾ ਪਾਰ ਲੱਗੇ। ਕੀ ਆ 9 ਟੰਕ ਦੀ ਕਮਾਨ? ਸਿਆਣੇ ਬੈਠੇ ਹੋ। ਦੁਨੀਆ ਤੇ ਜਿੰਨੀਆਂ ਵੀ ਕਮਾਨਾਂ ਅੱਜ ਤੱਕ ਬਣੀਆਂ 9 ਟੰਕ ਤੱਕ ਬਣੀਆਂ। 9 ਟੰਕ ਲਾਸਟ ਹੁੰਦੀ ਆ। 1 ਟੰਕ ਹੁੰਦਾ ਵਾ 25 ਕਿਲੋ ਦੇ ਬਰਾਬਰ। ਟਨ ਨਹੀਂ ਮੈਂ ਕਹਿ ਰਿਹਾ, ਟੰਕ। 1 ਟੰਕ 25 ਕਿਲੋ ਦਾ। ਮੰਨ ਲਓ ਆ ਮੇਰੇ ਹੱਥ 'ਚ ਕਮਾਨ ਆ, ਇਹਨੂੰ 1 ਟੰਕ ਦੀ ਬਣਾ ਕੇ ਚਲਾਉਣਾ ਵਾ। ਇਹਦੀ ਤੰਦੀ ਦੇ ਉੱਤੇ 25 ਕਿਲੋ ਦਾ ਪ੍ਰੈਸ਼ਰ ਪੈਣਾ ਵਾ। ਕਮਾਨ ਦਾ ਵਜਨ ਨਹੀਂ 25 ਕਿਲੋ। ਫਿਰ ਚੇਤੇ ਰੱਖਿਓ, ਥਿਊਰੀ ਸਮਝ ਲਿਓ ਥੋੜੀ। ਕਮਾਨ ਨਾਰਮਲ ਹੀ ਆ। ਇਹਨੂੰ ਚਲਾਉਣ ਲੱਗਿਆ ਜਿਹੜਾ ਇਹਦੇ ਤੇ ਪ੍ਰੈਸ਼ਰ ਪੈਣਾ ਵਾ, ਜਿਹੜੀ ਇਹਦੇ ਤੇ ਖਿੱਚ ਪੈਣੀ ਆ, 1 ਟੰਕ ਤੇ 25 ਕਿਲੋ ਖਿੱਚ ਪਊਗੀ। ਤੇ ਜਿਹਨੇ 2 ਟੰਕ ਦੀ ਕਮਾਨ ਚਲਾਉਣੀ, 25 ਨੂੰ 2 ਨਾਲ ਗੁਣਾ ਕਰ ਲਓ, ਕਿੰਨਾ ਬਣ ਗਿਆ? 50।
ਉਹਨੂੰ 50 ਕਿਲੋ ਪ੍ਰੈਸ਼ਰ ਇਹਦੇ ਤੇ ਪਾਉਣਾ ਪੈਣਾ। ਕੰਮ ਸੌਖਾ ਨਹੀਂ ਹੈਗਾ। ਗੁਰੂ ਚਲਾਉਣ ਲੱਗਾ 9 ਟੰਕ ਦੀ ਕਮਾਨ, 25 ਨੂੰ 9 ਗੁਣਾ ਕਰ ਲਓ, 2 ਕੁਇੰਟਲ ਤੇ 25 ਕਿਲੋ, 250 ਕਿਲੋ ਪ੍ਰੈਸ਼ਰ ਉਸ ਕਮਾਨ ਦੀ ਤੰਦੀ ਤੇ ਪਵੇ ਤੇ 9 ਟੰਕ ਦੀ ਕਮਾਨ ਚੱਲਦੀ ਆ। ਗੱਲ ਸੌਖੀ ਆ। 9 ਟੰਕ ਦੀ ਕਮਾਨ ਉਹ ਬੰਦਾ ਚਲਾ ਸਕਦਾ ਜਿਹੜਾ ਇੱਕ ਹੱਥ ਨਾਲ 2 ਕੁਇੰਟਲ ਤੇ 25 ਕਿਲੋ ਵਜਨ ਖਿੱਚ ਕੇ ਪਾਸੇ ਕਰ ਲਵੇ। ਆਪੇ ਹਿਸਾਬ ਲਾ ਲਓ ਉਦੋਂ ਗੁਰੂ ਗੋਬਿੰਦ ਸਿੰਘ ਦੇ ਡੌਲਿਆਂ 'ਚ ਕਿੰਨੀ ਜਾਨ ਸੀ। 2 ਕੁਇੰਟਲ 25 ਕਿਲੋ ਭਾਰ ਇੱਕ ਹੱਥ ਨਾਲ ਖਿੱਚ ਕੇ ਪਾਸੇ ਕਰਨਾ। 9 ਟੰਕ ਦੀ ਕਮਾਨ 'ਚੋਂ ਚੱਲਿਆ ਤੀਰ ਦੂਰੀ ਕਿੰਨੀ ਕੁ ਤੈਅ ਕਰਦਾ ਹੈ। ਐਵੇਂ ਥੋੜਾ ਰੰਗ ਬੱਗਾ ਹੋਇਆ ਹਰੀ ਚੰਦ ਦਾ। ਗੁਰਦੁਆਰਾ ਮੋਤੀ ਬਾਗ ਬਣਿਆ ਦਿੱਲੀ 'ਚ। ਮੋਤੀ ਬਾਗ 'ਚੋਂ ਖਲੋ ਕੇ ਮਹਾਰਾਜ ਨੇ ਲਾਲ ਕਿਲੇ ਦੇ ਵਿੱਚ ਤੀਰ ਮਾਰਿਆ। ਸਟਰੇਟ ਦੂਰੀ ਮੋਤੀ ਬਾਗ ਤੇ ਲਾਲ ਕਿਲੇ ਦੀ 16 ਕਿਲੋਮੀਟਰ ਆ। ਜਾਣੀ ਕਿ ਇੱਥੇ ਖਲੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ 9 ਟੰਕ ਦੀ ਕਮਾਨ 'ਚੋਂ ਤੀਰ ਚਲਾਵੇ, 16 ਕਿਲੋਮੀਟਰ ਬਿਲਕੁਲ ਟਿਕਾਣੇ ਤੇ ਜਾ ਕੇ ਵੱਜੂਗਾ। ਤੁਸੀਂ ਲੋਕਲ ਬੈਠੇ ਜੇ ਆਪੇ ਹਿਸਾਬ ਲਾ ਲਓ ਵੀ 16 ਕਿਲੋਮੀਟਰ ਕਿੱਥੇ ਕੁ ਜਾ ਕੇ ਹੋਊਗਾ। ਉਹਦੀ ਸਪੀਡ ਕਿੰਨੀ ਆ। ਗੁਰੂ ਗੋਬਿੰਦ ਸਿੰਘ ਵਰਗਾ ਦੁਨੀਆ ਤੇ ਯੋਧਾ ਜਰਨੈਲ ਕੋਈ ਨਹੀਂ। ਅਕਸਰ ਉਹਦੀ ਸਪੀਡ ਵੀ ਆ। ਤੁਹਾਡੇ 'ਚ ਕਿਸੇ ਨੇ 32 ਬੋਰ ਦਾ ਰਿਵਾਲਵਰ ਰੱਖਿਆ ਹੋਵੇ, ਵੇਖਿਆ, ਮੈਂ ਥਿਊਰੀ ਪੜ੍ਹੀ ਦੱਸਣ ਲੱਗਾ, ਤੁਹਾਡੇ 'ਚ ਕੋਈ ਸਰਵਿਸਮੈਨ ਵੀਰ ਬੈਠਾ ਹੋਵੇ, ਉਹਦੀ ਗੱਲ ਪਕੜ ਜਾਊਗੀ। 32 ਬੋਰ ਦੇ ਰਿਵਾਲਵਰ 'ਚ ਜਦੋਂ ਗੋਲੀ ਬਾਹਰ ਨਿਕਲਦੀ ਨਾ, ਬੁਲਟ ਇਦਾਂ, ਉਹਦੀ ਸਪੀਡ ਹੁੰਦੀ ਆ 2500 ਫੁੱਟ ਪਰ ਸੈਕਿੰਡ। 9 ਟੰਕ ਦੀ ਕਮਾਨ 'ਚ ਜਦੋਂ ਤੀਰ ਬਾਹਰ ਨਿਕਲਦਾ ਵਾ, ਉਹਦੀ ਸਪੀਡ ਹੁੰਦੀ ਆ 3200 ਫੁੱਟ ਪਰ ਸੈਕਿੰਡ। ਜਾਣੀ ਕਿ 9 ਟੰਕ ਦੀ ਕਮਾਨ 'ਚੋਂ ਚੱਲਿਆ ਤੀਰ 32 ਬੋਰ ਦੇ ਰਿਵਾਲਵਰ ਨਾਲੋਂ ਜ਼ਿਆਦਾ ਖਤਰਨਾਕ ਹੁੰਦਾ। ਮਹਾਰਾਜ ਕਹਿੰਦੇ ਹਰੀ ਚੰਦਾ ਖਲੋ, ਤੈਨੂੰ ਤੀਰ ਚਲਾਉਣ ਦੀ ਇਜਾਜ਼ਤ ਦਿੱਤੀ ਹੈ। ਹਰੀ ਚੰਦ ਨੇ ਨਾਲ ਹੀ ਤਾਂ ਨੂੰ ਵੇਖਿਆ, ਕਹਿੰਦਾ ਹੇ ਸ਼ਿਵ ਸ਼ੰਭੂ, ਗਲਤੀ ਹੋ ਗਈ। ਹਿੰਦੂ ਹੀ ਨਾ, ਉਹਨੇ ਇੱਕੇ ਸਾਹ ਨਾਲ 33 ਕਰੋੜ ਦੇਵਤੇ ਦਾ ਨਾਂ ਲੈਣਾ। ਜਿੰਨੇ ਗਾਈ ਚੇਤੇ ਲੈ, ਕਹਿੰਦਾ ਇੱਕ ਵਾਰੀ ਭਜਾ ਕੇ ਲੈ ਜੋ ਬੰਦੇ ਦਾ ਪੋਤੋਂ ਮੁੜ ਕੇ ਇਹਦੇ ਮੱਥੇ ਨਹੀਂ ਲੱਗਦਾ, ਮੁੜ ਕੇ ਨਹੀਂ ਲੱਗਦਾ। ਇਧਰੋਂ ਹਰੀ ਚੰਦ ਭੱਜਣ ਦੀ ਤਿਆਰੀ 'ਚ ਆ। ਮਹਾਰਾਜ ਨੇ 9 ਟੰਕ ਦੀ ਕਮਾਨ ਸਾਹਮਣੇ ਕੀਤੀ ਤੇ ਭੱਥੇ ਵੱਲ ਨੂੰ ਵੇਖਿਆ। ਭੱਥੇ 'ਚੋਂ ਉਛਲ ਕੇ ਪੈਂਦਾ ਚੁਣਵਾ ਤੀਰ ਕੱਢਿਆ। ਤੁਸੀਂ ਆਖੋਗੇ ਚੁਣਵਾ ਤੀਰ ਤੇ ਸਾਰੇ ਇੱਕੋ ਜਿਹੇ ਹੁੰਦੇ? ਇੱਕੋ ਜਿਹੇ ਨਹੀਂ ਹੁੰਦੇ। ਸ਼ਸਤਰਨਾਮਾ ਪੜ੍ਹੀਏ, ਜਿੰਨੇ ਕੁ ਮੈਨੂੰ ਚੇਤੇ ਆਏ ਮੈਂ ਦੱਸ ਦਿੰਦਾ। 18 ਕਿਸਮ ਦੇ ਤੀਰ ਆ ਗੁਰੂ ਦੇ ਪੱਥੇ 'ਚ ਪਏ। ਹਰ ਤੀਰ ਇੱਕੋ ਕੰਮ ਨਹੀਂ ਕਰਦਾ। ਇੱਕ ਹੁੰਦਾ ਵਾ ਤੁੱਕਾ ਤੀਰ, ਜਿਹਨਾਂ ਆਪਾਂ ਕਹਿ ਦਿੰਦੇ ਤੇਰਾ ਤੇ ਤੁੱਕਾ ਹੀ ਲੱਗਾ, ਕਹਿ ਦਿੰਦੇ ਨਾ ਕਈ ਵਾਰੀ ਪਿਕਚਰ ਕਰਨੀ ਹੋਵੇ, ਉਹ ਤੇਰਾ ਤੁੱਕਾ ਤੀਰ ਹੀ ਲੱਗਾ। ਅਸਲ 'ਚ ਤੁੱਕਾ ਤੀਰ ਵੀ ਹੁੰਦਾ ਵਾ। ਤੁੱਕਾ ਕਿਹਨੂੰ ਕਹਿੰਦੇ ਆ? ਛੱਲੀ ਖਾ ਲਈਏ, ਛੱਲੀ ਦੇ ਥੱਲੜਲੇ ਪੰਨੇ ਜਿਹੜਾ ਦਾ ਗੁੱਦਾ ਬਚਦਾ, ਉਹਨੂੰ ਕਹਿੰਦੇ ਆ ਤੁੱਕਾ। ਇੱਕ ਤੀਰ ਉਹਦੇ ਵਰਗਾ ਹੁੰਦਾ ਵਾ। ਇਹ ਤੀਰ ਉਦੋਂ ਮਾਰੀਦਾ ਜਦੋਂ ਬੰਦੇ ਦੀ ਖੋਪੜੀ ਤੋੜਨੀ ਹੋਵੇ, ਬਸ। ਇੱਕ ਹੁੰਦਾ ਅਰਧ ਚੰਦਰ ਤੀਰ, ਅੱਧੇ ਚੰਦਰਮਾ ਵਰਗਾ ਏਦਾਂ ਦਾ। ਇਹ ਤੀਰ ਉਦੋਂ ਮਾਰੀਦਾ ਜਦੋਂ ਬੰਦੇ ਦੀ ਸਾਹ ਰਗ ਵੱਢਣੀ ਹੋਵੇ। ਇੱਕ ਹੁੰਦਾ ਵਾ ਲੂਲੋਂ ਤੀਰ। ਤੁਹਾਡੇ 'ਚ ਕੋਈ ਮਿਸਤਰੀ ਬੈਠਾ ਹੋਵੇ, ਜਦੋਂ ਮਿਸਤਰੀ ਕੰਧ ਵੇਖਦਾ ਨਾ ਵੀ ਸਿੱਧੀ ਆ ਕਿ ਟੇਢੀ ਆ, ਉਹ ਇੱਕ ਡੋਰੀ ਦੇ ਨਾਲ ਇੱਕ ਜੰਤਰ ਥੱਲੇ ਲਮਕਾਉਂਦਾ ਵਾ, ਜਿਹਨੂੰ ਆਪਾਂ ਸਾਲ ਕਹਿੰਦੇ ਆਮ ਭਾਸ਼ਾ 'ਚ। ਇੱਕ ਤੀਰ ਇਹਦੇ ਵਰਗਾ ਹੁੰਦਾ, ਇਹਨੂੰ ਕਹਿੰਦੇ ਲੂਲੋਂ ਤੀਰ। ਇਹ ਤੀਰ ਉਦੋਂ ਮਾਰੀਦਾ ਵਾ ਜਦੋਂ ਬੰਦੇ ਦਾ ਗੋਡਾ ਤੋੜਨਾ ਹੋਵੇ, ਚੱਪਣੀ ਤੋੜਨੀ ਹੋਵੇ, ਬੰਦੇ ਦੀ ਅਰਕ ਤੋੜਨੀ ਹੋਵੇ, ਬੰਦੇ ਦਾ ਮੋਢਾ ਤੋੜਨਾ ਹੋਵੇ। ਇੱਕ ਹੁੰਦਾ ਖਪਰਾ ਤੀਰ, ਚੌੜਾ। ਇਹ ਤੀਰ ਉਦੋਂ ਚਲਾਈਦਾ ਜਦੋਂ ਬੰਦੇ ਦੇ ਬਿਲਕੁਲ ਛਾਤੀ ਨੂੰ ਪਾੜ ਕੇ ਲੰਘਣਾ ਹੋਵੇ। ਇੱਕ ਹੁੰਦਾ ਵਾ ਬਦਾਮਚੀ ਤੀਰ, ਬਦਾਮ ਦੀ ਛੋਟੀ ਗਿਰੀ ਵਰਗਾ ਐਡਾ। ਇਹ ਤੀਰ ਉਦੋਂ ਚਲਾਈਦਾ ਜਦੋਂ ਬੰਦੇ ਦੀ ਅੱਖ 'ਚ ਮਾਰਨਾ ਹੋਵੇ, ਬੰਦੇ ਦੇ ਕੰਨ 'ਚ ਮਾਰਨਾ ਹੋਵੇ, ਜਾਂ ਬੰਦੇ ਨੇ ਲੋਹੇ ਦਾ ਕੋਟ ਪਾਇਆ ਹੋਵੇ, ਉਹਦੇ 'ਚ ਛੇਕ ਕਰਕੇ ਬੰਦੇ ਨੂੰ ਮਾਰਨਾ ਹੋਵੇ, ਫਿਰ ਇਹ ਤੀਰ ਚੱਲਦਾ। ਹਰੀ ਚੰਦ ਹੰਡੂਰੀਆ ਲੱਗਾ ਮੈਦਾਨੇ ਜੰਗ 'ਚੋਂ ਭੱਜਣ। ਗੁਰਦੇਵ ਪਾਤਸ਼ਾਹ ਨੇ 9 ਟੰਕ ਦੀ ਕਮਾਨ ਕੀਤੀ ਸਾਹਮਣੇ। ਭੱਥੇ ਵੱਲ ਨੂੰ ਵੇਖਿਆ, ਭੱਥੇ 'ਚੋਂ ਉਛਲ ਕੇ ਪੈਂਦਾ ਸਵਰਨਮੁਖੀ ਤੀਰ, ਝਾੜ ਕੇ ਧਨਕਦੀ ਤੰਦੀ ਤੇ ਖਿੱਚ ਕੇ ਕੰਨਾਂ ਤੱਕ ਹਰੀ ਚੰਦ ਹੰਡੂਰੀਏ ਉੱਤੇ ਇੱਕ ਭਰਵਾਂ ਵਾਰ ਤੇ ਭੱਥੇ 'ਚੋਂ ਤੱਲਿਆ ਤੀਰ। ਹਰੀ ਚੰਦ ਹੰਡੂਰੀਏ ਕੋਲ ਅੱਖ ਚਮਕਣ ਦਾ ਵੀ ਸਮਾਂ ਨਹੀਂ ਸੀ ਹੈਗਾ। ਤੀਰ ਕਦੋਂ ਆ ਕੇ ਛਾਤੀ 'ਚ ਲੱਗਾ ਤੇ ਕਦੋਂ ਛਾਤੀ 'ਚੋਂ ਪਾਰ ਹੋ ਗਿਆ। ਬਸ ਉਹਦੇ ਮਰਨ ਦੀ ਦੇਰ ਸੀ। ਭੀਮ ਚੰਦ ਨੇ ਆਖਿਆ ਹੁਣ ਗਏ। ਅਸੀਂ ਇਹਨਾਂ ਨੂੰ ਬਾਬੇ ਸਮਝ ਕੇ ਗਲ ਪੈ ਗਏ, ਪਰ ਨਹੀਂ, ਖੇਡ ਵਿਗੜ ਗਈ। ਮਹਾਰਾਜ ਨੇ ਆਖਿਆ ਭੀਮ ਚੰਦਾ
ਗੁਰੂ ਨਾਨਕ ਦਾ ਘਰ ਆ, ਸ਼ਰਨ ਚਾਹੇਗਾ ਤੇ ਦੇਗ ਛਕਾਵਾਂਗੇ, ਐਦਾਂ ਆਵੇਂਗਾ ਤੇ ਤੇਗ ਵੀ ਛਕਾਵਾਂਗੇ। ਕੰਮ ਦੋਵੇਂ ਰੱਖੇ ਆ, ਪ੍ਰਸ਼ਾਦਾ ਪਾਣੀ ਰੀਝ ਨਾਲ ਮਿਲੂਗਾ, ਪਰ ਜੇ ਦੂਜੇ ਤਰੀਕੇ ਨਾਲ ਆਓਗੇ ਫਿਰ ਦੂਜੇ ਤਰੀਕੇ ਨਾਲ ਮਿਲਾਂਗੇ। ਇਹ ਗੁਰੂ ਨਾਨਕ ਦੇ ਘਰ ਨੂੰ ਅੱਜ ਵੀ ਸਿੱਖਣਾ ਚਾਹੀਦਾ।